बंगा चिके तू चल के बंगे संत मेला सिंह जी नू उहनां दे कुटिया च मिले। मिल के बहुत प्रसन्न होए। संत मेला सिंह जी भी संत ज्ञानी सुंदर सिंह जी भिंडरां वालिआं दे जथे च रहि के गुरमत विद्या हासिल करदे रहे सन। अपने हम जमाती ते पुराने मित्र जाण के उहनां नू मिलण लई आए सन। कुटिया तों बाद बंगे विखे नौवें पातशाह जी दे गुरद्वारे साहिब दी यात्रा कीती। धालीवाल बंगे स्टेशन तों गड्डी चढ़ के जलंधर राही ढिलवां स्टेशन ते उतर के पिंड धालीवाल विखे जथे दे सिंघां ने कीर्तन कीता। उपरंत संत जी ने शब्द दी कथा सरवण करवाई। भारी गिणती विच संगत कथा सुनन आई। संगो जले धालीवाल तों चाले पा के पिंड संगो जले पुज्जे, जिथे हर रोज दोनों वेले कथा कीर्तन दा प्रवाह चलदा रहा। 25 अगस्त नूं भाई सोहन सिंह दे घर श्री अखंड पाठ साहिब दा भोग पाया। कीर्तन उपरंत शब्द दी कथा होई। श्री गुरु ग्रंथ साहिब जी दा पहला प्रकाश उत्सव गुरपुरब इथे ही मनाया। 26 नूं सुबह दा दीवान पिंड जाती के विखे साजिया ते शाम दा दीवान संगो जले नगर विखे कीता। 27 नूं सोहन सिंह दे घर दूजे श्री अखंड पाठ साहिब दा भोग पिया। शब्द दी कथा होई। प्रशादा छक के संत जी कुछ सिंघां समेत अमृतसर पुज गए। दर्शन इशनान ते यात्रा कीती। भाई ज्ञान सिंह ग्रंथी भाई सोहन सिंह जी ने बहुत प्रेम नाल सेवा कीती। जथे दे बाकी सिंह 28 नूं संगो जले तों चल के शाम नूं पिंड मलक विखे पहुंच गए। मलक संत जी आप भी शाम नूं अमृतसर तों मलक आ गए। इथे दोनों समें कीर्तन ते कथा हुंदी रही। 29 नूं भाई पूर्ण सिंह दाउदर वालिआं दी प्रेरणा नाल भाई उजागर सिंह जी मलक वालिआं दे घर श्री अखंड पाठ साहिब आरंभ होया, जिस दा भोग 31 अगस्त नूं पिया। संतां ने शब्द दी कथा सुना के संगतां नूं प्रसन्न कीता। शाम नूं 4 बजे चल के कोकरी कलां विखे रागी सिंघां दे गुरद्वारे रात रहे। 31 अगस्त नूं पता लगा कि संत बिशन सिंह जी मस्तुआने वाले अकाल चलाना कर गए हन। संतां ने श्री सहज पाठ उहनां दी याद विच आरंभ कीता। सारे जत्थे दे सिंघां पासों रोजाना नितनेम तों इलावा एक एक नितनेम अते एक एक श्री सुखमनी साहिब दा पाठ करवाया। संगत विच अरदास कीती। 1 सितंबर नूं कोकरी तों गुरद्वारा श्री अखंड प्रकाश भिंडर कलां दे जा दर्शन दीदारे कीते। 3 सितंबर नूं जेल कट के आए भाई प्रताप सिंह अकाली नूं संतां ने संगत विच सिरो पाव दिता। भिंडरी 9, 10, 11 सितंबर नूं सालाना जोड़ मेला कीता। दीवान सजे, कथा कीर्तन ढाडी कवीशर पुज्जे, हजारां संगतां दर्शन कीते, साधु महात्मा आए। 11 सितंबर नूं चल रही 11वीं संथा कथा दा भोग पाया। विद्यार्थियों नूं कहा, सिंघो अगे भी होर सिंघां नूं कथा पढ़ायो, गुरबाणी अनुसार जीवन उच्चा रखियो। 12 नूं अमृत दा बाटा तैयार कीता। 30 माई भाई गुरु के जहाजे चढ़े। 13 नूं पिंड सिंघा वाले विखे रागी राम सिंह दे दुशहरे ते कथा कीती ते शाम नूं दाउदर पहुंच गए। हफ्ता भर कथा कीर्तन होया। भाई पूर्ण सिंह के
किशन सिंह दे घर 16 श्री अखंड पाठां दा भोग पिया। 12 माह दी कथा होई। दाउदर तों आ के मद्दो के गुरद्वारा पातशाही छेवीं दे दर्शन कीते। गुरधाम यात्रा। 17 नूं गड्डी चढ़ के मोदी नगर जा पुजे। 18 नूं सुबह दे दीवान विच कथा कीती। फिर दिल्ली पुज के इतिहासक गुरद्वारियां दी यात्रा कीती। नाल 7 सिंह सन, जिन्हां विच ज्ञानी कपूर सिंह जी बराड़ भी सन। 19 नूं कोटा बूंदी पुजे। लायलपुरिए सरदारां दी कोठी विखे शाम दा दीवान होया। 20 नूं गुरद्वारे दीवान विच शब्द दी कथा हुई। 23 नूं अजीत सिंह लायलपुरी दे घर लड़के दी चढ़ाई दे निमित पाठ दा भोग पाया। 25 नूं सरदार सुंदर सिंह जी लायलपुर दी कोठी दीवान होया। 27 तक कोटा बूंदी दे गुरद्वारे साहिब कीर्तन ते कथा हुई। कीर्तन भाई हरनाम सिंह लायलपुरी बड़े प्रेम नाल करदे रहे। 28 नूं सुबह दी कथा करके प्रशादा छक के चाले पाए। कोटे जंक्शन तों गड्डी चढ़ के गुरद्वारा गुप्तसर मनमाड़ पहुंच के दर्शन इशनान कीते, लंगर छकिया ते आराम कीता। दीवान सजिया, संता ने शब्द दी कथा कीती। श्री हजूर साहिब। 30 नूं सुबह चल के 12 बजे श्री हजूर साहिब पहुंच गए। इशनान कीता, लंगर छकिया ते नित नेम कीता। पिछले पहर सब संगत समेत सचखंड दे दर्शन कीते ते सुंदर रुमालियां दा सैट श्री गुरु ग्रंथ साहिब जी दी भेटा कीता। इसे ही दिन संतां दे हुक्म अनुसार ज्ञानी शेर सिंह कोकरी कलां वाले पहुंच गए। 1 अक्तूबर नूं सचखंड तख्त साहिब ते शब्द दी कथा संत जी ने कीती। दुसहरे समें जलूस दे जथे समेत दर्शन कीते। गुरद्वारा बंदा घाट यात्रा करन गए। इत्थे संत ईशर सिंह जी कलेरां वाले ठहरे हुए सन। उहनां नूं मिलण वास्ते चले गए। आप जी दा आउणा सुन के उह अगों आ के मिले ते लै जा के उच्चे आसन ते बिठाया ते आप नीवें थां ते बैठे। परस पर विचार वटांदरा हुंदा रिहा। आपस विच बड़े प्यार सत्कार नाल बचन बिलास हुंदे रहे। संत जी जिन्ने दिन श्री हजूर साहिब रहे रोजाना तख्त साहिब ते शब्द दी कथा करदे रहे। 4 नूं बाहरले गुरद्वारा साहिबान दे दर्शन करन गए। गुरद्वारा शिकार घाट तों चल के गुरद्वारा माता साहिब देवां दीवान कीता। रागी शेर सिंह अते भाई हरनाम सिंह दे जथियां ने कीर्तन कीता अते संतां ने श्री गुरप्रताप सूरज ग्रंथ दी कथा कीती। 5 नूं कीर्तन उपरंत कथा करके जल पानी छक के चले। गुरद्वारा हीरा घाट माल टेकरी ते संगत साहिब दे दर्शन कीते। 27 अक्टूबर तक हर रोज सुबह दी श्री गुरु ग्रंथ साहिब जी दी कथा सचखंड ते शाम नूं श्री गुरप्रताप सूरज ग्रंथ दी कथा बाबा निदान सिंह जी दे डेरे गुरद्वारा लंगर साहिब विखे हुंदी रही। दोही थाई दोनों वेले कीर्तन ज्ञानी शेर सिंह जी करदे रहे। 27 नूं सचखंड वल्लों 5 सिरोपाओ बख्शिश कीते गए। ज्ञानी शेर सिंह दे जत्थे नूं सिरोपाओ दित्ते गए। इवें ही गुरद्वारा लंगर साहिब विखे बाबा हरनाम सिंह जी ने संतां नूं अते सारे सिंघां नूं सिरोपाओ दित्ते। सचखंड तख्त साहिब जी दे ग्रंथी दीवान सिंह ते ग्रंथी मोहन सिंह स्टेशन ते सत्कार हित अपड़े। संतां नूं एक सुंदर सुच्चा दुशाला अते सिहरा अर्पण कीता। सिकंदराबाद
ਸ੍ਰੀ ਹਜ਼ੂਰ ਸਾਹਿਬ ਤੋਂ 12 ਵਜੇ ਚੱਲ ਕੇ 6 ਵਜੇ ਸ਼ਾਮ ਸਿਕੰਦਰਾਬਾਦ ਪੁੱਜੇ। ਕੈਪਟਨ ਅਜਾਇਬ ਸਿੰਘ ਦੇ ਘਰ ਅਖੰਡ ਪਾਠ ਆਰੰਭ ਕੀਤਾ। ਪਿੰਡ ਜਿਉਣ ਵਾਲੇ ਦਾ ਇਹ ਕੈਪਟਨ ਗਿਆਨੀ ਕਪੂਰ ਸਿੰਘ ਜੀ ਬਰਾੜ ਦਾ ਸ਼ਰੀਕੇ ਚੋਂ ਭਰਾ ਲੱਗਦਾ ਸੀ। ਸ਼ਾਮ ਨੂੰ ਇਹਨਾਂ ਦੀ ਕੋਠੀ ਵਿਖੇ ਕੀਰਤਨ ਤੇ ਕਥਾ ਹੋਈ। 30 ਨੂੰ ਸ੍ਰੀ ਅਖੰਡ ਪਾਠ ਦੇ ਭੋਗ ਉਪਰੰਤ ਕੀਰਤਨ ਹੋਇਆ। ਕਥਾ ਸੰਤ ਜੀ ਨੇ ਕੀਤੀ। ਸੰਗਤ ਦਾ ਬਹੁਤ ਇਕੱਠ ਹੋਇਆ। ਕੈਪਟਨ ਸਾਹਿਬ ਨੇ ਸੰਗਤ ਦੀ ਬਹੁਤ ਸੇਵਾ ਕੀਤੀ ਅਤੇ ਸਿੰਘਾਂ ਨੂੰ ਬਸਤਰ ਵਰਤਾਏ। 31 ਨੂੰ ਕੀਰਤਨ ਕਥਾ ਉਪਰੰਤ ਪ੍ਰਸ਼ਾਦਾ ਛਕ ਕੇ ਸ਼ਾਮ ਨੂੰ ਚਾਲੇ ਪਾਏ। ਅਗਲੀ ਸਵੇਰ 1 ਨਵੰਬਰ ਨੂੰ ਨਾਗਪੁਰ ਪਹੁੰਚੇ। ਸ਼ਾਮ ਨੂੰ ਗ੍ਰੰਥੀ ਸਿੰਘ ਨੇ ਬੜੇ ਪ੍ਰੇਮ ਨਾਲ ਲੰਗਰ ਸਜਾਇਆ ਤੇ ਯਥਾ ਸ਼ਕਤ ਸੇਵਾ ਕੀਤੀ। ਦੀਵਾਨ 'ਚ ਕੀਰਤਨ ਤੇ ਕਥਾ ਹੋਈ। 2 ਨੂੰ ਦੀਵਾਨ ਬਾਅਦ ਲੰਗਰ ਛਕ ਕੇ ਚਾਲੇ ਪਾਏ। ਟਾਟਾ ਨਗਰ 3 ਨਵੰਬਰ ਨੂੰ ਟਾਟਾ ਨਗਰ ਪਹੁੰਚੇ। ਇਸ਼ਨਾਨ ਕੀਤੇ ਤੇ ਲੰਗਰ ਛਕ ਕੇ ਆਰਾਮ ਕੀਤਾ। 4 ਨੂੰ ਕੀਰਤਨ ਤੇ ਕਥਾ ਹੋਈ। 5 ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅਵਤਾਰ ਗੁਰਪੁਰਬ ਸਮੇਂ ਸ੍ਰੀ ਅਖੰਡ ਪਾਠ ਦਾ ਭੋਗ ਪਿਆ। ਸੰਤਾਂ ਨੇ ਕਥਾ ਸੁਣਾਈ। 12 ਵਜੇ ਬੜਾ ਭਾਰੀ ਜਲੂਸ ਕੱਢਿਆ ਜੋ ਸਾਰੇ ਸ਼ਹਿਰ ਵਿੱਚ ਦੀ ਹੁੰਦਾ ਹੋਇਆ ਗੁਰਦੁਆਰਾ ਆਨ ਟਾਊਨ ਵਿਖੇ ਪੁੱਜਾ। ਫਿਰ ਗੁਰਦੁਆਰਾ ਬ੍ਰਹਮਾ ਮਾਇਨਿਕ ਪਹੁੰਚੇ। ਸ਼ਾਮ ਦਾ ਲੰਗਰ ਛਕ ਕੇ ਰਾਤ ਦੇ 12 ਵਜੇ ਤੱਕ ਦੀਵਾਨ ਸਜਿਆ। 7 ਨੂੰ ਟਾਟਾ ਨਗਰ ਦੀ ਇੱਕ ਬਸਤੀ ਇੰਦਰਾ ਨਗਰ ਵਿਖੇ ਪ੍ਰੇਮੀ ਜਸਵੰਤ ਸਿੰਘ ਦੇ ਘਰ ਗਿਆਨੀ ਸ਼ੇਰ ਸਿੰਘ ਜੀ ਨੇ ਜਥੇ ਸਮੇਤ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ। ਸੰਤ ਜੀ ਨੇ ਕਥਾ ਕੀਤੀ। ਸ਼ਾਮ ਦਾ ਜਲ ਪਾਣੀ ਤੇ ਲੰਗਰ ਗ੍ਰੰਥੀ ਮੇਹਰ ਸਿੰਘ ਜੀ ਦੇ ਘਰ ਛਕਿਆ। ਰਾਤ ਨੂੰ ਟਾਟਾ ਨਗਰ ਤੋਂ ਚਾਲੇ ਪਾਏ। ਬ੍ਰਹਮਾ ਮਾਇਨਿਕ ਵਾਲੀ ਸੰਗਤ ਮਾਈ ਭਾਈ ਨੇ ਬਹੁਤ ਪ੍ਰੇਮ ਕੀਤਾ। ਕਲਕੱਤਾ ਸ਼ਹਿਰ ਅਗਲੇ ਦਿਨ ਸੁਬਾ ਕਲਕੱਤੇ ਉੱਪੜੇ। ਗੁਰਦੁਆਰਾ ਜਗਤ ਸੁਧਾਰ ਵਿਖੇ ਸੰਤਾਂ ਨੇ ਕਥਾ ਸੁਣਾ ਕੇ ਨਿਹਾਲ ਕੀਤਾ। ਹਰ ਰੋਜ਼ ਦੋਨੋਂ ਸਮੇਂ ਗੁਰਦੁਆਰਾ ਜਗਤ ਸੁਧਾਰ ਵਿਖੇ ਕੀਰਤਨ ਗਿਆਨੀ ਸ਼ੇਰ ਸਿੰਘ ਤੇ ਕਥਾ ਸੰਤ ਜੀ ਕਰਦੇ ਰਹੇ। 12 ਨੂੰ ਸਿੰਘਾਂ ਨੇ ਟੈਕਸੀਆਂ ਤੇ ਸਵਾਰ ਹੋ ਕੇ ਚਿੜੀਆ ਘਰ, ਕੰਪਨੀ ਬਾਗ, ਸੀਤਲਨਾਥ ਸਵਾਮੀ ਦਾ ਮੰਦਰ, ਮੇਵਾੜੀ ਦਾ ਮੰਦਰ, ਜਾਦੂਗਰ, ਵਿਕਟੋਰੀਆ ਦੀ ਕੋਠੀ ਆਦਿ ਜਗ੍ਹਾ ਵੇਖੀਆਂ। ਮੱਧੋ ਕੇ ਦੇ ਸਰਦਾਰ ਅਮਰ ਸਿੰਘ ਅਤੇ ਅਖਾੜੇ ਦੇ ਸਰਦਾਰ ਜਸਵੰਤ ਸਿੰਘ ਬਾਬੂ ਨੇ ਲੰਗਰ ਕੀਤੇ। 17 ਨੂੰ ਸੋਹਣ ਸਿੰਘ ਬਾਸੀ ਨੇ ਲੰਗਰ ਕੀਤਾ। 19 ਨੂੰ ਭਗਤ ਸਿੰਘ ਦੇ ਘਰ ਦੀਵਾਨ ਤੇ ਲੰਗਰ ਹੋਇਆ। 20 ਨੂੰ ਜਥੇਦਾਰ ਕਰਨੈਲ ਸਿੰਘ ਬੱਡੂਵਾਲ ਵਾਲਿਆਂ ਦੇ ਰਾਹੀਂ ਬਾਰਕਪੁਰ ਛਾਉਣੀ ਵਿੱਚ ਗਏ। ਦੀਵਾਨ ਹੋਇਆ, ਲੰਗਰ ਛਕਿਆ। ਤਾਰਾ ਸਿੰਘ ਦੀ ਮਹਾਂਪੁਰਖਾਂ ਨੇ ਸ਼ਰਾਬ ਛੁਡਾਈ। 23 ਨੂੰ ਦੀਵਾਨ ਤੋਂ ਬਾਅਦ ਡੈਵਨ ਹਾਵੜੇ ਸਮੁੰਦਰ ਦੀ ਸੈਰ ਕਰਨ ਗਏ। 25 ਨੂੰ ਹਸਨਪੁਰ ਵਾਲੇ ਸਰਦਾਰ ਨਿਰਮਲ ਸਿੰਘ ਦੇ ਘਰ ਅਖੰਡ ਪਾਠ ਦਾ ਭੋਗ ਦੀਵਾਨ ਤੇ ਲੰਗਰ ਵਰਤਿਆ। ਰਾਤ ਦਾ ਲੰਗਰ ਰਾਏਪੁਰ ਦੇ ਸਰਦਾਰ ਕਰਨੈਲ ਸਿੰਘ ਨੇ ਕੀਤਾ। ਰਾਤ ਕਲਕੱਤੇ ਤੋਂ ਚਾਲੇ ਪਾਏ। ਸਿੰਘ ਸਟੇਸ਼ਨ ਤੱਕ ਵਿਦਾ ਕਰਨ ਆਏ। ਤਖ਼ਤ ਸ੍ਰੀ ਪਟਨਾ ਸਾਹਿਬ 26 ਨੂੰ ਤਖ਼ਤ ਸ੍ਰੀ ਪਟਨਾ ਸਾਹਿਬ ਪੁੱਜ ਕੇ ਇਸ਼ਨਾਨ ਕੀਤੇ, ਯਾਤਰਾ ਕੀਤੀ। 27 ਨੂੰ ਸੁਬਾ ਦਾ ਦੀਵਾਨ ਤਖ਼ਤ ਸਾਹਿਬ ਉੱਪਰ ਕੀਤਾ। ਸੰਤ ਨਿਸ਼ਚਲ ਸਿੰਘ ਜੀ ਅਤੇ ਪ੍ਰਧਾਨ ਸਰਦਾਰ ਬਲਵੰਤ ਸਿੰਘ ਨੇ ਬਹੁਤ ਪ੍ਰੇਮ ਕੀਤਾ। ਕੁਝ ਦਿਨ ਹੋਰ ਠਹਿਰਨ ਵਾਸਤੇ ਕਿਹਾ, ਪਰ ਕਿਸੇ ਕਾਰਨ ਸੰਤ ਜੀ ਹੋਰ ਸਮਾਂ ਨਾ ਠਹਿਰ ਸਕੇ। ਰਾਤ ਨੂੰ 10 ਵਜੇ ਚਾਲੇ ਪਾਏ। ਕਾਂਸੀ 28 ਨੂੰ ਕਾਂਸੀ ਪੁੱਜੇ। ਗੰਗਾ ਤੇ ਇਸ਼ਨਾਨ ਕੀਤੇ, ਗੁਰ ਅਸਥਾਨਾਂ ਦੇ ਦਰਸ਼ਨ ਕੀਤੇ।
ਰਾਤ ਨੂੰ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਵਿਖੇ ਕਥਾ ਕੀਰਤਨ ਹੋਇਆ। 29 ਨੂੰ ਕਾਂਸ਼ੀ ਵਿਖੇ ਕੀਰਤਨ ਕਥਾ ਕਰਕੇ ਲੰਗਰ ਛਕ ਕੇ ਚੱਲੇ। ਰਾਤ ਨੂੰ ਪ੍ਰਾਗਰਾਜ ਸੰਤਾਂ ਦੇ ਡੇਰੇ ਪੀਲੀ ਕੋਠੀ ਪੁੱਜੇ। ਸੰਤਾਂ ਨੇ ਬੜੇ ਪ੍ਰੇਮ ਸਹਿਤ ਆਉ ਭਗਤ ਕੀਤੀ। ਰਾਤ ਨੂੰ ਉੱਥੇ ਹੀ ਬਿਰਾਜੇ। 30 ਨੂੰ ਤ੍ਰਿਵੈਣੀ ਤੇ ਇਸ਼ਨਾਨ ਕੀਤੇ ਤੇ ਕਿਲੇ ਆਦਿ ਅਸਥਾਨ ਵੇਖੇ। ਗੁਰਦੁਆਰਾ ਪੱਕੀ ਸੰਗਤ ਦੇ ਦਰਸ਼ਨ ਕੀਤੇ। 4 ਵਜੇ ਸ਼ਾਮ ਨੂੰ ਪ੍ਰਾਗਰਾਜ ਤੋਂ ਚਾਲੇ ਪਾਏ। ਰਾਤ ਗੱਡੀ 'ਚ ਕੱਟੀ। ਸਹਾਰਨਪੁਰ 1 ਦਸੰਬਰ ਦਾ ਸਾਰਾ ਦਿਨ ਗੱਡੀ 'ਚ ਹੀ ਰਹੇ। ਸ਼ਾਮ ਦੇ 6 ਵਜੇ ਸਹਾਰਨਪੁਰ ਪੁੱਜੇ। ਗੁਰਦੁਆਰਾ ਸਾਹਿਬ 6 ਤੱਕ ਹਰ ਰੋਜ਼ ਕੀਰਤਨ ਤੇ ਕਥਾ ਹੁੰਦੀ ਰਹੀ। 7 ਨੂੰ ਸੁਬਾ ਦੀ ਕਥਾ ਕਰਕੇ ਪਾਉਂਟਾ ਸਾਹਿਬ ਜੀ ਦੇ ਦਰਸ਼ਨਾਂ ਨੂੰ ਚਲੇ ਗਏ। ਸ਼ਾਮ ਨੂੰ ਵਾਪਸ ਸਹਾਰਨਪੁਰ ਆ ਗਏ। 8 ਦਸੰਬਰ ਨੂੰ ਵਿਦਾਇਗੀ ਸਮੇਂ ਪ੍ਰਬੰਧਕਾਂ ਨੇ ਸੰਗਤ ਵੱਲੋਂ ਸਿਰੋਪਾਓ ਤੇ ਸ੍ਰੀ ਸਾਹਿਬ ਭੇਟ ਕੀਤੀ। 12 ਵਜੇ ਚੱਲ ਕੇ ਜਗਾਦਰੀ ਪਹੁੰਚ ਗਏ। ਦਸਮ ਪਾਤਸ਼ਾਹ ਜੀ ਦੇ ਗੁਰਦੁਆਰੇ ਰਾਤ ਦਾ ਦੀਵਾਨ ਸਜਾਇਆ। 9 ਨੂੰ ਉੱਥੇ ਹੀ ਰਹੇ। ਭਾਈ ਸੁੰਦਰ ਸਿੰਘ ਅਤੇ ਦਇਆਲ ਸਿੰਘ ਦੇ ਪਰਿਵਾਰ ਨੇ ਬਹੁਤ ਪ੍ਰੇਮ ਨਾਲ ਸੇਵਾ ਕੀਤੀ। 10 ਨੂੰ ਸੁਬਾ ਦਾ ਦੀਵਾਨ ਉੱਥੇ ਹੀ ਕੀਤਾ। ਰਾਤ ਦਾ ਦੀਵਾਨ 9ਵੇਂ ਪਾਤਸ਼ਾਹ ਜੀ ਦੇ ਗੁਰਦੁਆਰੇ ਅਬਦੁੱਲਾਪੁਰ ਕੀਤਾ। ਸੰਗਤ ਭਾਰੀ ਗਿਣਤੀ ਵਿੱਚ ਇਕੱਤਰ ਹੋਈ। ਨਿਹੰਗ ਪੂਰਨ ਸਿੰਘ ਜੀ ਨੇ ਜਥੇ ਦੇ ਸਿੰਘਾਂ ਦੀ ਸੇਵਾ ਕੀਤੀ। ਪੰਜੋਖਰਾ ਸਾਹਿਬ 12 ਦਾ ਦੀਵਾਨ ਉੱਥੇ ਹੀ ਕਰਕੇ ਸ਼ਾਮ ਨੂੰ ਪੰਜੋਖਰਾ ਸਾਹਿਬ ਪੁੱਜੇ। 15 ਨੂੰ ਸਾਮਣ ਸਿੰਘ ਦੇ ਘਰ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ। ਮਹੀਨੇ ਦੀ ਕਥਾ ਕੀਤੀ। ਸਰਦਾਰ ਸੁੰਦਰ ਸਿੰਘ ਲਾਇਲਪੁਰ ਵਾਲਿਆਂ ਨੇ ਇੱਕ ਇੱਕ ਕਰਕੇ 5 ਅਖੰਡ ਪਾਠ ਕਰਵਾਏ। ਪਹਿਲਾ ਪਾਠ 16 ਨੂੰ ਆਰੰਭ ਕੀਤਾ ਤੇ 5ਵੇਂ ਪਾਠ ਦਾ ਭੋਗ 26 ਦਸੰਬਰ ਨੂੰ ਪੋਹ ਸੁਦੀ 7ਵੀਂ ਦੇ ਗੁਰਪੁਰਬ ਵਾਲੇ ਦਿਨ ਪਿਆ। ਕਥਾ ਕੀਰਤਨ ਹੋਇਆ। ਧੂਮ ਧਾਮ ਨਾਲ ਗੁਰਪੁਰਬ ਮਨਾਇਆ। ਸ਼ਾਮ ਦੇ ਦੀਵਾਨ ਵਿੱਚ ਕਥਾ ਕੀਰਤਨ ਤੋਂ ਇਲਾਵਾ ਕਵੀ ਦਰਬਾਰ ਵੀ ਹੋਇਆ। ਬਿਸ਼ਨ ਸਿੰਘ ਅਤੇ ਸਰਦਾਰ ਸੁੰਦਰ ਸਿੰਘ ਨੇ ਸੇਵਾ ਕੀਤੀ। ਇੱਕ ਗਰੀਬ ਰਿਫਿਊਜੀ ਸਿੰਘ ਕੈਂਪ ਚੋਂ ਸੰਤਾਂ ਦੇ ਦਰਸ਼ਨ ਕਰਨ ਆਇਆ। ਸੰਤ ਜੀ ਨੇ ਉਸ ਨੂੰ ਨਵਾਂ ਬਿਸਤਰਾ, ਰਜਾਈ, ਤੁਲਾਈ, ਚਾਦਰ ਤੇ ਸਰਹਾਣੇ ਸਮੇਤ ਦਾਨ ਕੀਤਾ। ਜਿਨ੍ਹਾਂ ਸਿੰਘਾਂ ਨੇ ਸੰਤ ਜੀ ਨਾਲ ਇਹ ਸਾਰੀ ਯਾਤਰਾ ਕੀਤੀ ਉਹਨਾਂ ਦੇ ਨਾਮ ਇਹ ਹਨ। ਜਥੇਦਾਰ ਕਪੂਰ ਸਿੰਘ, ਬਾਬਾ ਅਮਰ ਸਿੰਘ ਕੁਠਾਰੀ, ਰਾਗੀ ਸ਼ੇਰ ਸਿੰਘ, ਭੁਜੰਗੀ ਭਗਵਾਨ ਸਿੰਘ, ਕਰਮ ਸਿੰਘ, ਸੁਰਜੀਤ ਸਿੰਘ, ਬਾਪੂ ਜਗੀਰ ਸਿੰਘ ਕੁਠਾਰੀ, ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ, ਮੌਜੂਦਾ ਮੁੱਖ ਸੇਵਾਦਾਰ ਦਮਦਮੀ ਟਕਸਾਲ, ਰਤਨ ਸਿੰਘ, ਕਪੂਰ ਸਿੰਘ ਬਰਾੜ, ਗਿਆਨ ਸਿੰਘ, ਸੰਤ ਸੁਰਜੀਤ ਸਿੰਘ, ਬਨਿਤਾ ਸਿੰਘ, ਬਾਬਾ ਗੁਰਮੁਖ ਸਿੰਘ, ਸੱਜਣ ਸਿੰਘ, ਬਲਵੰਤ ਸਿੰਘ ਜੋਗਾ, ਕਿਸ਼ਨ ਸਿੰਘ, ਹਰਬੰਸ ਸਿੰਘ, ਹਰਚੰਦ ਸਿੰਘ, ਬਾਬਾ ਗੁਰਮੁਖ ਸਿੰਘ, ਬਾਬਾ ਲਾਲ ਸਿੰਘ, ਭਾਈ ਉਦੈ ਸਿੰਘ, ਬਾਬਾ ਮੇਹਰ ਸਿੰਘ, ਬਾਬਾ ਪ੍ਰਤਾਪ ਸਿੰਘ, ਖਜ਼ਾਨਚੀ ਨਿਰੰਜਨ ਸਿੰਘ, ਬੂਟਾ ਸਿੰਘ, ਅਰਜਨ ਸਿੰਘ ਨਿਹੰਗ। 30 ਦਸੰਬਰ ਨੂੰ ਪਿੰਡ ਮਢੌਰ ਵਿੱਚ ਅੰਮ੍ਰਿਤ ਵੇਲੇ ਕੀਰਤਨ ਤੇ ਫਿਰ ਕਥਾ ਹੋਈ। ਬਾਬਾ ਧਰਮ ਸਿੰਘ ਗੁਰਮੁਖ ਜੀ ਨੇ ਪ੍ਰੇਮ ਸਹਿਤ ਸਾਰੀ ਸੰਗਤ ਦੀ ਸੇਵਾ ਕੀਤੀ ਤੇ ਲੰਗਰ ਛਕਾਇਆ। ਫਤਿਹਗੜ੍ਹ ਸਾਹਿਬ ਉੱਥੋਂ ਚਾਲੇ ਪਾ ਕੇ ਫਤਿਹਗੜ੍ਹ ਸਾਹਿਬ ਪਹੁੰਚ ਗਏ। ਗੁਰਦੁਆਰਿਆਂ ਦੀ ਯਾਤਰਾ ਕੀਤੀ। ਸ਼ਾਮ ਦੇ ਦੀਵਾਨ ਵਿੱਚ ਕਥਾ ਕੀਤੀ। 31 ਦਸੰਬਰ ਨੂੰ ਸੁਬਾ ਦੇ ਦੀਵਾਨ 'ਚ ਕੀਰਤਨ ਕੀਤਾ। ਗਿਆਨੀ ਪ੍ਰੀਤਮ ਸਿੰਘ ਜੀ ਸਰਹਿੰਦ ਨੇ ਬਹੁਤ ਪ੍ਰੇਮ ਨਾਲ ਸੇਵਾ ਕੀਤੀ। ਜੋ ਸੰਤਾਂ ਦਾ ਪਹਿਲਾ ਵਿਦਿਆਰਥੀ ਸੀ। 49ਵਾਂ ਸਾਲ ਸੰਨ 1950 ਈਸਵੀ ਅਨੰਦਪੁਰ ਸਾਹਿਬ। 1 ਜਨਵਰੀ 1950 ਈਸਵੀ ਨੂੰ ਸੁਬਾ ਦੀ ਕਥਾ ਪਹਿਲਾਂ ਗੁਰਦੁਆਰਾ ਸਦਾਬਰਤ ਤੇ ਫਿਰ ਗੁਰਦੁਆਰਾ ਸਿੰਘ ਸਭਾ ਰੂਪੜ ਵਿਖੇ ਕੀਤੀ।
ਤੀਜੇ ਪਹਿਰ ਰੋਪੜ ਤੋਂ ਚੱਲ ਕੇ ਸ੍ਰੀ ਆਨੰਦਪੁਰ ਸਾਹਿਬ ਪੁੱਜੇ। ਦੋ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਕਥਾ ਕੀਤੀ। ਜਥੇ ਸਹਿਤ ਸਾਰੇ ਗੁਰਦੁਆਰਿਆਂ ਦੀ ਯਾਤਰਾ ਕੀਤੀ। ਬਾਬਾ ਸੇਵਾ ਸਿੰਘ ਜੀ ਤੇ ਗਿਆਨੀ ਮੋਹਨ ਸਿੰਘ ਜੀ ਨੇ ਅਤਿਅੰਤ ਪ੍ਰੇਮ ਨਾਲ ਸੇਵਾ ਕੀਤੀ। ਸੰਤ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ, ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਪਾਸੋਂ ਬ੍ਰਹਮ ਗਿਆਨ ਦੀ ਵਿਚਾਰ ਸਰਵਣ ਕਰਕੇ ਅਤਿਅੰਤ ਪ੍ਰਸੰਨ ਹੋਏ। ਤਿੰਨ ਦੀ ਸੁਬਾ ਦੀ ਕਥਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੋਈ। ਉਪਰੰਤ ਸਾਰੇ ਜਥੇ ਦੇ ਸਿੰਘਾਂ ਨੇ ਕੀਰਤਪੁਰ ਸਾਹਿਬ ਦੇ ਗੁਰਦੁਆਰਿਆਂ ਦੀ ਯਾਤਰਾ ਕੀਤੀ। ਚਾਰ ਨੂੰ ਸੁਬਾ ਦੀ ਕਥਾ ਕਿਲ੍ਹਾ ਆਨੰਦਗੜ੍ਹ ਵਿਖੇ ਹੋਈ। ਬਾਅਦ ਵਿੱਚ ਗੁਰੂ ਕੇ ਲਾਹੌਰ ਤੇ ਬਘਾਵਰ ਸਾਹਿਬ ਦੀ ਯਾਤਰਾ ਕੀਤੀ। ਅੰਮ੍ਰਿਤਸਰ, ਪੰਜ ਨੂੰ ਸੁਬਾ 4 ਵਜੇ ਗੱਡੀ ਰਾਹੀਂ ਅੰਮ੍ਰਿਤਸਰ ਪੁੱਜੇ। ਪੰਜਾਂ ਸਰੋਵਰਾਂ ਦੇ ਸਾਰੇ ਸਿੰਘਾਂ ਨੇ ਸਣੇ ਕੇਸੀ ਇਸ਼ਨਾਨ ਕੀਤੇ ਤੇ ਸਾਰੇ ਗੁਰਦੁਆਰਿਆਂ ਦੀ ਯਾਤਰਾ ਕੀਤੀ। 7 ਨੂੰ ਗੱਡੀ ਰਾਹੀਂ ਬੇਗੋਵਾਲ, ਸੰਤ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਪਾਸ ਪੁੱਜੇ, ਦਰਸ਼ਨ ਕਰਕੇ ਪ੍ਰਸੰਨ ਹੋਏ। 8 ਨੂੰ ਸੰਤ ਪ੍ਰੇਮ ਸਿੰਘ ਜੀ ਨੇ ਕੀਰਤਨ ਕੀਤਾ, ਸੰਤ ਜੀ ਨੇ ਕਥਾ ਸਰਵਣ ਕਰਾਈ। ਲੰਗਰ ਛਕ ਕੇ ਸੰਤਾਂ ਤੋਂ ਆਗਿਆ ਲੈ ਕੇ ਸਨੌਰੇ ਤੇ ਢੱਡੇ ਪਿੰਡ ਵਿੱਚ ਦੀ ਜਲੰਧਰ ਰਾਹੀਂ ਲੁਧਿਆਣੇ ਆ ਕੇ ਭਾਈ ਜੋਤਾ ਸਿੰਘ ਦੇ ਘਰ ਰਾਤ ਰਹੇ। 9 ਨੂੰ ਬੋਪਾ ਰਾਏ ਯਾਤਰਾ ਕੀਤੀ। ਜਥੇਦਾਰ ਗੁਰਤਿਆਲ ਸਿੰਘ ਜੀ ਨੂੰ ਮਿਲੇ, ਕਥਾ ਕਰਕੇ ਰਾਏਕੋਟ ਪੁੱਜੇ। ਸੰਤ ਅਜੈਬ ਸਿੰਘ ਜੀ ਦੇ ਨਾਲ ਮਿਲਣ ਕਰਕੇ ਭੋਰੇ ਆ ਕੇ ਨਿਤਨੇਮ ਕੀਤਾ। ਗਿਆਨੀ ਗੱਜਣ ਸਿੰਘ ਜੱਸੋਵਾਲ, ਭਾਈ ਗੋਪਾਲ ਸਿੰਘ ਤੇ ਭਾਈ ਦਇਆ ਸਿੰਘ ਜੀ ਬੋਪਾ ਰਾਏ ਵਾਲੇ ਮਿਲੇ। ਭੋਰੇ ਤੋਂ ਗੱਡੀ ਰਾਹੀਂ ਚੱਲ ਕੇ ਰਾਤ ਕੋਕਰੀ ਕਲਾਂ ਰਾਗੀ ਬੁੱਧ ਸਿੰਘ ਜੀ ਦੇ ਗੁਰਦੁਆਰੇ ਰਹੇ। 10 ਨੂੰ ਗੁਰਦੁਆਰਾ ਸ੍ਰੀ ਅਖੰਡ ਪ੍ਰਕਾਸ਼ ਭਿੰਡਰ ਕਲਾਂ ਪਹੁੰਚ ਗਏ। 26 ਜਨਵਰੀ ਤੱਕ ਭਿੰਡਰੀ ਹੀ ਰਹੇ। ਦੋਨੋਂ ਸਮੇਂ ਕੀਰਤਨ ਅਤੇ ਕਥਾ ਹੁੰਦੀ ਰਹੀ। 27 ਨੂੰ ਪਿੰਡ ਰੌਲੀ ਹਰਜੰਤ ਸਿੰਘ ਦੇ ਘਰ ਅਖੰਡ ਪਾਠ ਆਰੰਭ ਕਰਕੇ 29 ਨੂੰ ਭੋਗ ਪਾਇਆ। 30 ਨੂੰ ਸਿੱਧਵਾਂ ਬੇਟ ਪਹੁੰਚੇ, 1 ਫਰਵਰੀ ਤੱਕ ਰਹੇ। 2 ਨੂੰ ਖਹਿਰੇ ਪਿੰਡ ਕਥਾ ਕਰਕੇ ਵਾਪਸ ਸਿੱਧਵੀਂ ਆ ਗਏ। 3 ਨੂੰ ਕੋਕਰੀ ਕਲਾਂ ਸੁਬਾ ਦੀ ਕਥਾ ਕਰਕੇ ਢੁੱਡੀ ਕੇ ਹੁੰਦੇ ਹੋਏ ਸ਼ਾਮ ਨੂੰ ਅਖਾੜੇ ਪੁੱਜੇ। 5 ਤੇ 6 ਨੂੰ ਅਖਾੜੇ ਦੀਵਾਨ ਸਜਾਏ, 6 ਨੂੰ ਸੁਬਾ ਅਖਾੜੇ ਕਥਾ ਕਰਕੇ ਚਾਲੇ ਪਾਏ। ਢੁੱਡੀ ਕੇ ਆ ਕੇ ਵੈਦ ਮੁਕੰਦ ਸਿੰਘ ਦੇ ਘਰ ਅਖੰਡ ਪਾਠ ਦਾ ਭੋਗ ਪਾ ਕੇ ਆਏ। ਮਹਾਂਵਾਕ ਦੀ ਕਥਾ ਕੀਤੀ ਤੇ ਸ਼ਾਮ ਨੂੰ ਸ਼ਬਦ ਦੀ ਕਥਾ ਛਾਉਣੀ ਦੇ ਗੁਰਦੁਆਰੇ ਕੀਤੀ। 9 ਦੇ ਦੋਨੋਂ ਦੀਵਾਨ ਤੇ 10 ਦਾ ਸੁਬਾ ਦਾ ਦੀਵਾਨ ਕਰਕੇ ਦੋਸਾਂਝ ਪੁੱਜੇ। ਬਾਬਾ ਹਰਦਿੱਤ ਸਿੰਘ ਦੇ ਘਰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤਾ। 11 ਦੇ ਦੋਨੋਂ ਸਮੇਂ ਦੇ ਦੀਵਾਨ ਗੁਰਦੁਆਰਾ ਸਾਹਿਬ ਕੀਤੇ। 12 ਨੂੰ ਬਾਬਾ ਹਰਦਿੱਤ ਸਿੰਘ ਦੇ ਘਰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਆਏ ਮਹਾਂਵਾਕ ਦੀ ਕਥਾ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਸ਼ਾਮ ਦਾ ਤੇ 13 ਸੁਬਾ ਦਾ ਦੀਵਾਨ ਗੁਰਦੁਆਰੇ ਕਰਕੇ ਪਿੰਡ 'ਚ ਪਈ ਫੁੱਟ ਦੂਰ ਕਰਕੇ ਮੇਲ ਕਰਵਾਇਆ। ਨਗਰ ਨਿਵਾਸੀਆਂ ਨੇ ਸੁੱਖ ਦਾ ਸਾਹ ਲਿਆ ਤੇ ਸੰਤਾਂ ਦਾ ਧੰਨਵਾਦ ਕੀਤਾ। ਸ਼ਾਮ ਨੂੰ ਬੋਪਾ ਰਾਏ ਜੋੜ ਮੇਲੇ ਦੇ ਜਲੂਸ ਵਿੱਚ ਸ਼ਾਮਲ ਹੋਏ। 14 ਤੇ 15 ਨੂੰ ਬੋਪਾ ਰਾਏ ਦਾ ਸਾਲਾਨਾ ਜੋੜ ਮੇਲਾ ਮਨਾਇਆ ਤੇ ਦੋਨੋਂ ਦਿਨ ਕਥਾ ਕੀਤੀ। 15 ਨੂੰ 11ਵੀਂ ਸੰਥਾ ਕਥਾ ਦਾ ਭੋਗ ਪਾਇਆ। 12ਵੀਂ ਸੰਥਾ ਕਥਾ ਦਾ ਆਰੰਭ 15 ਫਰਵਰੀ ਨੂੰ ਪੱਖੋਵਾਲ ਪੁੱਜ ਕੇ, 16 ਨੂੰ ਸ੍ਰੀ ਅਖੰਡ ਪਾਠ ਆਰੰਭ ਕਰਕੇ, 17 ਨੂੰ ਸ੍ਰੀ ਗੁਰੂ ਨਾਨਕ ਪ੍ਰਕਾਸ਼ ਦੀ ਸੰਥਾ ਕਥਾ ਆਰੰਭ ਕੀਤੀ, 18 ਨੂੰ ਸ੍ਰੀ ਅਖੰਡ ਪਾਠ ਦਾ ਭੋਗ ਪਾ ਕੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ 12ਵੀਂ ਸੰਥਾ ਕਥਾ ਆਰੰਭ ਕੀਤੀ। ਪਹਿਲੇ ਦਿਨ ਕੇਵਲ ਮੂਲ ਮੰਤਰ ਦੇ ਹੀ ਅਰਥ ਵਿਸਥਾਰ ਪੂਰਵਕ ਕੀਤੇ। 25 ਸਿੰਘਾਂ ਸਮੇਤ
ਭਾਈ ਬਖਤੌਰ ਸਿੰਘ ਜੀ ਦੇ ਪਿੰਡ ਕਾਲ ਮਾਜਰੀ ਜਾ ਕੇ ਗੁਰਦੁਆਰੇ ਜਾ ਕੇ ਦੀਵਾਨ ਕੀਤਾ। 28 ਨੂੰ ਦੋਨੋਂ ਵਕਤ ਦੀਵਾਨ ਬਾਹਰਲੇ ਗੁਰਦੁਆਰੇ ਹੋਇਆ। ਹਰ ਰੋਜ਼ ਸੁਬਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੰਥਾ ਕਥਾ ਅਤੇ ਦਿਨ ਢਲੇ ਸ੍ਰੀ ਗੁਰੂ ਨਾਨਕ ਪ੍ਰਕਾਸ਼ ਦੀ ਸੰਥਾ ਕਥਾ ਹੁੰਦੀ। 2 ਮਾਰਚ ਨੂੰ ਦੋਨੋਂ ਸਮੇਂ ਦੇ ਦੀਵਾਨ ਪਿੰਡ ਡਾਂਗੋ ਵਿਖੇ ਸਜਾਏ। 4 ਨੂੰ ਫਿਰ ਪੱਖੋਵਾਲ ਦੀਵਾਨ ਸੱਜਣ ਲੱਗੇ। ਭਾਈ ਬਖਸ਼ੀਸ਼ ਸਿੰਘ ਜੀ ਨੇ ਸਿੰਘਾਂ ਨੂੰ ਨਵੇਂ ਬਸਤਰ ਸਿਲਾ ਕੇ ਪਹਿਨਾਏ। 8 ਤੇ 9 ਨੂੰ ਲੰਮੇ ਜੱਟਪੁਰੇ। 10 ਸ਼ਾਮ ਦੀ ਕਥਾ ਤਲਵੰਡੀ ਰਾਏਕੀ ਵਿਖੇ ਹੋਈ। ਪਾਕਿਸਤਾਨ ਚੋਂ ਆਏ ਸਿੰਘਾਂ ਨੇ ਬਹੁਤ ਪ੍ਰੇਮ ਨਾਲ ਸੇਵਾ ਕੀਤੀ। 20 ਨੂੰ 47 ਪ੍ਰਾਣੀਆਂ ਨੇ ਅੰਮ੍ਰਿਤਪਾਨ ਕੀਤਾ। ਰਾਤ ਨੂੰ ਮਾਸਟਰ ਤਾਰਾ ਸਿੰਘ ਜੀ ਨਾਲ ਬਚਨ ਬਿਲਾਸ ਹੋਏ। ਮਾਸਟਰ ਜੀ ਨੇ ਆਪ ਜੀ ਵੱਲੋਂ ਗੁਰਮਤਿ ਵਿੱਦਿਆ ਪ੍ਰਚਾਰ ਅਤੇ ਅੰਮ੍ਰਿਤ ਸੰਚਾਰ ਦੀ ਭਾਰੀ ਸ਼ਲਾਘਾ ਕੀਤੀ ਅਤੇ ਬੇਨਤੀ ਕੀਤੀ ਕਿ ਅਸੀਂ ਸਿਆਸੀ ਲੀਡਰ ਧਰਮ ਪ੍ਰਚਾਰ ਨਹੀਂ ਕਰ ਸਕਦੇ। ਆਪ ਜੈਸੇ ਮਹਾਂਪੁਰਖ ਹੀ ਧਰਮ ਪ੍ਰਚਾਰ ਦੇ ਕਾਰਜ ਨੂੰ ਚੰਗੇ ਢੰਗ ਨਾਲ ਕਰ ਸਕਦੇ ਹਨ। ਆਪ ਇਸ ਸਮੇਂ ਪੰਥ ਦੀ ਮਾਇਆ ਨਾਜ ਹਸਤੀ ਹੋ। ਆਪ ਉੱਪਰ ਖਾਲਸਾ ਪੰਥ ਨੂੰ ਬਹੁਤ ਮਾਣ ਹੈ। 24 ਨੂੰ ਸਰਦਾਰ ਹਰਨਾਮ ਸਿੰਘ ਦੇ ਘਰ ਅਖੰਡ ਪਾਠ ਦੇ ਭੋਗ ਉਪਰੰਤ ਕਥਾ ਕੀਤੀ। 25 ਨੂੰ ਤਲਵੰਡੀ ਕਥਾ ਕਰਕੇ ਪਿੰਡ ਮਾਨਕੀ ਪੁੱਜੇ। 28 ਨੂੰ ਸਰਦਾਰ ਮਾਨ ਸਿੰਘ ਮਾਨਕੀ ਦੇ ਗ੍ਰਹਿ ਵਿਖੇ ਅਖੰਡ ਪਾਠ ਦਾ ਭੋਗ ਕੀਰਤਨ ਤੇ ਕਥਾ ਹੋਈ। 30 ਨੂੰ ਭਾਈ ਹੀਰਾ ਸਿੰਘ ਦੇ ਘਰ ਅਖੰਡ ਪਾਠ ਦਾ ਭੋਗ ਪਾ ਕੇ ਦੀਵਾਨ ਸਜਾਇਆ। ਸ਼ਾਮ ਨੂੰ ਮਾਨਕੀ ਤੋਂ ਪਿੰਡ ਟਿੱਬੇ ਪੁੱਜੇ, ਜੋ ਗਿਆਨੀ ਅਮਰ ਸਿੰਘ ਜੀ ਕਿਰਤੀ ਦਾ ਜਨਮ ਨਗਰ ਹੈ। 31 ਨੂੰ ਚਾਲੇ ਪਾ ਕੇ ਅੰਬਾਲਾ ਛਾਉਣੀ ਸਰਦਾਰ ਗਿਆਨ ਸਿੰਘ ਮਾਤਾ ਰਾਮ ਦੁਲਾਰੀ ਤੰਬੂਆਂ ਵਾਲੀ ਦੇ ਘਰ ਆ ਕੇ ਆਰਾਮ ਕੀਤਾ। 2 ਨੂੰ ਰੇਲ ਰਾਹੀਂ ਹਰਿਦੁਆਰ ਪੁੱਜੇ। ਸੇਖਵਾਂ ਦੇ ਡੇਰੇ ਪੰਡਿਤ ਇੰਦਰ ਸਿੰਘ ਜੀ ਨੇ ਆਸਣ ਕਰਵਾਇਆ। ਉਸੇ ਦਿਨ ਨਿਰਮਲ ਛਾਉਣੀ ਹਰ ਕੀ ਪੌੜੀ ਗਿਆਨ ਗੋਦੜੀ ਗੁਰਦੁਆਰਾ ਪਾਤਸ਼ਾਹੀ ਤੀਜੀ ਸੰਤਪੁਰਾ ਵਿਰਕਤ ਕੁਟੀਆ ਦੇਵਪੁਰਾ ਕਨਖਲ ਆਦਿਕ ਅਸਥਾਨਾਂ ਦੀ ਯਾਤਰਾ ਕੀਤੀ। 14 ਤੱਕ ਸੇਖਵਾਂ ਦੇ ਡੇਰੇ ਕੀਰਤਨ ਕਥਾ ਹੁੰਦੀ ਰਹੀ। 9 ਨੂੰ ਦੇਵਪੁਰਾ, 12 ਨੂੰ ਨਿਰਮਲ ਛਾਉਣੀ ਦੀਵਾਨ ਹੋਏ। ਇੱਕ ਦਿਨ ਦਾ ਭੰਡਾਰਾ ਵਿਰਕਤ ਕੁਟੀਆ ਵਿਖੇ ਹੋਇਆ। 14 ਅਪ੍ਰੈਲ ਸ਼ਾਮ ਨੂੰ ਰੁੜਕੀ ਸਿੰਘ ਸਭਾ ਪੁੱਜੇ। 15 ਨੂੰ ਸੁਬਾ ਦਾ ਦੀਵਾਨ ਸਿੰਘ ਸਭਾ ਦੇ ਗੁਰਦੁਆਰੇ ਲਾਲ ਕੁੜਤੀ ਛਾਉਣੀ ਵਿਖੇ ਹੋਇਆ। ਇੱਥੇ ਹੀ ਸ਼ਾਮ ਦੇ ਜਲ ਪਾਣੀ ਤੇ ਲੰਗਰ ਦੀ ਸੇਵਾ ਸੰਗਤ ਨੇ ਬੜੇ ਪ੍ਰੇਮ ਨਾਲ ਕੀਤੀ। 16 ਨੂੰ ਸੁਬਾ ਜਲ ਪਾਣੀ ਛਕ ਕੇ ਰੇਲ ਰਾਹੀਂ ਸਹਾਰਨਪੁਰ ਗੁਰਦੁਆਰਾ ਸਿੰਘ ਸਭਾ ਪੁੱਜੇ। ਭਾਈ ਹਰਨਾਮ ਸਿੰਘ ਜੀ ਰਾਗੀ ਨੇ ਲੰਗਰ ਦੀ ਸੇਵਾ ਕੀਤੀ। 17 ਸੁਬਾ ਦਾ ਦੀਵਾਨ ਕਰਕੇ ਲੰਗਰ ਛਕ ਕੇ ਕਮਰ ਕੱਸੇ ਲਾ ਕੇ ਅੰਬਾਲਾ ਛਾਉਣੀ ਸਰਦਾਰ ਗਿਆਨ ਸਿੰਘ ਮਾਤਾ ਰਾਮ ਦੁਲਾਰੀ ਤੰਬੂਆਂ ਵਾਲੀ ਦੇ ਘਰ ਪੁੱਜੇ। 18 ਤੋਂ 20 ਅਪ੍ਰੈਲ ਤੱਕ ਪੰਜੋਖਰਾ ਸਾਹਿਬ ਜਾ ਰਹੇ। 20 ਅਪ੍ਰੈਲ ਸੁਬਾ ਦਾ ਦੀਵਾਨ ਪੰਜੋਖਰਾ ਸਾਹਿਬ ਕਰਕੇ ਅੰਬਾਲੇ ਤੋਂ ਗੱਡੀ ਤੇ ਚੜ੍ਹ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਗਏ। 21 ਨੂੰ ਅੰਮ੍ਰਿਤ ਵੇਲੇ 5 ਸਰੋਵਰਾਂ ਦੇ ਸਣੇ ਕੇਸੀ ਇਸ਼ਨਾਨ ਕੀਤੇ ਅਤੇ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਅਤੇ ਸ਼ਹਿਰ ਦੇ ਬਾਕੀ ਇਤਿਹਾਸਕ ਗੁਰਦੁਆਰਿਆਂ ਦੀ ਸਾਰੇ ਜਥੇ ਨੇ ਯਾਤਰਾ ਕੀਤੀ। 24 ਨੂੰ ਜਲ ਪਾਣੀ ਛੱਕ ਕੇ ਸੰਗਰਾਣਾ ਸਾਹਿਬ ਦੀ ਯਾਤਰਾ ਕਰਦੇ ਹੋਏ ਸ੍ਰੀ ਤਰਨ ਤਾਰਨ ਸਾਹਿਬ ਪੁੱਜੇ। 26 ਨੂੰ ਖਡੂਰ ਸਾਹਿਬ ਤੋਂ ਸ੍ਰੀ ਗੋਇੰਦਵਾਲ ਸਾਹਿਬ ਪੁੱਜੇ। ਰਾਤ ਨੂੰ ਸਿੰਘਾਂ ਨੇ ਸ੍ਰੀ ਜਪਜੀ ਸਾਹਿਬ ਦੇ 84 ਪਾਠ ਆਰੰਭ ਕੀਤੇ, ਸੁਬਾ ਭੋਗ ਪਾਏ। 27 ਅਪ੍ਰੈਲ ਤੋਂ 3 ਮਈ ਸਵੇਰ ਤੱਕ ਸੁਬਾ ਸ਼ਾਮ ਦੇ ਦੀਵਾਨਾਂ ਵਿੱਚ ਸ਼ਬਦ ਦੀ ਕਥਾ ਕਰਦੇ ਰਹੇ। ਇਹਨਾਂ ਦਿਨਾਂ ਵਿੱਚ ਸੰਤ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਮਹਾਂਪੁਰਸ਼ਾਂ ਨੇ ਵੀ ਦਰਸ਼ਨ ਦਿੱਤੇ। ਉਹਨਾਂ ਨਾਲ ਕਈ ਦਿਨ ਰਾਤ ਦੇ ਸਮੇਂ
ब्रह्म ज्ञान दी विचार हुंदी रही। तिन नू तीजे पहर जल पानी छक के कमर कसे ला के रात नू ठट्टा टिब्बा गुरद्वारा दमदमा साहिब बाबा बीर सिंह जी विखे पुजे। 14 मई तक जत्थे समेत उक्त स्थान पर ही रहे। दोनों समय अमृतमयी कथा सुना के संगतां नूं आत्मिक आनंद प्रदान करदे रहे। 7 तों 9 मई तक 3 दिन सालाना जोड़ मेला मनाया, जो हर साल बाबा वीर सिंह जी दे शहीदी दिवस दे तौर ते मनाया जांदा है। संत जगत सिंह जी ने जत्थे दी सेवा बड़े प्यार ते श्रद्धा नाल कीती। 13 मई नूं सैदपुर विखे भाई साहिब रागी ज्वाला सिंह जी दे उद्दम नाल भारी दीवान सजिया ते संतां दे आउण दी खुशी विच सिंघां ने कवितावां भी पढ़ियां। भाई साहिब जी ने अपने घर संतां दे चरण पवाए। दोनों समय दा जल पानी ते दोपहर दा प्रशादा रागी ज्वाला सिंह जी दे घर छकिया। शाम दा दीवान दमदमा साहिब आके कीता। 15 नूं संगोजले नगर पहुंचे। 21 नूं पंचम पातशाह जी दा शहीदी गुरपुरब मनाया। अखंड पाठां दे भोग पाए, कीर्तन होया, शहीदी प्रसंग सुनाया, कथा वख्यान ते कवितावां पढ़ियां गईयां, छबीलां लगियां, खुले लंगर वरते। 22 नूं कपूरथले पुज के रात रहे। 23 नूं कथा करके सुल्तानपुर लोधी गुरद्वारा बेर साहिब आके दर्शन कीते। सवेरे रेल गड्डी राही फिरोजपुर जा आराम कीता। 25 मई भाई की डरोली पुजे। शाम नूं कथा करके चाले पा के करतार सिंह प्रेमी दे पिंड लंगे आने जा आराम कीता। 26 मई तों 28 मई प्रेमी दे घर श्री अखंड पाठ कीता। 3 दिन कथा कीती। 29 मई पिंड आलम वाले लंगर छक के रात मोगे जा रहे। संत गुलाब सिंह जी घोलिए वालिया दे गुरद्वारे आनंद भवन विखे लंगर छक के रेल चढ़ के जगराऊं अगे पिंड अखाड़े रात कट्टी। अगले दिन पिंड कमालपुरे पुजे। 30 मई तों 26 जून तक दोनों टाइम कथा हुंदी अते भाई भगवान सिंह जी रागी रसीला कीर्तन करदे रहे। कथा कीर्तन गुरद्वारा पातशाही 10वीं विखे ही हुंदा रहा। 3 जून नूं श्रीमान संत प्रेम सिंह जी MLA मुराले वाले बेगोवाल चढ़ाई कर गए सी। 26 जून नूं पिंड रूमी दीवान करके रात पिंड अखाड़े आ गए। 27 नूं संतां दे घर श्री अखंड पाठ आरंभ कीता। 3 दिन कथा कीर्तन ज्ञानी रागी शेर सिंह कोकरी वाले करदे रहे। 3 जुलाई अखाड़े तों चल के रौली पुज्जे। 17 जुलाई तक कथा कीर्तन करदे होए 17 जुलाई तों 8 अगस्त तक पिंड मद्दो के गुरद्वारा गुरुसर पातशाही 6वीं विखे कथा कीर्तन ते सालाना जोड़ मेला होया। अमृत संचार दौरान 25 प्रेमियां ने अमृत छकिया। 5 तों 23 अगस्त तक पिंड दौदर विखे कथा कीर्तन दा प्रवाह चलिया। सेवा भाई पूर्ण सिंह ने कीती। संतां प्रसन्न हो के परिवार नूं आशीर्वाद दित्ती। 23 तों 30 तक पिंड सिंघां वाला कथा कीर्तन होए। 30 अगस्त तों 19 सितंबर तक सालाना जोड़ मेले ते पिंड भिंडर कलां विखे कथा कीर्तन राही दीवान कीते। अमृत संचार दौरान 45 प्रेमियां ने अमृत छकिया। श्री गुरु नानक प्रकाश दी कथा दा भोग पाया। श्री गुरप्रताप सूरज ग्रंथ दी संथा कथा आरंभ कीती। संत जी 5 सिंघां नूं लै के लम्मे जट्टपुरे पुज्जे। 3 दिन कथा कीर्तन होया, फिर वापस पिंडरी पुज गए। गंगा नगर
1950 ਈਸਵੀ ਨੂੰ ਪਿੰਡਰਾਂ ਤੋਂ ਜਥੇ ਸਮੇਤ ਸੰਤ ਜੀ ਗੰਗਾਨਗਰ ਪੁੱਜ ਗਏ। 23 ਸਤੰਬਰ ਤੋਂ 10 ਨਵੰਬਰ ਤੱਕ ਗੰਗਾਨਗਰ ਹੀ ਰਹੇ। ਸੁਬਾ ਦੀ ਕਥਾ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਹੁੰਦੀ ਤੇ ਸ਼ਾਮ ਨੂੰ ਸਰਦਾਰ ਜਵਾਹਰ ਸਿੰਘ ਜੀ ਦੇ ਬਾਗ 5 ਜੈਡ ਵਿਖੇ ਹੁੰਦੀ ਸੀ। ਕਲਕੱਤੇ ਦੀਆਂ ਸੰਗਤਾਂ ਕਈ ਵਾਰ ਮੰਗ ਕਰਦੀਆਂ ਸਨ ਕਿ ਸੰਤ ਜੀ ਜੇ ਜਥੇ ਸਮੇਤ ਨਹੀਂ ਤਾਂ ਘੱਟੋ ਘੱਟ ਕਿਸੇ ਖਾਸ ਗੁਰਪੁਰਬ ਸਮਾਗਮ ਸਮੇਂ ਕੀਰਤਨੀ ਰਾਗੀ ਜਥੇ ਸਮੇਤ ਕੁਝ ਦਿਨਾਂ ਲਈ ਜ਼ਰੂਰ ਦਰਸ਼ਨ ਦੇਣ। ਆਪਣੀ ਪਵਿੱਤਰ ਅਤੇ ਮਿੱਠੀ ਰਚਨਾ ਰਾਹੀਂ ਅੰਮ੍ਰਿਤ ਰੂਪ ਗੁਰਬਾਣੀ ਦੇ ਸ਼ਬਦਾਂ ਦੀ ਰਸਮਈ ਕਥਾ ਸੁਣਾ ਕੇ ਪੰਜਾਬ ਤੋਂ ਦੂਰ ਬੈਠੀਆਂ ਕਲਕੱਤੇ ਦੀਆਂ ਸੰਗਤਾਂ ਨੂੰ ਗੁਰੂ ਨਾਲ ਜੋੜਨ। ਪਿਛਲੇ ਕਈ ਸਾਲਾਂ ਤੋਂ ਗੱਲਬਾਤ ਚੱਲ ਰਹੀ ਸੀ ਜਿਸ ਅਨੁਸਾਰ ਪਿਛਲੇ 8 ਤੋਂ 24 ਨਵੰਬਰ ਤੱਕ ਗੁਰਦੁਆਰਾ ਜਗਤ ਸੁਧਾਰ ਵਿਖੇ ਕਥਾ ਸੁਣਾ ਕੇ ਨਿਹਾਲ ਕਰ ਆਏ ਸਨ। ਇਸ ਵਾਰ ਫਿਰ ਦੁਬਾਰਾ ਫਤਿਹਗੜ੍ਹ ਨੇੜੇ ਪਿੰਡਰਾਂ ਦਾ ਇੱਕ ਪ੍ਰੇਮੀ ਸਿੰਘ ਭਾਈ ਮੋਹਨ ਸਿੰਘ ਕਲਕੱਤੇ ਵਾਲਾ ਨੂੰ ਕਲਕੱਤੇ ਦੀਆਂ ਸੰਗਤਾਂ ਨੇ ਮਤਾ ਕਰਕੇ ਤੇ ਕਿਰਾਇਆ ਦੇ ਕੇ ਸੰਤਾਂ ਨੂੰ ਲਿਆਉਣ ਵਾਸਤੇ 27 ਭਾਦਰੋਂ ਦੇ ਜੋੜ ਮੇਲੇ ਤੇ ਭੇਜਿਆ ਹੋਇਆ ਸੀ। ਸੰਤਾਂ ਨੇ ਕਿਹਾ ਕਿ ਅਸੀਂ ਜਥੇ ਨੂੰ ਛੱਡ ਕੇ ਨਹੀਂ ਜਾ ਸਕਦੇ, ਪਰ ਉਹ ਹੱਠ ਕਰਕੇ ਗੰਗਾ ਨਗਰ ਜਥੇ ਦੇ ਨਾਲ ਹੀ ਰਿਹਾ ਤੇ ਕਹਿੰਦਾ ਰਿਹਾ ਕਿ ਜਦ ਆਪ ਚੱਲੋਗੇ ਤਾਂ ਹੀ ਮੈਂ ਕਲਕੱਤੇ ਜਾਵਾਂਗਾ, ਨਹੀਂ ਤਾਂ ਇੱਥੇ ਤੁਹਾਡੇ ਨਾਲ ਹੀ ਰਹਾਂਗਾ। ਅਖੀਰ 1950 ਈਸਵੀ ਦੇ ਕੱਤਕ ਪੁੰਨਿਆ ਵਾਲੇ ਗੁਰਪੁਰਬ ਤੇ ਸੰਤਾਂ ਨੇ ਜਾਣਾ ਮੰਨ ਲਿਆ। ਇਉਂ ਗੰਗਾਨਗਰ ਤੋਂ 10 ਨਵੰਬਰ ਨੂੰ 12 ਕੋ ਸਿੰਘਾਂ ਸਮੇਤ ਸੰਤ ਰੇਲ ਰਾਹੀਂ ਦਿੱਲੀ ਤੋਂ ਕਾਨਪੁਰ ਤੇ ਪਟਨਾ ਸਾਹਿਬ ਦੀ ਯਾਤਰਾ ਕਰਦੇ ਹੋਏ 14 ਨਵੰਬਰ ਨੂੰ ਕਲਕੱਤੇ ਪਹੁੰਚ ਗਏ, ਜਿਨ੍ਹਾਂ ਵਿੱਚ ਜਥੇਦਾਰ ਕਪੂਰ ਸਿੰਘ, ਗਿਆਨੀ ਸ਼ੇਰ ਸਿੰਘ ਰਾਗੀ, ਗਿਆਨੀ ਭਗਵਾਨ ਸਿੰਘ ਮਾੜੀ ਮੇਘਾ ਤੇ ਛੋਟੇ ਭੁਜੰਗੀ ਭਾਈ ਭਗਵਾਨ ਸਿੰਘ, ਕਰਮ ਸਿੰਘ, ਕਰਤਾਰ ਸਿੰਘ, ਬਚਿੱਤਰ ਸਿੰਘ ਰਾਗੀ, ਈਸ਼ਰ ਸਿੰਘ, ਬਲਵੰਤ ਸਿੰਘ ਜੋਗਾ ਤੇ ਸੱਜਣ ਸਿੰਘ ਗੜਵਈ, ਕਰਮ ਸਿੰਘ ਅਭਿਆਸੀ, ਗ੍ਰੰਥੀ ਸੰਤ ਪ੍ਰਤਾਪ ਸਿੰਘ ਜੀ ਲੰਗੇਆਣਾ ਆਦਿ ਸਿੰਘ ਸ਼ਾਮਲ ਸਨ। 24 ਨਵੰਬਰ ਤੋਂ 1 ਦਸੰਬਰ ਤੱਕ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਬੜੀ ਧੂਮ ਧਾਮ ਨਾਲ ਗੁਰਪੁਰਬ ਮਨਾਇਆ। ਸਿੰਘ ਸਭਾ ਜਗਤ ਸੁਧਾਰ ਵਿਖੇ ਅਤੇ ਹੋਰ ਸ਼ਹਿਰ ਦੇ ਅੱਡ ਅੱਡ ਗੁਰਦੁਆਰਿਆਂ ਵਿੱਚ ਅੰਮ੍ਰਿਤ ਕਥਾ ਰਾਹੀਂ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਦੇ ਰਹੇ। ਜਦ 1 ਦਸੰਬਰ ਦੀ ਸ਼ਾਮ ਨੂੰ ਵਾਪਸੀ ਲਈ ਟਿਕਟਾਂ ਮੰਗਵਾ ਲਈਆਂ ਸਨ ਤੇ ਇੱਕ ਘਰ ਵਿੱਚ ਪ੍ਰਸ਼ਾਦਾ ਛਕ ਰਹੇ ਸਨ, ਤਦ ਗੁਰਦੁਆਰੇ ਸਾਹਿਬ ਦੇ ਪ੍ਰਬੰਧਕਾਂ ਤੇ ਹੋਰ ਮੁਖੀ ਸੱਜਣਾਂ ਨੇ ਆ ਕੇ ਬੇਨਤੀ ਕੀਤੀ ਕਿ ਗੁਰਮੁਖ ਸੰਤ ਜਨੋ, ਸਾਡੀ ਇੱਕ ਬੇਨਤੀ ਜ਼ਰੂਰ ਪ੍ਰਵਾਨ ਕਰੋ ਕਿ ਜਥੇ ਸਮੇਤ ਕੁਝ ਮਹੀਨਿਆਂ ਦਾ ਪ੍ਰੋਗਰਾਮ ਕਲਕੱਤੇ ਦੀਆਂ ਸੰਗਤਾਂ ਨੂੰ ਬਖਸ਼ੋ। ਉਹ ਇਸ ਲਈ ਕਿ ਇੱਕ ਤਾਂ ਸੰਗਤਾਂ ਗੁਰਬਾਣੀ ਦੀ ਕਥਾ ਅਤੇ ਕੀਰਤਨ ਸੁਣ ਕੇ ਆਪਣੀਆਂ ਸੁਰਤਾਂ ਨੂੰ ਅਗੰਮੀ ਰੰਗ ਵਿੱਚ ਰੰਗ ਸਕਣਗੀਆਂ, ਦੂਜਾ ਇਹ ਕਿ ਜਦ ਇਸ ਗੁਰਦੁਆਰੇ ਸਾਹਿਬ ਦਾ ਨੀਂਹ ਪੱਥਰ 1922 ਈਸਵੀ ਵਿੱਚ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਦੇ ਉੱਤਰਾਧਿਕਾਰੀ ਸੰਤ ਬਾਬਾ ਬਿਸ਼ਨ ਸਿੰਘ ਜੀ ਕਾਂਝਲੇ ਵਾਲਿਆਂ ਨੇ ਪੰਜਾਂ ਪਿਆਰਿਆਂ ਦੇ ਰੂਪ ਵਿੱਚ ਰੱਖਿਆ ਸੀ ਤਾਂ ਸੰਗਤ ਵੱਲੋਂ ਉਹਨਾਂ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕੀਤੀ ਸੀ ਕਿ ਹੇ ਸ਼ਹਿਨਸ਼ਾਹ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਆਪ ਦੇ ਚਰਨਾਂ ਦੀ ਛੂਹ ਨਾਲ ਪਵਿੱਤਰ ਹੋਈ ਇਹ ਧਰਤੀ ਜਿੱਥੇ ਆਪ
जगत सुधार हित आवे सो आप दी यादगार विच सुंदर आलीशान गुरुद्वारा साहिब उसारन हित संगतां नीह पत्थर रख रहियां हन अते संगतां अरदास करदियां हन कि इस इमारत दे संपूर्ण होण ते संगतां वल्लों गुरु महाराज जी दे शुकराने वजों 101 अखंड पाठ लगातार करवाए जाणगे। पर महाराज जी 28 साल हो गए हन कि संगत अपना कीता प्राण पूरा नहीं कर सकी। असी प्रबंधक पहला खर्च का अनुमान लाउंदे हाँ तां डर जांदे हाँ कि इना खर्च कित्थों करांगे। जे आप बख्शिश करो तां जथे समेत इत्थे रह के 101 अखंड पाठ अपनी निगरानी च करवा के संगतां अते गुरु दियां खुशियां प्राप्त करो ते उहनां खुशियां नूं संगत विच वी वंडो। प्रबंधकां दी बड़ी अधीनगी सहित शरदा ते निम्रता नाल कीती बेनती सुन के आप द्रव गए ते भाई हजूरा सिंह, संत मस्तान सिंह, ज्ञानी करनैल सिंह अते भाई मोहन सिंह फतेहगढ़ दे बहुता कहण ते मन गए ते कहा कि किराया भेज के जत्थे नूं इत्थे बुलवा लवो। उसे वेले प्रबंधकां वल्लों 2100 रुपए दे के ज्ञानी भगवान सिंह जी माड़ी मेघा समेत 5 सिंघां नूं संतां वल्लों गंगा नगर भेजिया। ज्ञानी शेर सिंह दा जत्था इन्हां 5 सिंघां विच शामिल सी। संतां दे हुक्म अनुसार जथे दे मुखी ज्ञानी भगवान सिंह 6 दसंबर नूं जत्था लै के कलकत्ते पुज गए सन। 101 अखंड पाठां दी लड़ी आरंभ। 10 दसंबर नूं सुबह दे दीवान उपरंत पहले अखंड पाठ दे आरंभ दी अरदास सत्कारयोग संतां ने आप प्रेम विच भेज के अजिही कीती के संगतां दे नेत्रां चों जल दे झरने झरन लगे। अरदास उपरंत पाठ भी संतां दी रसना नाल ही आरंभ कीता गया। संगतां च भारी उत्साह सी। 11 दसंबर नूं दूजा अखंड पाठ आरंभ कर दिता। 12 नूं पहले अखंड पाठ दा भोग ते 3 अखंड पाठ आरंभ होए। अगों हर रोज 3 अखंड पाठ आरंभ हुंदे, तिन्हां दा मद्ध आउंदा अते तिन्हां दे हर रोज भोग पैंदे। हर रोज दोनों टाइम कीर्तन उपरंत संत कथा राहीं संगतां नूं किरतार्थ करदे। इन्हां अखंड पाठां दे दौरान 27 दसंबर नूं प्रसिद्ध कीर्तनीए बाबा ज्वाला सिंह जी सैदपुर अते भाई संता सिंह जी दिल्ली वाले रसीले कीर्तनीए भी महापुरखां दी प्यार भरी शख्सियत दी खिच दे खिचे होए कलकत्ते पुज्जे ते गुरबाणी दे अमृत कीर्तन द्वारा संगतां नूं निहाल करदे रहे अते आप संतां दी रसना तों कथा दा संगतां समेत आनंद माणदे रहे। निरंजन सिंह तालब। पहलां तां प्रबंधक इस गल्लों डरदे सन कि अखंड पाठां दा खर्च कित्थों पूरा करांगे ते हुण संतां दे आउण ते सरदार निरंजन सिंह तालब देश दर्पण वाले कहण लगे कि 150 सिंघां दा खर्च कित्थों देओगे। जिहड़े सिंह संतां दी अगम्मी शक्ति तों वाकफ सन उहनां कहा सारे कार्ज गुरु कृपा नाल आपे पूरे हो जाणगे। जत्थे समेत संतां दे सुंदर दर्शन रसना तों मिठे बोल ते गुरबाणी दी कथा दे अकह रस दा अजिहा जादू वर्गा असर होया कि संगतां वल्लों दुध, घिओ, खंड, आटा आदि रसदां दे ढेर लग गए। जत्थे दे सिंघां दे लंगर दे सारे दिन बुक हो गए।
प्रबंधकां ने एक अखंड पाठ की भेटा 251 रुपए मुकर्र कर दिती। 5 दिनों विच सारे पाठ बुक हो गए। जद तालब साहिब नूं इन्हां सारियां गल्लां दा पता लगा तां संतां दे चरणां ते आ के सिर रख दिता ते यारो यार रोण लग पिया। कहा, जी मैनू मुआफ कर दियो। संतां कहा, भाई की गल है, असी तां तैनू कुछ नहीं कहा। उस आखिया, महाराज मैं प्रबंधकां विच हां, पहला भी मैं तुहानू जथे समेत लियाउण दी विरोधता कीती ते कहा सी कि इन्ने जथे दा खर्चा तुसी कित्थों देओगे, पर महाराज तुहाडे चरण पैण दी देर ही सी कि कलकत्ते दियां संगतां चुंबक पत्थर वांग अपने आप खिचियां आ रहियां हन। किसे दे हाथ विच दुध दी बाल्टी है, कोई आटे दी बोरी चुक्की आउंदा है, किसे दे कोल घ्यो दा पीपा है, कोई अपनी गड्डी ते कई मन सब्जी लई आउंदा है। अखंड पाठ सारे बुक हो गए हन। 25,000 तों उपर माया जमा हो गई है। रोजाना दी संगत दी आमद वधन नाल गोलकां भरी जा रहियां हन। सिंघां दे लंगर दे प्रेमियां नूं वारी नहीं लभदी ते दानी सज्जन धड़ा धड़ माया जमा करवा रहे हन। यह आप दी अगमी शक्ति दा प्रतख नजारा वेख के मैं अपने वल्लों कीती गुस्ताखी ते भारी भुल दा पश्चाताप करन अते मुआफी मंगण लई हाजिर होया हाँ। संतां ने बड़े प्यार निम्रता ते दरवे हुए मन नाल फरमाया, भाई यह गुरु महाराज सतगुरां दी अमृत बाणी दी बख्शिश ते गुरु की साध संगत दियां बरकतां हन। मैं बेचारा की टिकाउण हां, साध संगत दया करके मेरे वर्गे ने माणे ते नेताणे नूं वी निवाज रही है। संतां दे अजिहे निम्रता भरे बचन सुन के ओह हक्का बक्का रह गया ते संतां दियां खुशियां लै के अपना मन हौला करके वापस मुड़िया ते अपने साथी प्रबंधकां नूं कहण लगा कि मैं जिंदगी च पूर्ण संत संत बाबा अतर सिंह मस्तुआने वालियां दे दर्शन कीते सन, जां अज इहनां दे दर्शन ते बचना चों पूर्ण संत पूर्ण गुरसिख ते सही खालसे दे मैनूं दर्शन होए हन। मेरा मैला मन उज्जल हो गया है, सड़दा बलदा ते तपदा हिरदा ठंडा हो गया है ते हंकारी मन निम्रता दे घर विच पुज गया है। फिर अगले दिन स्टेज ते कहा कि कलकत्ते दियां संगतां दे बहुत उत्तम भाग हन कि जिन्हां नूं अजिहे महापुरखां दे दर्शन करन, अमृतमई गुरबाणी दी मनोहर कथा सुनन ते तन मन धन नाल सेवा करन दा शुभ अवसर प्राप्त होया है। 50वां साल सन 1951 ईस्वी अखंड पाठां दे भोग दा समागम। अखीर च 12 जनवरी 1951 ईस्वी वाले दिन एक ही अखंड पाठ रखिया गया, जिस दा भोग दसम पातशाह जी दे अवतार गुरपुरब पोह सुदी सतवीं 14 जनवरी मुताबिक 2007 बिक्रमी माघ दी संगरांद ऐतवार वाले दिन पाया गया। समाप्ति दी अरदास सतिकार योग संत जी ने आप कीती ते महावाक भी आप ने ही लिया। महावाक आया, धनासरी महला तीजा, घर दूजा चहो पदे, एक ओंकार सतगुर प्रसाद, एहो धन अखुट नाने खुटै ना जाए, पूरै सतगुर दिया दिखाए। इस महावाक दी संतां ने बड़े रस भिन्ने ते भावपूर्त शब्दां विच कथा कीती। उपरंत 12 माह माझ बाणी चों माघ दे महीने दी कथा कीती, जिस दा
ਸੰਗਤਾਂ ਉੱਪਰ ਭਾਰੀ ਪ੍ਰਭਾਵ ਪਿਆ। ਸੰਗਤਾਂ ਦੇ ਮਨ ਗੁਰੂ ਚਰਨਾਂ ਨਾਲ ਜੁੜ ਗਏ। ਉਹ ਅਕਹਿ ਰਸ ਆਇਆ ਜੋ ਬਿਆਨ ਨਹੀਂ ਕੀਤਾ ਜਾ ਸਕਦਾ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ, ਵਾਲੀ ਅਵਸਥਾ ਸਭ ਤੇ ਵਾਪਰੀ ਹੋਈ ਪ੍ਰਤੱਖ ਦਿਸ ਰਹੀ ਸੀ। ਸੰਤ ਜੀ ਨੇ ਦਸਮ ਪਾਤਸ਼ਾਹ ਜੀ ਦੇ ਮਹਾਨ ਪਰ ਉਪਕਾਰਾਂ ਤੇ ਰੌਸ਼ਨੀ ਪਾਈ ਤੇ ਸੰਗਤਾਂ ਨੂੰ ਦਸਮ ਪਾਤਸ਼ਾਹ ਜੀ ਦੇ ਅਵਤਾਰ ਪੁਰਬ ਦੀਆਂ ਵਧਾਈਆਂ ਦਿੱਤੀਆਂ। ਇਸ ਮੌਕੇ ਤੇ ਮਹਾਰਾਜਾ ਪਟਿਆਲਾ ਯਾਦਵਿੰਦਰ ਸਿੰਘ ਤੇ ਗਵਰਨਰ ਬੰਗਾਲ ਵੀ ਹਾਜ਼ਰ ਸਨ। ਉਹਨਾਂ ਨੇ ਵੀ ਕਲਗੀਧਾਰੇ ਪਾਤਸ਼ਾਹ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਤੇ ਅਵਤਾਰ ਗੁਰਪੁਰਬ ਦੀਆਂ ਵਧਾਈਆਂ ਦਿੱਤੀਆਂ। ਉਸ ਮਹਾਨ ਸਮਾਗਮ ਸਮੇਂ ਸੰਗਤਾਂ ਦੀ ਹਾਜ਼ਰੀ, ਉਤਸ਼ਾਹ, ਸ਼ਰਧਾ, ਪਿਆਰ ਤੇ ਸੇਵਾ ਦਾ ਅੰਦਾਜ਼ਾ ਨਹੀਂ ਸੀ ਲਾਇਆ ਜਾ ਸਕਦਾ। ਸੰਗਤਾਂ ਦੇ ਭਾਰੀ ਇਕੱਠ ਨੂੰ ਵੇਖ ਕੇ ਇਉਂ ਜਾਪਦਾ ਸੀ ਕਿ ਸਾਰੇ ਹੀ ਪੰਜਾਬ ਦੇ ਸਿੱਖ ਇੱਥੇ ਆ ਇਕੱਠੇ ਹੋਏ ਹਨ। ਉਸੇ ਦਿਨ ਸ਼ਾਮ ਨੂੰ ਭਾਰੀ ਅੰਮ੍ਰਿਤ ਸੰਚਾਰ ਹੋਇਆ, ਜਿਸ ਵਿੱਚ ਬੇਅੰਤ ਮਾਈ ਭਾਈ ਅੰਮ੍ਰਿਤ ਪਾਨ ਕਰਕੇ ਗੁਰੂ ਕੇ ਜਹਾਜੇ ਚੜ੍ਹੇ। ਸੰਤਾਂ ਨੂੰ ਸਿਰੋ ਪਾਓ ਤੇ ਮਾਨ ਪੱਤਰ। ਅਕਾਲੀ ਦਲ ਬੰਗਾਲ ਵੱਲੋਂ ਸੰਤ ਜੀ ਨੂੰ ਮਾਨ ਪੱਤਰ ਪੜ੍ਹ ਕੇ ਭੇਟ ਕੀਤਾ। ਸ੍ਰੀ ਗੁਰੂ ਸਿੰਘ ਸਭਾ ਕਲਕੱਤਾ ਵੱਲੋਂ ਇੱਕ ਸੁਨਹਿਰੀ ਮੁੱਠ ਵਾਲੀ ਕੀਮਤੀ ਤੇ ਸੁੰਦਰ ਸ੍ਰੀ ਸਾਹਿਬ ਭਾਵ ਕਿਰਪਾਨ ਦੁਸ਼ਾਲਾ ਤੇ 25,000 ਨਕਦ ਮਾਇਆ ਭੇਟ ਕੀਤੀ ਅਤੇ ਸੰਤਾਂ ਦੀ ਉਦਾਰਤਾ, ਵਿਦਵਤਾ, ਤਿਆਗ, ਨਿਰਮਾਣਤਾ, ਪਰ ਉਪਕਾਰ, ਸਾਦਾ ਜੀਵਨ, ਸਿੱਖ ਧਰਮ ਤੇ ਪੰਥ ਲਈ ਕੀਤੀ ਜਾ ਰਹੀ ਨਿਸ਼ਕਾਮ ਸੇਵਾ ਆਦਿ ਅਤੇ ਜੀਵਨ ਦੇ ਹੋਰ ਅਨੇਕਾਂ ਪੱਖਾਂ ਤੇ ਭਾਸ਼ਣ ਹੋਏ ਤੇ ਕਵਿਤਾਵਾਂ ਪੜ੍ਹੀਆਂ ਗਈਆਂ। ਸ਼ਹਿਰ ਦੀਆਂ ਸੰਗਤਾਂ ਤੇ ਪ੍ਰਬੰਧਕਾਂ ਨੇ ਜਥੇ ਦੇ ਸਿੰਘਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਦੇ ਪੂਰਨ ਸਹਿਯੋਗ ਸਦਕਾ ਸ੍ਰੀ ਅਖੰਡ ਪਾਠ ਸਾਹਿਬ ਨਿਰਵਿਘਨ ਸੰਪੂਰਨ ਹੋਏ। ਸੰਤ ਜੀ ਨੇ ਸਿਰੋ ਪਾਉ ਸੀਸ ਤੇ ਰੱਖ ਲਿਆ ਤੇ ਸ੍ਰੀ ਸਾਹਿਬ ਵੀ ਲੈ ਲਈ, ਪਰ ਪ੍ਰਬੰਧਕਾਂ ਵੱਲੋਂ ਦਿੱਤੀ ਨਕਦ ਮਾਇਆ ਵਾਪਸ ਕਰ ਦਿੱਤੀ। ਪ੍ਰਬੰਧਕਾਂ ਨੇ ਕਿਹਾ, ਜੀ ਅਸੀਂ ਇਹ ਮਾਇਆ ਆਪਣੇ ਕੋਲੋਂ ਜਾਂ ਗੁਰਦੁਆਰੇ ਦੇ ਫੰਡ ਚੋਂ ਭਾਵ ਗੁਰੂ ਕੀ ਗੋਲਕ ਚੋਂ ਨਹੀਂ ਦਿੱਤੀ, ਇਹ ਤਾਂ ਅਖੰਡ ਪਾਠਾਂ ਚੋਂ ਬਚੀ ਹੋਈ ਮਾਇਆ ਹੈ, ਇਸ ਤੇ ਤੁਹਾਡਾ ਹੀ ਹੱਕ ਹੈ, ਪਾਠੀਆਂ ਦੀ ਭੇਟਾ ਹੀ ਸਮਝ ਲਓ। ਤਾਂ ਸੰਤਾਂ ਨੇ ਕਿਹਾ ਕਿ ਇਸ ਜਥੇ ਦੇ ਸਾਰੇ ਸਿੰਘ ਮੇਰੇ ਸਮੇਤ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਕੀ ਸੰਗਤ ਦੀ ਭੇਟਾ ਚੜ੍ਹੇ ਹੋਏ ਹਨ। ਗੁਰੂ ਦੀ ਪੰਥ ਦੀ, ਗੁਰੂ ਅਸਥਾਨਾਂ ਦੀ, ਸੰਗਤਾਂ ਦੀ ਸੇਵਾ ਕਰਨਾ ਸਾਡਾ ਫਰਜ਼ ਹੈ। ਸਾਨੂੰ ਜਿੰਨੀ ਲੋੜ ਹੁੰਦੀ ਹੈ ਉਨੀ ਕਮਾਇਆ ਸੰਗਤਾਂ ਸਾਨੂੰ ਬਿਨਾਂ ਮੰਗਿਆਂ ਦੇਈ ਜਾਂਦੀਆਂ ਹਨ। ਸੰਗਤ ਤੇ ਪ੍ਰਬੰਧਕਾਂ ਦੇ ਬਹੁਤ ਜ਼ੋਰ ਦੇਣ ਤੇ ਸੰਤ ਜੀ ਨੇ ਕਿਹਾ ਕਿ ਇਸ ਮਾਇਆ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਵਿਰਾਜਮਾਨ ਹੋਣ ਵਾਲਾ ਸੁੰਦਰ ਕਮਰਾ ਬਣਾ ਦਿਓ। ਜੇ ਮਾਇਆ ਘਟੇਗੀ ਤਾਂ ਅਸੀਂ ਹੋਰ ਭੇਜ ਦਿਆਂਗੇ। ਸੰਤਾਂ ਦੇ ਇਸ ਤਿਆਗ ਸੰਬੰਧੀ ਪ੍ਰਬੰਧਕਾਂ ਨੇ ਸੰਗਤ ਵਿੱਚ ਕਿਹਾ, ਸਾਧ ਸੰਗਤ ਜੀ, ਕਲਕੱਤੇ 'ਚ ਰਾਗੀ ਢਾਡੀ ਪ੍ਰਚਾਰਕ ਲੀਡਰ ਤੇ ਸੰਤ ਆਉਂਦੇ ਹਨ ਤੇ ਮਾਇਆ ਉਗਰਾਹ ਕੇ ਇਕੱਠੀ ਕਰਕੇ ਪੰਜਾਬ ਲੈ ਜਾਂਦੇ ਹਨ, ਪਰ ਇਹ ਮਹਾਂਪੁਰਖ ਪਹਿਲੇ ਸੰਤ ਹਨ ਜਿਹੜੇ ਸਾਡੇ 22 ਸਾਲਾਂ ਦੇ ਅਟਕੇ ਹੋਏ 101 ਸ੍ਰੀ ਅਖੰਡ ਪਾਠ ਸਾਹਿਬ ਮੁਫਤ ਕਰਕੇ ਸਾਡੇ ਸਿਰ ਤੋਂ ਭਾਰ ਲਾਹ ਚੱਲੇ ਹਨ ਤੇ ਨਾਲੇ 25,000 ਰੁਪਏ ਸਾਨੂੰ ਇਕੱਠੇ ਕਰਕੇ ਵੀ ਦੇ ਚੱਲੇ ਹਨ। ਅਸੀਂ ਇਹਨਾਂ ਦਾ ਕਿੰਨਾ ਕੁ ਧੰਨਵਾਦ ਕਰੀਏ? ਜਿੰਨਾ ਵੀ ਧੰਨਵਾਦ ਕਰੀਏ ਓਨਾ ਹੀ ਥੋੜਾ ਹੈ। ਪ੍ਰਬੰਧਕਾਂ ਤੇ ਸੰਗਤਾਂ ਨੇ ਸੰਤ ਜੀ ਨੂੰ ਫਿਰ ਸਮਾਂ ਮਿਲਣ ਤੇ ਜ਼ਰੂਰ ਹੀ ਦਰਸ਼ਨ ਦੇਣ ਲਈ ਬੇਨਤੀ ਕੀਤੀ। ਸਿੰਘਾਂ ਨੂੰ ਕਲਕੱਤਾ ਵਿਖਾਇਆ। ਪ੍ਰੇਮੀਆਂ ਨੇ ਗੱਡੀਆਂ ਤੇ ਲੈ ਜਾ ਕੇ
ਸਿੰਘਾਂ ਨੂੰ ਚਿੜੀਆ ਘਰ, ਅਜਾਇਬ ਘਰ, ਗੁਰਦੁਆਰਾ, ਬੜੀ ਸਿੱਖ ਸੰਗਤ, ਗੁਰਦੁਆਰਾ, ਬਾਗਮਰੀ, ਜੈਨ ਟੈਂਪਲ, ਬਾਲੀ ਬ੍ਰਿਜ, ਬਲੂਰ ਮੱਠ, ਕੰਪਨੀ ਬਾਗ, ਵਿਕਟੋਰੀਆ ਹਵਾਈ ਜਹਾਜ਼ਾਂ ਦਾ ਅੱਡਾ, ਗਾਂਧੀ ਘਾਟ ਆਦਿ ਇਤਿਹਾਸਿਕ ਸੁੰਦਰ ਤੇ ਵੇਖਣ ਯੋਗ ਥਾਵਾਂ ਵਿਖਾਈਆਂ ਤੇ ਸਿੰਘਾਂ ਦੀਆਂ ਫੋਟੋਆਂ ਲਈਆਂ। ਜਥੇ ਦੀ ਸੇਵਾ ਅਖੰਡ ਪਾਠਾਂ ਦੇ ਦੌਰਾਨ ਸ਼ਹਿਰ ਦੇ ਪ੍ਰੇਮੀ ਸੱਜਣਾਂ ਵੱਲੋਂ ਸਿੰਘਾਂ ਨੂੰ ਘੜੀਆਂ, ਕੰਬਲ ਤੇ ਕੱਪੜੇ ਇੰਨੇ ਭੇਟ ਕੀਤੇ ਕਿ ਹੱਦ ਹੀ ਹੋ ਗਈ। ਸੰਤਾਂ ਨੇ ਪ੍ਰੇਮੀਆਂ ਨੂੰ ਕਹਿ ਕੇ ਹਟਾਇਆ। ਜੋ ਸੇਵਾ ਖਾਣ ਪਾਣ, ਆਰਾਮ, ਇਸ਼ਨਾਨ ਤੇ ਮਾਨ ਆਦਰ ਰਾਹੀਂ ਜਥੇ ਦੀ ਸੰਗਤ ਨੇ ਕੀਤੀ, ਉਹ ਆਪਣੇ ਆਪ ਵਿੱਚ ਇੱਕ ਮਿਸਾਲ ਸੀ। ਇਹ ਮਾਣਯੋਗ ਸੰਤਾਂ ਦੀ ਮਿਕਨਾਤੀਸੀ ਸ਼ਖਸੀਅਤ ਦਾ ਹੀ ਇੱਕ ਕ੍ਰਿਸ਼ਮਾ ਸੀ। ਜਿਨ੍ਹਾਂ ਨੇ ਕਲਕੱਤੇ ਦਾ ਇਹ ਦ੍ਰਿਸ਼ ਦੇਖਿਆ, ਉਹ ਉਸ ਅਲੌਕਿਕ ਦ੍ਰਿਸ਼ ਨੂੰ ਬਿਆਨ ਕਰਦੇ ਥੱਕਦੇ ਨਹੀਂ। ਸਮਝੌਤਾ ਕਰਵਾਉਣਾ, ਸ਼੍ਰੀ ਗੁਰੂ ਸਿੰਘ ਸਭਾ ਕਲਕੱਤਾ ਅਤੇ ਅਕਾਲੀ ਦਲ ਸੂਬਾ ਬੰਗਾਲ ਨਾਮ ਦੀਆਂ ਉਪਰੋਕਤ ਦੋ ਹੀ ਮੁੱਖ ਸਿੱਖ ਸੰਸਥਾਵਾਂ ਵਿੱਚ ਕਾਫੀ ਸਮੇਂ ਤੋਂ ਆਪਸੀ ਮਤਭੇਦ ਚੱਲੇ ਆ ਰਹੇ ਸਨ, ਜਿਸ ਕਰਕੇ ਬਹੁਤ ਸਾਰੇ ਪੰਥਕ ਕਾਰਜਾਂ ਵਿੱਚ ਵਿਘਨ ਪੈ ਰਹੇ ਸਨ। ਦੋਹਾਂ ਸੰਸਥਾਵਾਂ ਦੇ ਮੁਖੀਆਂ ਨੂੰ 20 ਜਨਵਰੀ ਸ਼ਨੀਵਾਰ ਵਾਲੇ ਦਿਨ ਸੰਤ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੁਲਾ ਕੇ ਪੰਜਾਂ ਪਿਆਰਿਆਂ ਦੇ ਪੇਸ਼ ਕੀਤਾ। ਪੰਜ ਪਿਆਰੇ ਸਨ। ਸਭ ਤੋਂ ਪਹਿਲਾਂ ਨੰਬਰ 1 ਤੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ, ਦੂਸਰੇ ਸੰਤ ਹਜੂਰਾ ਸਿੰਘ ਜੀ, ਤੀਸਰੇ ਸੰਤ ਮਸਤਾਨ ਸਿੰਘ ਜੀ, ਚੌਥੇ ਸੰਤ ਰਣ ਸਿੰਘ ਜੀ, ਪੰਜਵੇਂ ਜਥੇਦਾਰ ਬਲਵੰਤ ਸਿੰਘ ਜੀ। ਦੋਹਾਂ ਧਿਰਾਂ ਤੋਂ ਪੰਜ ਪਿਆਰਿਆਂ ਦੇ ਫੈਸਲੇ ਦਾ ਪਾਬੰਦ ਹੋਣ ਦਾ ਪ੍ਰਣ ਲੈ ਲਿਆ। ਪੰਜ ਪਿਆਰਿਆਂ ਨੇ ਜੋ ਫੈਸਲਾ ਕੀਤਾ ਉਸ ਤੇ ਸਾਰਿਆਂ ਨੇ ਫੁੱਲ ਚੜਾਏ ਤੇ ਸਮਝੌਤੇ ਦਾ ਅਰਦਾਸਾ ਸੰਤਾਂ ਨੇ ਆਪ ਸੋਧਿਆ। ਦੋਹਾਂ ਧਿਰਾਂ ਦੀਆਂ ਆਪੋ ਵਿੱਚ ਜੱਫੀਆਂ ਪਵਾ ਦਿੱਤੀਆਂ। ਆਪਸੀ ਤਲਖੀ ਖਤਮ ਹੋ ਗਈ। ਸਾਰੇ ਸ਼ਹਿਰ ਦੀਆਂ ਸਿੱਖ ਸੰਗਤਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਇਸ ਸਮਝੌਤੇ ਕਾਰਨ ਸੰਤਾਂ ਦੀ ਸ਼ਹਿਰ ਅੰਦਰ ਘਰ ਘਰ 'ਚ ਭਾਰੀ ਪ੍ਰਸ਼ੰਸਾ ਹੋਈ। ਦੋਹਾਂ ਧਿਰਾਂ ਨੇ ਸੰਤਾਂ ਦੀ ਪ੍ਰਸ਼ੰਸਾ ਤੇ ਧੰਨਵਾਦ ਕੀਤਾ। ਸੰਗਤ ਵੱਲੋਂ ਸਿਰੋ ਪਾਓ ਤੇ ਮਾਨ ਪੱਤਰ। 22 ਜਨਵਰੀ ਐਤਵਾਰ ਨੂੰ ਸ਼ਹਿਰ ਦੀ ਸੰਗਤ ਵੱਲੋਂ ਸੰਤਾਂ ਨੂੰ ਸੁਨਹਿਰੀ ਸ੍ਰੀ ਸਾਹਿਬ ਸੁੰਦਰ ਦੁਸ਼ਾਲਾ ਸਿਰੋ ਪਾਓ ਤੇ ਮਾਨ ਪੱਤਰ ਦਿੱਤਾ ਗਿਆ ਅਤੇ ਸ੍ਰੀ ਗੁਰੂ ਸਿੰਘ ਸਭਾ ਤੇ ਅਕਾਲੀ ਦਲ ਦੇ ਸਮਝੌਤੇ ਵਾਲਾ ਪੰਜ ਪਿਆਰਿਆਂ ਦਾ ਮਤਾ ਪੜ੍ਹ ਕੇ ਸੁਣਾਇਆ ਗਿਆ। ਸੰਗਤਾਂ ਨੇ ਬਹੁਤ ਖੁਸ਼ੀਆਂ ਮਨਾਈਆਂ। ਭਾਈ ਨਰਿੰਦਰ ਸਿੰਘ ਅਖਾੜਾ, ਭਾਈ ਰਤਨ ਸਿੰਘ ਤੇ ਭਾਈ ਅਮਰ ਸਿੰਘ ਮੱਦੋਕੇ ਨੇ ਆਪਣੇ ਪਰਿਵਾਰ ਸਮੇਤ ਸਿੰਘਾਂ ਦੀ ਬਹੁਤ ਸੇਵਾ ਕੀਤੀ। ਸੰਤਾਂ ਨੂੰ ਵਿਦਾਇਗੀ। 25 ਜਨਵਰੀ ਨੂੰ ਰਾਤ ਦੀ ਗੱਡੀ ਚੜ੍ਹਨਾ ਸੀ। ਸੀਟਾਂ ਬੁੱਕ ਕਰਵਾਉਣ ਤੇ ਟਿਕਟਾਂ ਖਰੀਦਣ ਲਈ ਸਿੰਘਾਂ ਨੂੰ ਭੇਜਣ ਲੱਗੇ ਤਾਂ ਪ੍ਰਬੰਧਕਾਂ ਨੇ ਕਿਹਾ ਕਿ ਟਿਕਟਾਂ ਦੀ ਮਾਇਆ ਅਸੀਂ ਦੇਣੀ ਹੈ। ਸੰਤਾਂ ਕਿਹਾ, ਨਹੀਂ, ਟਿਕਟਾਂ ਤੇ ਤੁਹਾਡੇ ਪੈਸੇ ਖਰਚ ਨਹੀਂ ਕਰਵਾਉਣੇ। ਤਾਂ ਪ੍ਰਬੰਧਕਾਂ ਦੀਆਂ ਅੱਖਾਂ ਚੋਂ ਪਾਣੀ ਵਗ ਤੋਇਆ ਤੇ ਕਹਿਣ ਲੱਗੇ, ਮਹਾਰਾਜ, ਸਾਥੋਂ ਕੀ ਭੁੱਲ ਹੋ ਗਈ ਹੈ ਕਿ ਆਪ ਸਾਡੀ ਸੇਵਾ ਅੰਗੀਕਾਰ ਨਹੀਂ ਕਰਦੇ? ਭੁੱਲਾਂ ਗਲਤੀਆਂ ਖਿਮਾ ਕਰ ਦਿਓ ਤੇ ਬਖਸ਼ਿਸ਼ ਦੇ ਘਰ 'ਚ ਆ ਕੇ ਸਾਡੇ ਤੇ ਰਹਿਮ ਕਰੋ। ਸੰਤ ਜੀ ਦਰਬ ਗਏ ਤੇ ਟਿਕਟਾਂ ਦੇ ਪੈਸੇ ਲੈ ਲਏ। ਪ੍ਰਬੰਧਕ ਖੁਸ਼ ਹੋ ਗਏ। ਰਾਤ ਨੂੰ ਸ਼ਹਿਰ ਦੇ ਪ੍ਰੇਮੀ ਕਾਰਾਂ, ਬੱਸਾਂ, ਟਰੱਕਾਂ ਤੇ ਹੋਰ ਗੱਡੀਆਂ ਤੇ ਸਵਾਰ ਹੋ ਕੇ ਵਿਦਾ ਕਰਨ ਲਈ ਰੇਲਵੇ ਸਟੇਸ਼ਨ ਤੇ ਅੱਪੜੇ। ਮਾਇਆ ਤੇ ਬਸਤਰ ਭੇਟ ਕੀਤੇ। ਫੁੱਲਾਂ ਦੇ ਸਿਹਰਿਆਂ ਨਾਲ ਸੰਤਾਂ ਤੇ ਸਿੰਘਾਂ ਨੂੰ ਲੱਦ ਦਿੱਤਾ। ਜਿਨ੍ਹਾਂ ਡੱਬਿਆਂ ਵਿੱਚ ਸਿੰਘਾਂ ਨੇ ਬੈਠਣਾ ਸੀ ਉਹ ਵੀ ਬਾਹਰੋਂ ਸਿਹਰਿਆਂ ਨਾਲ ਸਜਾ ਦਿੱਤੇ। ਬੰਗਾਲੀ ਤੇ ਹੋਰ ਲੋਕ ਸਿੰਘਾਂ ਦਾ ਇੰਨਾ ਇਕੱਠ ਤੇ ਮਾਨ ਸਨਮਾਨ ਵੇਖ ਕੇ ਪੁੱਛਦੇ ਸਨ ਕਿ ਇਹ ਕੌਣ ਹਨ।
ਉਹਨਾਂ ਨੂੰ ਜਦ ਸੰਤਾਂ ਬਾਰੇ ਖੋਲ ਕੇ ਦੱਸਿਆ ਗਿਆ ਅਤੇ ਉਹਨਾਂ ਦਰਸ਼ਨ ਕੀਤੇ ਤਾਂ ਉਹਨਾਂ ਸਭਨਾਂ ਦੇ ਸਿਰ ਝੁਕਦੇ ਗਏ। ਸਭ ਨੇ ਫਤਿਹ ਬੁਲਾਈ। ਜੈਕਾਰਿਆਂ ਦੀ ਗੂੰਜ 'ਚ ਗੱਡੀ ਚੱਲ ਪਈ। ਸੰਗਤਾਂ ਭਰੇ ਦਿਲਾਂ ਨਾਲ ਵਾਪਸ ਮੁੜੀਆਂ। ਇਹ ਦ੍ਰਿਸ਼ ਜਿਨ੍ਹਾਂ ਸੱਜਣਾਂ ਨੇ ਵੇਖਿਆ ਉਹ ਕਹਿੰਦੇ ਹਨ ਕਿ ਅਸਚਰਜ ਨਜ਼ਾਰਾ ਸੀ, ਅਸੀਂ ਇਸ ਤੋਂ ਪਹਿਲਾਂ ਐਸਾ ਦ੍ਰਿਸ਼ ਨਹੀਂ ਸੀ ਦਿੱਠਾ। ਕਲਕੱਤੇ ਤੋਂ ਪੰਜਾਬ। 25 ਜਨਵਰੀ ਸ਼ਾਮ ਨੂੰ ਗੱਡੀ ਰਾਹੀਂ ਕਲਕੱਤੇ ਤੋਂ ਚੱਲ ਕੇ 27 ਜਨਵਰੀ ਨੂੰ ਪੰਜੋਖਰਾ ਸਾਹਿਬ ਪੁੱਜੇ ਤੇ ਸ਼ਾਮ ਦਾ ਦੀਵਾਨ ਕੀਤਾ। 10 ਫਰਵਰੀ ਤੱਕ ਇੱਥੇ ਹੀ ਰਹੇ। ਬਾਬਾ ਮੇਹਰ ਸਿੰਘ ਤੇ ਮਾਤਾ ਚਤੁਰ ਕੌਰ ਨੇ 2 ਦਿਨ ਬਹੁਤ ਸੇਵਾ ਕੀਤੀ। ਤੀਜੇ ਦਿਨ ਪਿੰਡ ਹੁਸੈਨਾਬਾਦ ਪੁੱਜੇ। ਇੱਥੇ ਸਰਦਾਰ ਸੁਰਜਨ ਸਿੰਘ ਜੀ ਨੇ ਪਾਤਸ਼ਾਹੀ ਨੌਵੀਂ ਦੇ ਹੱਥ ਲਿਖਤ ਪਟਿਆਂ ਦੇ ਦਰਸ਼ਨ ਕਰਵਾਏ ਅਤੇ ਬੜੇ ਪ੍ਰੇਮ ਨਾਲ ਸੇਵਾ ਕੀਤੀ। ਉੱਥੋਂ ਪਿੰਡ ਹਰਪਾਲਪੁਰ ਆਏ। ਇੱਥੇ ਨੌਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਹੈ, ਜਿਸ ਦੀ ਪਹਿਲਾਂ ਸੇਵਾ ਸੰਤ ਸੁੰਦਰ ਸਿੰਘ ਜੀ ਰਾਮੇ ਆਣੇ ਵਾਲਿਆਂ ਨੇ ਕਰਵਾਈ ਸੀ। ਹੁਣ ਭਾਈ ਗੁਰਬਖਸ਼ ਸਿੰਘ ਜੀ ਕਰਵਾ ਰਹੇ ਸਨ, ਜੋ ਸੰਤਾਂ ਦੇ ਪਹਿਲੇ ਵਿਦਿਆਰਥੀ ਅਤੇ ਬਾਬਾ ਮੇਹਰ ਸਿੰਘ ਜੀ ਦੇ ਭਾਣਜੇ ਸਨ। ਸੈਂਕੜੇ ਆਦਿ ਅਤੇ ਦਸਮ ਗ੍ਰੰਥ ਦੇ ਸ਼ੁੱਧ ਪਾਠੀ ਇਤਿਹਾਸ ਦੇ ਕਥਾਵਾਚਕ ਬਣਾਏ। ਇਸ ਨਗਰ ਦੇ ਜੰਮਪਲ ਸਨ, ਗੁਰਮਤ ਤੇ ਗੁਣਾਂ ਦੇ ਧਾਰਨੀ ਸਨ। ਇੱਥੇ 3 ਦਿਨ 10 ਤੋਂ 12 ਫਰਵਰੀ ਦੇ ਜੋੜ ਮੇਲੇ ਤੱਕ ਰਹੇ। ਇੱਥੋਂ ਚੱਲ ਕੇ ਪਿੰਡ ਬੋਪਾ ਰਾਏ। ਮਹਾਂਪੁਰਖਾਂ ਦਾ ਜੋੜ ਮੇਲਾ 13 ਤੋਂ 15 ਫਰਵਰੀ 1551 ਤੱਕ ਕੀਤਾ। ਅੱਗੇ ਜੱਸੋਵਾਲ ਤੁਗਲ ਹਲਵਾਰੇ ਪੁੱਜੇ। 24 ਫਰਵਰੀ ਨੂੰ ਕਮਾਲਪੁਰੇ ਲੜਕੀਆਂ ਦੇ ਸਕੂਲ ਦਾ ਨੀਂਹ ਪੱਥਰ ਰੱਖਿਆ, ਜੋ ਹੁਣ ਕਾਲਜ ਹੈ। ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। 80 ਮਾਈ ਭਾਈ ਨੇ ਅੰਮ੍ਰਿਤ ਪਾਨ ਕੀਤਾ। 2 ਹਫ਼ਤੇ ਹਲਵਾਰੇ ਕਥਾ ਕੀਰਤਨ ਚੱਲਿਆ। 25 ਪ੍ਰੇਮੀਆਂ ਨੇ ਅੰਮ੍ਰਿਤ ਪਾਨ ਕੀਤਾ। ਚਾਲੇ ਪਾ ਕੇ ਲਟਾਂ ਵਾਲੇ ਬੁਰਜ ਦੀਵਾਨ ਕੀਤਾ ਤੇ ਲੰਗਰ ਛਕਿਆ। ਸ਼ਾਮ ਨੂੰ ਪੱਖੋਵਾਲ ਸੰਤ ਬਖਸ਼ੀਸ਼ ਸਿੰਘ ਜੀ ਕੋਲ ਪੁੱਜ ਗਏ। 4 ਦੀਵਾਨ ਕੀਤੇ। 2 ਦੀਵਾਨ ਲੰਮੇ ਜੱਟਪੁਰੇ, 1 ਦੀਵਾਨ ਨੱਥੋਵਾਲ ਕੀਤਾ, ਜੋ ਬਾਬਾ ਧੰਨਾ ਸਿੰਘ ਜੀ ਦਾ ਪਿੰਡ ਹੈ। 2 ਦੀਵਾਨ ਰਾਜੋਆਣੇ ਕੀਤੇ, ਜਿਹੜਾ ਸੰਤਾਂ ਦਾ ਸਹੁਰਾ ਪਿੰਡ ਹੈ। ਜਥਾ ਅਨੰਦਪੁਰ ਸਾਹਿਬ ਵੱਲ ਭੇਜ ਦਿੱਤਾ। ਆਪ 5 ਸਿੰਘਾਂ ਸਮੇਤ ਸ੍ਰੀ ਅੰਮ੍ਰਿਤਸਰ 5 ਸਰੋਵਰਾਂ ਦੇ ਇਸ਼ਨਾਨ ਕੀਤੇ। ਗੁਰਦੁਆਰਿਆਂ ਦੀ ਯਾਤਰਾ ਕਰਕੇ ਸ੍ਰੀ ਅਨੰਦਪੁਰ ਸਾਹਿਬ ਪੁੱਜ ਗਏ। ਗੁਰਦੁਆਰਿਆਂ ਦੇ ਦਰਸ਼ਨ ਕੀਤੇ। ਬਾਅਦ ਵਿੱਚ 1 ਹਫ਼ਤਾ ਪਿੰਡ ਰਾਮਪੁਰ ਰੇਰੂ ਸਾਹਿਬ ਗੁਰਦੁਆਰਾ ਪਾਤਸ਼ਾਹੀ 10ਵੀਂ ਸੰਤ ਭਗਵਾਨ ਸਿੰਘ ਜੀ ਪਾਸ ਕਥਾ ਕੀਰਤਨ ਹੋਏ। 30 ਮਾਰਚ ਤੋਂ 15 ਅਪ੍ਰੈਲ ਤੱਕ 2 ਹਫ਼ਤੇ ਪਿੰਡ ਛੋਟੀ ਕੁਢਾਣੀ ਕਥਾ ਕੀਰਤਨ ਹੋਇਆ। ਅੰਮ੍ਰਿਤ ਦਾ ਬਾਟਾ ਤਿਆਰ ਹੋਇਆ। 30 ਪ੍ਰੇਮੀ ਗੁਰੂ ਵਾਲੇ ਬਣੇ। ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਿਤਨੇਮ ਦਾ ਗੁਟਕਾ, 5 ਗ੍ਰੰਥੀ ਤੇ ਮਲਾਰ ਦੀ ਵਾਰ ਬਾਣੀ ਵਾਲੀ ਪੋਥੀ ਹੈ। 52 ਕਲੀਆਂ ਵਾਲਾ ਚੋਲਾ, ਜੋੜੇ ਦਾ ਇੱਕ ਪੈਰ ਤਿੱਲੇ ਨਾਲ ਕੱਢਿਆ ਹੋਇਆ ਹੈ। ਘੋੜੇ ਦੇ ਕਿੱਲੇ ਵਾਲੀ ਨਿੰਮ ਅਤੇ ਦਾਤਣ ਵਾਲੀ ਨਿੰਮ ਆਦਿ ਦੇ ਸਾਰੇ ਜਥੇ ਨੇ ਦਰਸ਼ਨ ਕੀਤੇ। ਚਾਲੇ ਪਾ ਕੇ ਰਾੜਾ ਸਾਹਿਬ ਲੰਗਰ ਛਕਿਆ। ਸੰਤ ਈਸ਼ਰ ਸਿੰਘ ਜੀ ਨੇ ਬਹੁਤ ਸੇਵਾ ਕੀਤੀ। ਅੱਗੇ ਨਗਰ ਗੁਰਮ ਵਿਖੇ ਪੁੱਜੇ। ਅੱਗੇ 1 ਹਫ਼ਤਾ ਬੁਟਾਰੀ ਪਿੰਡ ਕਥਾ ਕੀਰਤਨ ਕੀਤਾ। ਉਸੇ ਹੀ ਪਿੰਡ ਵਿੱਚ ਦਾਸ ਲੇਖਕ 18 ਕੁ ਸਾਲ ਦੀ ਉਮਰ ਵਿੱਚ ਸ੍ਰੀ ਅੰਮ੍ਰਿਤਸਰ ਤੋਂ ਸੰਤ ਰਣ ਸਿੰਘ ਜੀ ਦੀ ਚਿੱਠੀ ਲੈ ਕੇ ਜੱਥੇ ਵਿੱਚ ਭਰਤੀ ਹੋਇਆ। ਸੰਤਾਂ ਨੇ ਵੈਦ ਜੀ ਪਾਸ ਪੜ੍ਹਨ ਲਾ ਦਿੱਤਾ। ਅੱਗੇ ਪਿੰਡ ਸਿਆੜ, ਜਿੱਥੇ ਪਾਤਸ਼ਾਹੀ 6ਵੀਂ ਦਾ ਗੁਰਦੁਆਰਾ, ਜਿੱਥੇ ਸਤਿਗੁਰਾਂ ਦਾ ਘੋੜਾ ਸ਼ਹੀਦ ਹੋਇਆ ਸੀ, ਦਰਸ਼ਨ ਕੀਤੇ। 1 ਹਫ਼ਤਾ ਖਟੜੇ ਪ੍ਰੋਗਰਾਮ ਕੀਤਾ। ਅੱਗੇ ਪਿੰਡ ਘਨਗਸ ਵਿਖੇ 1 ਦੀਵਾਨ ਕਰਕੇ ਦੋਰਾਹਾ ਮੰਡੀ ਪਹੁੰਚੇ।
ਜਿੱਥੇ ਸਾਰਾ ਪ੍ਰਬੰਧ ਭਾਈ ਇੰਦਰ ਸਿੰਘ ਤੇ ਉਹਨਾਂ ਦੇ ਸਪੁੱਤਰ ਸਰਦਾਰ ਅਰਜਨ ਸਿੰਘ ਠੇਕੇਦਾਰ ਅਤੇ ਠੇਕੇਦਾਰ ਚੰਨਣ ਸਿੰਘ ਨੇ ਕੀਤਾ। ਇੱਥੇ ਹੀ ਜਥੇਦਾਰ ਉਧਮ ਸਿੰਘ ਨਾਗੋਕੇ ਮਿਲੇ। ਗੁਰਮਤਿ ਵਿਦਿਆ ਆਸ਼ਰਮ ਖੋਲ੍ਹਣ ਬਾਰੇ ਵਿਚਾਰ ਹੋਈ। 23 ਮਈ ਨੂੰ ਅੰਬਾਲਾ ਸ਼ਹਿਰ ਗੁਰਦੁਆਰਾ ਮੰਜੀ ਸਾਹਿਬ ਦਾ ਨੀਂਹ ਪੱਥਰ ਰੱਖਿਆ। ਪੰਜ ਪਿਆਰੇ ਇਹ ਸਨ। ਨੰਬਰ 1 ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਦੂਸਰੇ ਰਾਗੀ ਸਮੁੰਦ ਸਿੰਘ ਜੀ, ਤੀਸਰੇ ਸੰਤ ਜਗਤ ਸਿੰਘ ਜੀ, ਚੌਥੇ ਸੰਤ ਚਰਨ ਸਿੰਘ ਜੀ, ਪੰਜਵੇਂ ਸੰਤ ਧਰਮ ਸਿੰਘ ਜੀ। ਪਿੰਡ ਭੋਰਲੇ ਦੀਵਾਨ ਕਰਕੇ ਅੱਗੇ ਬੋਪਾਰ ਆਏ। ਫਿਰ 16 ਮਈ ਤੋਂ 14 ਜੂਨ ਤੱਕ ਤੁਗਲ ਕਥਾ ਕੀਰਤਨ ਦੇ ਪ੍ਰਵਾਹ ਚੱਲੇ। ਚੱਲ ਰਹੀ ਸੰਥਾ ਕਥਾ ਦਾ ਮੱਧ ਲਾਇਆ ਰਾਗੀ ਸ਼ੇਰ ਸਿੰਘ, ਭਾਈ ਭਗਵਾਨ ਸਿੰਘ, ਭਾਈ ਬਲਵੰਤ ਸਿੰਘ ਦੇ ਜਥਿਆਂ ਨੇ ਕੀਰਤਨ ਕੀਤਾ। ਸੰਤ ਅਜੈਬ ਸਿੰਘ ਜੀ ਨੇ ਵਖਿਆਨ ਕੀਤਾ। ਪਿੰਡ ਦੀਆਂ ਸੰਗਤਾਂ ਦਾ ਭਾਰੀ ਇਕੱਠ ਸੀ। ਜਲੇਬੀਆਂ ਦਾ ਭੰਡਾਰਾ ਕੀਤਾ। ਨਗਰਾਂ ਵਿੱਚ ਸਿੱਖੀ ਪ੍ਰਚਾਰ ਕਰਦੇ 7 ਜੁਲਾਈ ਨੂੰ ਪਟਿਆਲੇ ਪੁੱਜੇ। ਮਾਤਾ ਰਛਪਾਲ ਕੌਰ, ਸਰਦਾਰ ਤਰਲੋਕ ਸਿੰਘ ਦੀ ਕੋਠੀ ਰਿਹਾਇਸ਼ ਰੱਖੀ। 2 ਦਿਨ ਕਥਾ ਗੁਰਦੁਆਰਾ ਦੁੱਖ ਨਿਵਾਰਨ ਪਾਤਸ਼ਾਹੀ ਨੌਵੀਂ ਵਿਖੇ ਹੋਈ। ਵਾਪਸ ਅੰਮ੍ਰਿਤਸਰ ਦਰਸ਼ਨ ਕਰਕੇ ਪਿੰਡ ਮੱਧੋ ਕੇ ਸਾਲਾਨਾ ਜੋੜ ਮੇਲਾ ਮਨਾਇਆ। ਅੰਮ੍ਰਿਤ ਸੰਚਾਰ ਕੀਤਾ। 131 ਮਾਈ ਭਾਈ ਗੁਰੂ ਵਾਲੇ ਬਣੇ। ਅੱਗੇ ਦੁਆਬੇ ਦੇ ਨਗਰਾਂ ਗਣੇਸ਼ਪੁਰੇ, ਪਾਲਦੀ, ਗੋਂਦਪੁਰ, ਪਿੰਡ ਭੀਮ, ਜਲੰਧਰ, ਜੱਬੋਵਾਲ ਦੀਵਾਨ ਕਰਕੇ ਅੰਮ੍ਰਿਤਸਰ ਪੁੱਜੇ। ਅੰਮ੍ਰਿਤਸਰ 5 ਸਰੋਵਰਾਂ ਦੇ ਇਸ਼ਨਾਨ, ਸ੍ਰੀ ਗੋਇੰਦਵਾਲ ਸਾਹਿਬ, ਸ੍ਰੀ ਤਰਨ ਤਾਰਨ ਸਾਹਿਬ ਦਰਸ਼ਨ ਇਸ਼ਨਾਨ ਕੀਤੇ। ਵਾਪਸ ਪਿੰਡਰੇ 10 ਤੋਂ 12 ਸਤੰਬਰ ਤੱਕ ਸਾਲਾਨਾ ਜੋੜ ਮੇਲਾ ਮਨਾਇਆ। ਰਾਗੀ ਭਾਈ ਜਵਾਲਾ ਸਿੰਘ, ਰਾਗੀ ਪੂਰਨ ਸਿੰਘ, ਸ੍ਰੀ ਤਰਨ ਤਾਰਨ ਵਾਲਿਆਂ ਕੀਰਤਨ ਕੀਤਾ। ਸਿੱਖੀ ਪ੍ਰਚਾਰ ਲਈ ਜਥਾ ਪਿੰਡ ਦੁਸਾਂਝ ਮੋਗੇ ਲਾਗੇ ਪਿੰਡ ਮਲਕ ਰੌਲੀ ਵਿੱਚ ਦੀ ਹੁੰਦਾ ਹੋਇਆ ਪਿੰਡ ਸੋਢੀਵਾਲ ਪਹੁੰਚਿਆ। 1 ਹਫ਼ਤਾ ਕਥਾ ਕੀਰਤਨ ਹੋਇਆ। ਸੇਵਾ ਸੰਤ ਮੋਹਨ ਸਿੰਘ ਜੀ ਨੇ ਸੁਚੱਜੇ ਢੰਗ ਨਾਲ ਕੀਤੀ, ਜੋ ਸੰਤ ਸੁੰਦਰ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਪਹਿਲੇ ਵਿਦਿਆਰਥੀ ਸਨ। ਭਿੰਡਰੀ ਪਹਿਲੀ ਵਾਰ 101 ਅਖੰਡ ਪਾਠਾਂ ਸਮੇਂ ਦੇ ਅਖੰਡ ਪਾਠੀ ਸਨ। ਫਿਰ ਜਥਾ ਭਿੰਡਰੀ, ਗਿੱਦੜਵਿੰਡੀ, ਜਨੇਤਪੁਰ, ਸਿੱਧਵਾਂ ਬੇਟ, ਅੱਬੂਵਾਲ ਵਿੱਚ ਦੀ ਹੁੰਦਾ ਹੋਇਆ ਸਿੱਧਵਾਂ ਬੇਟ ਪਹੁੰਚਿਆ, ਜਿੱਥੇ ਅਕਾਲੀ ਕਾਨਫਰੰਸ ਹੋਈ। ਸਰਦਾਰ ਹੁਕਮ ਸਿੰਘ ਜੀ, ਸਪੀਕਰ ਨੇ ਸ਼੍ਰੋਮਣੀ ਅਕਾਲੀ ਦਲ ਦਾ ਸੁਨਹਿਰੀ ਇਤਿਹਾਸ ਸੁਣਾਇਆ। ਫਿਰ ਸ੍ਰੀ ਅੰਮ੍ਰਿਤਸਰ, ਸ੍ਰੀ ਤਰਨ ਤਾਰਨ ਸਾਹਿਬ, ਸ੍ਰੀ ਗੋਇੰਦਵਾਲ ਸਾਹਿਬ ਆਦਿ ਲਾਗੇ ਲਾਗੇ ਦੇ ਇਤਿਹਾਸਿਕ ਗੁਰਦੁਆਰਿਆਂ ਦੇ ਦਰਸ਼ਨ ਕਰਦੇ ਹੋਏ 10 ਤੋਂ 20 ਨਵੰਬਰ ਤੱਕ ਪਿੰਡ ਭੂਰੇ ਜਾ ਉਤਾਰਾ ਕੀਤਾ, ਜਿੱਥੇ ਪ੍ਰਬੰਧ ਭਾਈ ਸ਼ਿੰਗਾਰਾ ਸਿੰਘ ਤੇ ਭਾਈ ਹਰਨਾਮ ਸਿੰਘ ਨੇ ਕੀਤਾ। ਪਹਿਲੀ ਪਾਤਸ਼ਾਹੀ ਦਾ ਅਵਤਾਰ ਗੁਰਪੁਰਬ ਇੱਥੇ ਹੀ ਕੀਤਾ। ਨਗਰ ਕੀਰਤਨ ਵੀ ਹੋਇਆ, 10 ਤੋਂ 20 ਨਵੰਬਰ ਤੱਕ ਇੱਥੇ ਰਹੇ। ਫਿਰ ਵਾਪਸ ਕਮਾਲਪੁਰੇ ਅਖਾੜੇ ਲੰਡੇ ਕੇ ਪੁੱਜੇ, ਜੋ ਭਾਈ ਨਾਜਰ ਸਿੰਘ ਲਾਂਗਰੀ ਦਾ ਪਿੰਡ ਹੈ। ਨਾਜਰ ਸਿੰਘ ਦੇ ਘਰ ਲੰਗਰ ਛਕਿਆ। ਲੰਡੇ ਕੇ ਤੋਂ ਦੁਪਹਿਰ ਦਾ ਪ੍ਰਸ਼ਾਦਾ ਰੋਡਿਆਂ ਦੇ ਪਿੰਡ ਦੀ ਨਵੀਂ ਬਸਤੀ ਗੁਰੂਪੁਰਾ ਬਾਬਾ ਜੋਗਿੰਦਰ ਸਿੰਘ ਜੀ ਦੇ ਘਰ ਛਕਿਆ, ਜੋ ਸੰਤ ਗਿਆਨੀ ਜਰਨੈਲ ਸਿੰਘ ਜੀ ਦਾ ਘਰ ਹੈ। ਪਿੰਡਾਂ ਪਿੰਡਾਂ ਵਿੱਚ ਇੱਕ ਇੱਕ ਦੋ ਦੋ ਦੀਵਾਨ ਕਰਕੇ 2 ਜਨਵਰੀ 1952 ਈਸਵੀ ਨੂੰ ਹਲਵਾਰੇ 2 ਦੀਵਾਨ ਕੀਤੇ। ਛੋਟੇ ਬੁਰਜ ਪਿੰਡ ਕਥਾ ਕਰਕੇ ਫਿਰ ਪੱਖੋਵਾਲ ਆ ਗਏ, ਜਿੱਥੇ ਪ੍ਰਬੰਧ ਸੰਤ ਬਖਸ਼ੀਸ਼ ਸਿੰਘ ਜੀ ਨੇ ਕੀਤਾ। ਇੱਥੇ 2 ਹਫ਼ਤੇ ਕਥਾ ਕੀਰਤਨ ਹੋਇਆ। ਇੱਕ ਪ੍ਰੋਗਰਾਮ ਜੰਡ ਪਿੰਡ ਵੀ ਕੀਤਾ। 51ਵਾਂ ਸਾਲ ਸੰਨ 1952 ਈਸਵੀ। ਛਪਾਰ ਤੋਂ ਗੱਡੀ ਤੇ ਚੜ੍ਹ ਕੇ ਪਿੰਡ ਤੇਲੀਆਂ ਦੀ ਫਰਵਾਹੀ ਜਥਾ ਪਹੁੰਚਾ। ਪ੍ਰਬੰਧ ਭਾਈ ਚੰਨਣ ਸਿੰਘ ਜੀ ਨੇ ਕੀਤਾ।
ਜੋ ਸੰਤਾਂ ਦਾ ਪੁਰਾਣਾ ਵਿਦਿਆਰਥੀ ਤੇ ਗੜਬਈ ਸੀ। ਇਸ ਦੀ ਸ਼ਾਦੀ ਸੰਤਾਂ ਨੇ ਹੀ ਕਰਵਾਈ ਸੀ। ਇਹ ਸੰਤਾਂ ਦਾ ਸਾਂਢੂ ਲੱਗਦਾ ਸੀ। ਇੱਥੇ ਚਾਰ ਦੀਵਾਨ ਕੀਤੇ, ਫਿਰ ਪਿੰਡ ਕੱਟੂ ਸੰਤ ਚੰਦਾ ਸਿੰਘ ਜੀ ਦੇ ਅਸਥਾਨ ਤੇ ਉਤਾਰਾ ਕੀਤਾ। ਨੌਵੀਂ ਪਾਤਸ਼ਾਹੀ ਦੇ ਗੁਰਦੁਆਰੇ ਦੇ ਦਰਸ਼ਨ ਕੀਤੇ। ਇੱਕ ਦੀਵਾਨ ਕਰਕੇ ਮਸਤੂਆਣੇ ਜਥਾ ਪੁੱਜ ਗਿਆ। ਫਿਰ ਕਾਂਝਲੇ ਭਾਈ ਕਰਤਾਰ ਸਿੰਘ ਨਗਰ ਪੁੱਜੇ, ਜਿੱਥੇ ਸੰਤ ਬਿਸ਼ਨ ਸਿੰਘ ਕਾਂਝਲੇ ਵਾਲਿਆਂ ਦੀ ਯਾਦ ਵਿੱਚ ਜੋੜ ਮੇਲਾ ਸੀ। ਜੋੜ ਮੇਲੇ ਤੋਂ ਬਾਅਦ ਪਿੰਡ ਮੂਲੋਵਾਲ ਨੌਵੀਂ ਪਾਤਸ਼ਾਹੀ ਦੇ ਅਸਥਾਨ ਦੇ ਦਰਸ਼ਨ ਕੀਤੇ। 2 ਦਿਨ ਕਥਾ ਕੀਰਤਨ ਦਾ ਆਨੰਦ ਮਾਣਿਆ। ਅਖੰਡ ਪਾਠ ਦੀ ਸਮਾਪਤੀ ਤੇ ਕਥਾ ਸੰਤਾਂ ਨੇ ਕੀਤੀ। ਨਵੇਂ ਗੁਰਦੁਆਰੇ ਦਾ ਨੀਂਹ ਪੱਥਰ ਪੰਜ ਪਿਆਰਿਆਂ ਨੇ ਰੱਖਿਆ। ਪੰਜ ਪਿਆਰੇ ਇਹ ਸਨ। ਸਭ ਤੋਂ ਪਹਿਲਾਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਦੂਸਰੇ ਸੰਤ ਕੇਹਰ ਸਿੰਘ ਜੀ, ਤੀਸਰੇ ਸੰਤ ਕਿਸ਼ਨ ਸਿੰਘ ਜੀ, ਚੌਥੇ ਮਹੰਤ ਕਾਂਝਲੇ ਵਾਲੇ ਤੇ ਪੰਜਵੇਂ ਜਥੇਦਾਰ ਬਲਵੰਤ ਸਿੰਘ ਜੀ ਪਿੰਡ ਤੁੱਗਲ। ਇੱਥੇ ਇੱਕ ਹਫ਼ਤਾ ਪ੍ਰੋਗਰਾਮ ਹੋਇਆ। ਸਾਰਾ ਪ੍ਰਬੰਧ ਭਾਈ ਅਰਜਨ ਸਿੰਘ ਨੇ ਕੀਤਾ। 14-15 ਫਰਵਰੀ ਬੋਪਾ ਰਾਏ ਸੰਤਾਂ ਦਾ ਸਾਲਾਨਾ ਜੋੜ ਮੇਲਾ ਮਨਾਇਆ। 16 ਫਰਵਰੀ ਜੱਸੋਵਾਲ ਕੀਰਤਨ ਕੀਤਾ। ਕਥਾ ਵਿੱਚ ਮਨੁੱਖਾ ਸਰੀਰ ਨੂੰ ਸ੍ਰੀ ਹਰਿਮੰਦਰ ਦੇ ਰੂਪਕ 'ਚ ਵਰਣਨ ਕੀਤਾ। ਪੰਡਿਤ ਲਾਲ ਸਿੰਘ ਜੀ ਨੇ ਵੀ ਹਾਜ਼ਰੀ ਭਰੀ। 27 ਫਰਵਰੀ ਤੋਂ 22 ਮਾਰਚ ਤੱਕ ਪਿੰਡ ਰੋਡੇ ਜੱਥੇ ਦਾ ਪ੍ਰੋਗਰਾਮ ਰਿਹਾ। ਸਾਰਾ ਪ੍ਰਬੰਧ ਗੁਰਦੁਆਰਾ ਸਾਹਿਬ ਵਿਖੇ ਪਿੰਡ ਦੀ ਸੰਗਤ ਨਾਲ ਮਿਲ ਕੇ ਸੰਤ ਕਿਰਪਾਲ ਸਿੰਘ ਜੀ ਨੇ ਕੀਤਾ। ਕਥਾ ਕੀਰਤਨ ਦਾ ਪ੍ਰਵਾਹ ਚੱਲਿਆ। ਸੰਗਤ ਵੱਲੋਂ ਭਾਉ ਭਿੰਨੀ ਵਿਦਾਇਗੀ ਲੈ ਕੇ 15 ਸਿੰਘਾਂ ਸਮੇਤ ਸੰਤ ਜੀ, ਸਰਦਾਰ ਤਰਲੋਕ ਸਿੰਘ ਜੀ, ਮਾਤਾ ਰਛਪਾਲ ਕੌਰ ਦੇ ਵੱਡੇ ਸਪੁੱਤਰ ਸਰਦਾਰ ਮੇਹਰ ਸਿੰਘ, ਸਾਬਕਾ ਡਿਪਟੀ ਚੀਫ 에ਅਰ ਮਾਰਸ਼ਲ ਦੇ ਅਚਾਨਕ ਚਲਾਣੇ ਦੇ ਸੰਬੰਧ ਵਿੱਚ ਪਟਿਆਲੇ ਪੁੱਜੇ। ਦੋਨੋਂ ਸਮੇਂ ਕੋਠੀ ਵਿੱਚ ਕਥਾ ਕੀਰਤਨ ਹੁੰਦਾ ਰਿਹਾ। 27 ਮਾਰਚ ਨੂੰ ਅਖੰਡ ਪਾਠ ਦੇ ਭੋਗ ਤੇ ਵੈਰਾਗਮਈ ਰਸ ਵਿੱਚ ਕਥਾ ਕੀਤੀ। ਨਾਮਧਾਰੀ ਮੁਖੀ ਬਾਬਾ ਪ੍ਰਤਾਪ ਸਿੰਘ ਦੇ ਪਤਵੰਤੇ ਪੁੱਜੇ ਹੋਏ ਸਨ। ਸੰਗਤ ਦਾ ਬਹੁਤ ਭਾਰੀ ਇਕੱਠ ਸੀ। 28 ਨੂੰ ਪਟਿਆਲੇ ਤੋਂ ਪਿੰਡ ਲੋਹਗੜ੍ਹ ਨੇੜੇ ਪਿੰਡਰਾਂ ਪੁੱਜੇ। 31 ਤੱਕ ਇਸੇ ਨਗਰ ਹੀ ਰਹੇ। 1 ਅਪ੍ਰੈਲ ਨੂੰ 31 ਸਿੰਘਾਂ ਸਮੇਤ ਪਿੰਡ ਫਿੱਡੇ ਪੁੱਜੇ। ਬਾਕੀ ਜਥਾ ਸਿੱਧਾ ਸ੍ਰੀ ਦਮਦਮਾ ਸਾਹਿਬ ਪੁੱਜ ਗਿਆ। ਫਿੱਡਿਆਂ ਤੋਂ ਸੰਤ ਜੀ ਨੇ ਨਾਂਗੀ ਦੀ ਸਰਾਏ ਦੇ ਦਰਸ਼ਨ ਕਰਕੇ ਮੁਕਤਸਰ ਟਿੱਬੀ ਸਾਹਿਬ ਆ ਉਤਾਰਾ ਕੀਤਾ। 5 ਨੂੰ ਜੈਤੋ ਗੰਗਸਰ, 7 ਨੂੰ ਦਮਦਮਾ ਸਾਹਿਬ ਗੁਰੂ ਕਾਂਸੀ ਆਏ। 13 ਅਪ੍ਰੈਲ ਵਿਸਾਖੀ ਵਾਲੇ ਦਿਨ ਬੁੰਗਾ ਸੰਤ ਮਸਤੂਆਣਾ ਵਿਖੇ ਅਖੰਡ ਪਾਠਾਂ ਦੇ ਭੋਗ ਪਾਏ, ਕਥਾ ਕੀਤੀ, ਬਾਅਦ ਵਿੱਚ ਯਾਤਰਾ ਕੀਤੀ। ਸੰਤ ਜਵਾਲਾ ਸਿੰਘ ਹਰਖੋਵਾਲ ਵਾਲਿਆਂ ਨੂੰ ਮਿਲੇ। 14 ਨੂੰ ਬਠਿੰਡੇ ਤੇ 15 ਨੂੰ ਪਟਿਆਲੇ ਸਰਦਾਰ ਤਰਲੋਕ ਸਿੰਘ, ਮਾਤਾ ਰਛਪਾਲ ਕੌਰ ਦੀ ਕੋਠੀ, ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤਾ, ਜਿਸ ਦਾ 17 ਨੂੰ ਭੋਗ ਪਾਇਆ। ਉਪਰੰਤ ਕਥਾ ਕੀਤੀ। ਰਾੜੇ ਵਾਲੀ ਰਾਣੀ ਤੇਜ ਕੌਰ ਨੇ 700 ਰੁਪਏ ਦੀ ਸੁਨਹਿਰੀ ਮੁੱਠੇ ਵਾਲੀ ਸ੍ਰੀ ਸਾਹਿਬ ਸੰਤਾਂ ਦੀ ਭੇਟਾ ਕੀਤੀ, ਜੋ ਸੰਤਾਂ ਨੇ ਕੀਮਤੀ ਜਾਣ ਕੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਅਰਦਾਸ ਕਰਵਾ ਦਿੱਤੀ। ਪਟਿਆਲੇ ਤੋਂ ਚੱਲ ਕੇ ਅੰਬਾਲੇ ਮਾਈ ਤੰਬੂਆਂ ਵਾਲੀ ਦੇ ਘਰ ਆਰਾਮ ਕੀਤਾ। 18 ਨੂੰ ਪੰਜੋਖਰਾ ਸਾਹਿਬ ਪੁੱਜੇ। 19 ਅਪ੍ਰੈਲ ਨੂੰ ਰਾੜੇ ਵਾਲੀ ਰਾਣੀ ਤੇਜ ਕੌਰ ਨੇ 3100 ਰੁਪਏ ਭੇਟ ਕੀਤੇ, ਜਿਸ ਦਾ ਸੀਮੈਂਟ ਤੇ ਇੱਟਾਂ ਲਿਆਂਦੀਆਂ। 20 ਨੂੰ ਪੰਜ ਪਿਆਰਿਆਂ ਨੇ ਅਰਦਾਸ ਕਰਕੇ ਸਰੋਵਰ ਦੀ ਨੀਂਹ ਰੱਖੀ। ਪੰਜ ਪਿਆਰੇ ਇਹ ਸਨ। ਸਭ ਤੋਂ ਪਹਿਲਾਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ,
दूसरे संत हरि सिंह जी रोडियां वाले, तीसरे ग्रंथी आत्मा सिंह, चौथे बाबा अमर सिंह कुठारी, पंजवें रागी गुरबचन सिंह। जत्थे ने 13-13 सिंघां दे ग्रुप बना के सेवा आरंभ की। 20 अप्रैल तों 12 मई तक जत्थे दे सिंह सरोवर की सेवा करते रहे। 26 नूं सरदार सुंदर सिंह लायलपुरिए ने सिंघां लई बस्त्र भेट किते। 11 मई नूं 5 प्यारिया समेत अंबाला शहर दे गुरद्वारा मंजी साहिब दे हरिमंदर की नींह रखी। शाम नूं अमृतसर पुजे। 14 मई पंजोखरे तों सारा जत्था सरोवर की सेवा संपूर्ण करके लुधियाने पुजा। संत जी सिंघां समेत अमृतसर तों लुधियाने आ गए। 15 मई नूं भाई मोता सिंह, जोता सिंह, चन्नण सिंह अकाली होटल वालियां दी कोठी श्री अखंड पाठ साहिब कीता। अखाड़े 12वीं संथा कथा दा भोग। 17 नूं भोग पा के शाम नूं पिंड अखाड़े आ गए। 18 नूं संतां दे ग्रह विखे दोहां पोतरियां दी खुशी विच दो श्री अखंड पाठ साहिब आरंभ कीते। शाम नूं गुरद्वारे दीवान सजिया। 20 मई नूं अखंड पाठां दे भोग उपरंत दोहां पोतरियां दे नाम गुरनाम सिंह ते त्रिलोचन सिंह रखे। संगतां नूं जलेबियां दा भंडारा छकाया। इसे दिन गुरद्वारा साहिब विखे श्री गुरु ग्रंथ साहिब जी दी संथा कथा दे भोग दे उत्साह नूं मुख रखदिया दो अखंड पाठ आरंभ कीते, जिन्हां दे भोग 22 मई नूं पाए गए। उपरंत महला नौवें दे श्लोकां दी संथा कथा संतां ने कीती, यानी शेर सिंह कोकरी वाले ते भुजंगी भगवान सिंह दे जत्थे ने कीर्तन कीता। रागी बलवंत सिंह रायपुर वालियां भी कीर्तन सुनाया। इस मौके ते सारे पंजाब तों संत महात्मा, गुणी ज्ञानी, रागी, कवि ते प्रतिष्ठित व्यक्ति पुज्जे हुए सन। मध वाले दिन महंत माधो सिंह अते मोनी जोगिंदर सिंह ने जलेबियां दा लंगर कीता। भोग वाले दिन महंत पिंड बुरजलेटा जथे समेत आ गए। 27 नूं श्री गुरु अर्जुन देव जी दा शहीदी पुरब इत्थे ही मनाया। सतगुरां दे जीवन ते शहीदी संबंधी श्रद्धा भरे बचन सुनाए। कोटा बूंदी 28 नूं सुबह दे दीवान उपरंत सरदार प्यार सिंह लायलपुर वालियां दे परलोक गमन कर जाण संबंधी पत्रिका आउण ते उहनां दी अंतम अरदास विच शामिल होण लई 4 सिंघां सहित कोटा बूंदी लई रवाना हो गए। शाम दी गड्डी चढ़ के 9 बजे दिल्ली जा उतरे। उत्थे सीस गंज गुरद्वारे दे दर्शन करके रात नूं कोटा बूंदी जाण वाली गड्डी ते सवार हो गए। 29 मई नूं सुबह 11 बजे सरदार हरनाम सिंह दी कोठी जा पुजे। श्री अखंड पाठ साहिब आरंभ कीता, कीर्तन होया, संतां मुखवाक दी कथा कीती, संगत बहुत प्रेम सहित जुड़ी। शाम दा दीवान गुरद्वारे होया। 31 नूं अखंड पाठ दा भोग पिया, मुखवाक दी कथा कीती, प्यार सिंह दे जीवन ते चानना पाया। 1 जून नूं कथा उपरंत गड्डी चढ़ के अगले दिन 12 बजे पिंड बुरजलिटा जथे पास पुजे। सिंघां दी बेनती मन के 5 बाणियां दे अर्थ सुनाउण हित श्री जप जी साहिब दी कथा आरंभ कीती। 7 जून दी शाम नूं तलवंडी राय की पुजे। 20 जून तक उत्थे रहे। 1 दिन दा दीवान विच्चों बुरज हरी सिंह वाले कीता। मद्दो के 21 जून नूं ढुड्डी के दीवान करके शाम नूं मद्दो के गुरद्वारा पातशाही छेवीं विखे पहुंचे। 15 जुलाई दी सवेर तक दोनों वक्त दीवान गुरद्वारे साहिब सजदे रहे। 30 जून तों 2 जुलाई तक सालाना दीवान भी मनाया। 15 जुलाई दी शाम दीवान ढुड्डी के कीता।
ਅਗਲੇ ਦਿਨ ਬਾਰਹਮਾਹਾ ਦੀ ਕਥਾ ਬੰਤਾ ਸਿੰਘ ਦੇ ਘਰ ਅਤੇ ਸ਼ਾਮ ਦਾ ਦੀਵਾਨ ਤੇ ਅਗਲੇ ਦਿਨ ਅਖੰਡ ਪਾਠ ਦੇ ਭੋਗ ਉਪਰੰਤ ਸ਼ਬਦ ਦੀ ਕਥਾ ਵੈਦ ਮੁਕੰਦ ਸਿੰਘ ਦੇ ਘਰ ਹੋਈ। ਦਾਉਦਰ ਬਾਈ ਨੂੰ ਦਾਉਦਰ ਪਹੁੰਚ ਗਏ। 29 ਜੁਲਾਈ ਨੂੰ ਸੰਤ ਮੰਗਲ ਸਿੰਘ ਜੀ ਦਾਉਦਰ ਵਾਲਿਆਂ ਦੀ ਬਰਸੀ ਤੇ ਭੋਗ ਪਾਇਆ ਗਿਆ। ਰਾਗੀ ਸਿੰਘਾਂ ਦੇ ਕਾਫੀ ਜਥਿਆਂ ਨੇ ਕੀਰਤਨ ਕੀਤਾ। ਸੰਤਾਂ ਨੇ ਰਸਮਈ ਤੇ ਆਨੰਦਮਈ ਮਹਾਂਵਾਕ ਦੀ ਕਥਾ ਸ੍ਰਵਣ ਕਰਵਾਈ, ਜਿਸ ਨੂੰ ਸੁਣ ਕੇ ਸੰਗਤਾਂ ਗਦਗਦ ਹੋ ਗਈਆਂ। 17 ਅਗਸਤ ਨੂੰ ਅੰਮ੍ਰਿਤ ਸੰਚਾਰ ਹੋਇਆ। 18 ਤੱਕ ਦਾਉਦਰ ਰਹੇ। ਪਿੰਡ ਦਾਉਦਰ ਦੇ ਇਸ ਸਾਰੇ ਪ੍ਰੋਗਰਾਮ ਸਮੇਂ ਭਾਈ ਪੂਰਨ ਸਿੰਘ, ਭਾਈ ਜਗੀਰ ਸਿੰਘ ਅਤੇ ਭਾਈ ਕਪੂਰ ਸਿੰਘ ਸਾਰੇ ਭਰਾਵਾਂ ਤੇ ਉਹਨਾਂ ਦੇ ਪਰਿਵਾਰਾਂ ਵੱਲੋਂ ਸਾਰੇ ਜਥੇ ਦੀ ਹਰ ਪ੍ਰਕਾਰ ਦੀ ਸੇਵਾ ਸੰਭਾਲ ਹੋਈ। ਜਥੇ ਦੇ ਸਿੰਘਾਂ ਤੇ ਸੰਤਾਂ ਦੀ ਇਸ ਪਰਿਵਾਰ ਉੱਪਰ ਬਹੁਤ ਪ੍ਰਸੰਨਤਾ ਸੀ। ਸੰਤ ਜੀ ਨੇ ਇਸ ਪਰਿਵਾਰ ਨੂੰ ਬਹੁਤ ਵਰਦਾਨ ਦਿੱਤੇ। 18 ਨੂੰ ਸੁਬਾ ਢੁੱਡੀ ਕੇ ਵੈਦ ਮੁਕੰਦ ਸਿੰਘ ਦੇ ਘਰ ਪ੍ਰਸ਼ਾਦਾ ਛਕ ਕੇ ਅਜੀਤਵਾਲ ਤੋਂ ਗੱਡੀ ਚੜ੍ਹ ਕੇ ਜੰਡਿਆਲਾ ਗੁਰੂ ਵਿਖੇ ਹੰਦਾਲ ਦੇ ਡੇਰੇ 'ਚ ਪੜਾਅ ਕੀਤਾ। ਅਗਲੇ ਦਿਨ ਪੈਦਲ ਚੱਲ ਕੇ ਸ੍ਰੀ ਤਰਨ ਤਾਰਨ ਸਾਹਿਬ ਪੁੱਜੇ। ਇਸ਼ਨਾਨ ਕੀਤੇ, ਪਰਿਕਰਮਾ ਕੀਤੀਆਂ, ਕੀਰਤਨ ਸੁਣਿਆ। 20 ਨੂੰ ਪੈਦਲ ਚੱਲ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜੇ। 5 ਸਰੋਵਰਾਂ 'ਚ ਇਸ਼ਨਾਨ ਕੀਤੇ ਤੇ ਕੀਰਤਨ ਸਰਵਣ ਕੀਤਾ। 21 ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਉਤਸਵ ਪੂਰਬ ਮਨਾਇਆ, ਜਲਾਓ ਦੇ ਦਰਸ਼ਨ ਕੀਤੇ। 22 ਨੂੰ ਬਾਬਾ ਬਕਾਲਾ ਪੜਾ ਕੀਤਾ। 23 ਨੂੰ ਕੀਰਤਨ ਉਪਰੰਤ ਸੁਬਾ ਸ਼ਾਮ ਕਥਾ ਕੀਤੀ, ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕੀਤੇ। 24 ਨੂੰ ਕਰਤਾਰਪੁਰ ਦੇ ਦਰਸ਼ਨ ਕੀਤੇ। 25 ਨੂੰ ਮੁੱਖ ਵਾਕ ਦੀ ਕਥਾ ਗੁਰਦੁਆਰਾ ਥੰਮ ਸਾਹਿਬ ਕੀਤੀ। ਕਰਤਾਰਪੁਰੀ ਪੁਰਾਤਨ ਹੱਥ ਲਿਖਤ ਬੀੜ ਦੇ ਸ਼ੀਸ਼ ਮਹੱਲ 'ਚ ਦਰਸ਼ਨ ਕੀਤੇ। ਗੁਰਦੁਆਰਾ ਗੰਗਸਰ ਦੇ ਦਰਸ਼ਨ ਕੀਤੇ। ਸ਼ਾਮ ਨੂੰ ਲੁਧਿਆਣੇ ਪੁੱਜੇ। 26-27 ਨੂੰ ਗੁਰਦੁਆਰਾ ਕਲਗੀਧਰ ਲੁਧਿਆਣਾ ਵਿਖੇ ਮੁੱਖ ਵਾਕ ਦੀ ਕਥਾ ਕੀਤੀ। 27 ਦੀ ਸ਼ਾਮ ਨੂੰ ਬੋਪਾ ਰਾਏ, 28 ਨੂੰ ਜੱਸੋਵਾਲ, ਗਿਆਨੀ ਗੱਜਣ ਸਿੰਘ ਪਾਸ ਜਾ ਕੇ 31 ਤੱਕ ਰਹੇ। ਸ਼ਾਮ ਨੂੰ ਕੋਕਰੀ ਕਲਾਂ ਪਹੁੰਚੇ। 1 ਸਤੰਬਰ ਨੂੰ ਕਥਾ ਕਰਕੇ ਭਿੰਡਰ ਕਲਾਂ ਗੁਰਦੁਆਰਾ ਸ੍ਰੀ ਅਖੰਡ ਪ੍ਰਕਾਸ਼ ਪੁੱਜੇ। 9-10-11 ਨੂੰ ਸਾਲਾਨਾ ਜੋੜ ਮੇਲਾ ਮਨਾਇਆ। 26 ਸਤੰਬਰ ਤੱਕ ਪਿੰਡਰੀ ਰਹੇ। 22 ਸਤੰਬਰ ਨੂੰ ਭਿੰਡਰ ਕਲਾਂ ਹਾਈ ਸਕੂਲ ਦੀ ਇਮਾਰਤ ਦੀ ਨੀਂਹ ਸੰਤਾਂ ਨੇ 5 ਪਿਆਰਿਆਂ 'ਚ ਸ਼ਾਮਲ ਹੋ ਕੇ ਰੱਖੀ। 24-25 ਨੂੰ ਕੋਕਰੀ ਕਲਾਂ ਦੀਵਾਨ ਕੀਤੇ, ਸੇਵਾ ਗਿਆਨੀ ਸ਼ੇਰ ਸਿੰਘ ਤੇ ਸੰਗਤ ਨੇ ਕੀਤੀ। 26 ਨੂੰ ਤੁੱਗਲ ਪਿੰਡ ਪੁੱਜੇ। 27-28 ਨੂੰ ਕਥਾ ਸੰਤ ਇੰਦਰ ਸਿੰਘ ਜੀ ਮੋਨੀ ਨੇ ਕੀਤੀ, ਜੋ ਸੰਤਾਂ ਦੇ ਵਿਦਿਆਰਥੀ ਸਨ ਤੇ ਚੰਗੇ ਭਜਨੀਕ ਸਨ। ਸੰਤਾਂ ਨੇ 33 ਸਵਾਈਆਂ ਤੇ ਸ੍ਰੀ ਗੁਰੂ ਨਾਨਕ ਪ੍ਰਕਾਸ਼ ਦੀ ਕਥਾ ਕੀਤੀ। ਤੁਗਲ ਵਿੱਚ ਸੇਵਾ ਭਾਈ ਅਰਜਨ ਸਿੰਘ ਨੇ ਕੀਤੀ। 13ਵੀਂ ਸੰਥਾ ਕਥਾ ਆਰੰਭ। 5 ਅਕਤੂਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ 13ਵੀਂ ਸੰਥਾ ਕਥਾ ਆਰੰਭ ਕੀਤੀ। ਭਾਈ ਅਰਜਨ ਸਿੰਘ ਦੇ ਘਰ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਾ ਕੇ ਦਸਮ ਗ੍ਰੰਥ ਦੀ ਕਥਾ ਆਰੰਭ ਕੀਤੀ। 16 ਨੂੰ ਸੁਧਾਰ ਪਿੰਡ ਪਹੁੰਚ ਗਏ। 26 ਤੱਕ ਇੱਥੇ ਰਹੇ। 23 ਨੂੰ ਸੁਧਾਰ ਕਾਲਜ 'ਚ ਦੋਨੋਂ ਸਮੇਂ ਦੇ ਦੀਵਾਨ ਹੋਏ। 27 ਨੂੰ ਪਿੰਡ ਜੋਧ ਪੁੱਜੇ। 28 ਨੂੰ ਪਿੰਡ ਬੁਟਾਰੀ ਭਾਈ ਮੱਲ ਸਿੰਘ ਨਿਹੰਗ ਅਤੇ ਭਾਈ ਮਹਿੰਦਰ ਸਿੰਘ ਦੇ ਗੁਰਦੁਆਰੇ ਪੁੱਜੇ। 1 ਨਵੰਬਰ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਅਵਤਾਰ ਗੁਰਪੁਰਬ ਸਮੇਂ 2 ਅਖੰਡ ਪਾਠਾਂ ਦੇ ਭੋਗ ਪਾਏ। ਸ੍ਰੀ ਜਪਜੀ ਸਾਹਿਬ ਦੀ ਕਥਾ ਦਾ ਭੋਗ ਪਾਇਆ। ਦੀਵਾਨ ਤੋਂ ਬਾਅਦ ਜਲੂਸ ਕੱਢਿਆ। 8 ਤੋਂ 15 ਤੱਕ ਪਿੰਡ ਨੰਗਲ, 16 ਤੋਂ 17 ਨੂੰ ਖੇਡਾ ਪਿੰਡ, 18 ਤੋਂ 19 ਮੰਡੀ ਅਹਿਮਦਗੜ੍ਹ ਛਪਾਰ,
20 ਨੂੰ ਮਾਨਸਾ ਮੰਡੀ, 21 ਨਵੰਬਰ ਤੋਂ 27 ਦਸੰਬਰ ਤੱਕ ਪਿੰਡ ਮਾਲੋ ਕਾ ਫੱਤਾ ਵਿਖੇ ਸਾਰੇ ਜਥੇ ਸਮੇਤ ਕੀਰਤਨ ਕਥਾ ਦੇ ਪ੍ਰਵਾਹ ਚੱਲਦੇ ਰਹੇ। 2 ਵਾਰ ਅੰਮ੍ਰਿਤ ਸੰਚਾਰ ਹੋਇਆ। 50 ਪ੍ਰਾਣੀ ਗੁਰੂ ਵਾਲੇ ਬਣੇ। ਇੱਥੇ ਸੇਵਾ ਦਾ ਪ੍ਰਬੰਧ ਗਿਆਨੀ ਅਮਰ ਸਿੰਘ ਜੀ ਕਿਰਤੀ ਨੇ ਕੀਤਾ, ਜੋ ਸੰਤਾਂ ਦੇ ਵਿਦਿਆਰਥੀ ਵਿਦਵਾਨ ਸੱਜਣ ਸਨ ਤੇ ਸੰਤਾਂ ਪਾਸੋਂ ਪੜ੍ਹ ਕੇ ਇੱਥੇ ਹੀ ਟਿਕੇ ਸਨ। ਸਿੰਘਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਸੰਥਾ ਕਥਾ ਪੜ੍ਹਾ ਰਹੇ ਸਨ। 28 ਨੂੰ ਖਡਿਆਲ ਪਿੰਡ ਪੁੱਜੇ। ਪ੍ਰਬੰਧ ਭਾਈ ਕਰਤਾਰ ਸਿੰਘ ਤੇ ਭਾਈ ਠਾਕੁਰ ਸਿੰਘ ਨੇ ਕੀਤਾ। 52ਵਾਂ ਤੇ 53ਵਾਂ ਸਾਲ ਸਨ 1953 ਤੋਂ 1954 ਈਸਵੀ ਤੱਕ ਹਰ ਸਾਲ ਦੀ ਤਰ੍ਹਾਂ ਜਨਵਰੀ 1953 ਈਸਵੀ ਤੋਂ ਅਗਸਤ 1954 ਈਸਵੀ ਤੱਕ ਸੰਤਾਂ ਨੇ ਬਣੇ ਪ੍ਰੋਗਰਾਮਾਂ ਅਨੁਸਾਰ ਵਿਚਰ ਕੇ ਸਿੱਖ ਸੰਗਤਾਂ ਨੂੰ ਕਥਾ ਕੀਰਤਨ ਰਾਹੀਂ ਗੁਰੂ ਚਰਣਾਂ ਨਾਲ ਜੋੜਿਆ। ਚਾਹੋ ਤਖਤਾਂ ਦੀ ਯਾਤਰਾ ਦੌਰਾਨ ਸ੍ਰੀ ਹਜ਼ੂਰ ਸਾਹਿਬ 1954 ਈਸਵੀ ਵਿੱਚ 9, 10 ਤੇ 11 ਸਤੰਬਰ ਨੂੰ ਭਿੰਡਰਾਂ ਦਾ ਸਾਲਾਨਾ ਜੋੜ ਮੇਲਾ ਕਰਕੇ ਕੁਝ ਸਿੰਘਾਂ ਨੂੰ ਨਾਲ ਲੈ ਕੇ ਸੰਤ ਜੀ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਨੂੰ ਚਲੇ ਗਏ। ਦੁਸਹਿਰੇ ਤੇ ਜੋੜ ਮੇਲੇ ਦੇ ਦਰਸ਼ਨ ਕੀਤੇ, ਇਰਦ ਗਿਰਦ ਗੁਰਦੁਆਰਿਆਂ ਦੀ ਯਾਤਰਾ ਕੀਤੀ, ਨਾਨਕ ਝੀਰੇ ਵੀ ਗਏ। ਇੱਥੋਂ ਬੰਬਈ ਦੀਆਂ ਸੰਗਤਾਂ ਦੇ ਪ੍ਰੇਮ ਕਰਕੇ ਉੱਥੇ ਜਾ ਦਰਸ਼ਨ ਦਿੱਤੇ। ਸਾਰੇ ਗੁਰਦੁਆਰਿਆਂ 'ਚ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਗੁਰੂ ਤੇ ਗੁਰਬਾਣੀ ਨਾਲ ਜੋੜਿਆ। ਪਹਿਲੀ ਪਾਤਸ਼ਾਹੀ ਦਾ ਅਵਤਾਰ ਗੁਰਪੁਰਬ ਇੱਥੇ ਹੀ ਮਨਾਇਆ। ਨਵੰਬਰ ਦੇ ਅਖੀਰ ਵਿੱਚ ਤਖ਼ਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਵਿਖੇ ਚਲੇ ਗਏ। ਉੱਥੇ ਕਾਫੀ ਸਮਾਂ ਕਥਾ ਕੀਰਤਨ ਦਾ ਆਨੰਦ ਮਾਣਦੇ ਰਹੇ, ਕਲਗੀਧਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਦਸੰਬਰ ਦੇ 3 ਹਫ਼ਤੇ ਚੱਲ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਗਏ। ਇੱਥੇ 25 ਕੁ ਦਿਨ ਰਹਿ ਕੇ ਕਥਾ ਦੇ ਅਗੰਮੀ ਰਸ ਰਾਹੀਂ ਸੰਗਤਾਂ ਨੂੰ ਕਿਰਤਾਰਥ ਕਰਦੇ ਰਹੇ। 53ਵਾਂ ਸਾਲ ਸੰਨ 1955 ਈਸਵੀ ਸ੍ਰੀ ਕੇਸਗੜ੍ਹ ਸਾਹਿਬ 1 ਜਨਵਰੀ 1955 ਈਸਵੀ ਨੂੰ ਪਾਤਸ਼ਾਹੀ 10ਵੀਂ ਦਾ ਅਵਤਾਰ ਗੁਰਪੁਰਬ ਸ੍ਰੀ ਅਨੰਦਪੁਰ ਸਾਹਿਬ ਮਨਾਇਆ। ਅਖੰਡ ਪਾਠ ਦਾ ਭੋਗ ਪਾਇਆ। 706 ਰੁਪਏ ਦਾ ਕੇਸਗੜ੍ਹ ਸਾਹਿਬ ਲੰਗਰ ਕੀਤਾ। 200 ਰੁਪਏ ਨਿਹੰਗ ਸਿੰਘਾਂ ਦੇ ਲੰਗਰ ਹਿੱਤ ਤੇ 300 ਰੁਪਏ ਨਿਹੰਗ ਸਿੰਘਾਂ ਦੇ ਗੁਰਦੁਆਰੇ ਵਾਸਤੇ ਦਿੱਤੇ। 51 ਰੁਪਏ ਆਨੰਦਗੜ੍ਹ ਦੇ ਲੰਗਰ ਲਈ ਸੰਤ ਜਵਾਲਾ ਸਿੰਘ ਦੇ ਪ੍ਰੇਮੀਆਂ ਨੂੰ ਦਿੱਤੇ। 2 ਨੂੰ ਕੀਰਤਪੁਰ ਦੇ ਗੁਰਦੁਆਰਿਆਂ ਦੀ ਯਾਤਰਾ ਕੀਤੀ। 3 ਨੂੰ ਪੰਜੋਖਰਾ ਸਾਹਿਬ ਪੁੱਜੇ। ਅੰਬਾਲਾ ਸ਼ਹਿਰ ਤੋਂ ਗੱਡੀ ਰਾਹੀਂ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜੇ। 8 ਨੂੰ 6 ਸ੍ਰੀ ਅਖੰਡ ਪਾਠ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਕਰਵਾਏ। 1 ਅਖੰਡ ਪਾਠ ਸ੍ਰੀ ਅਕਾਲ ਤਖ਼ਤ ਸਾਹਿਬ ਕਰਵਾਇਆ। ਰਾਗਮਾਲਾ ਸਹਿਤ ਭੋਗ ਪਾਇਆ। 250 ਰੁਪਏ ਦਾ ਖੀਰ ਦਾ ਲੰਗਰ ਸ੍ਰੀ ਗੁਰੂ ਰਾਮਦਾਸ ਜੀ ਦੇ ਲੰਗਰ 'ਚ ਕੀਤਾ। 51 ਰੁਪਏ ਸੰਤ ਰਣ ਸਿੰਘ ਦੇ ਡੇਰੇ ਲੰਗਰ ਨੂੰ ਦਿੱਤੇ। 9 ਨੂੰ ਅੰਮ੍ਰਿਤਸਰ ਦੇ ਸਾਰੇ ਗੁਰਦੁਆਰਿਆਂ ਦੀ ਯਾਤਰਾ ਕੀਤੀ, ਦੇਗਾਂ ਕਰਵਾਈਆਂ। ਭਾਈ ਸੁੰਦਰ ਸਿੰਘ ਦੇ ਪਰਿਵਾਰ ਦੀ ਸੇਵਾ ਸ਼ਲਾਘਾਯੋਗ ਹੈ। 10 ਨੂੰ 5 ਸਰੋਵਰਾਂ ਦੇ ਇਸ਼ਨਾਨ ਕੀਤੇ। ਸ਼ਾਮ ਨੂੰ ਗੋਪਾ ਰਾਏ ਆ ਗਏ। 11 ਨੂੰ ਭਿੰਡਰ ਕਲਾਂ ਪਹੁੰਚ ਕੇ ਸਾਰੇ ਤਖ਼ਤਾਂ ਦੀ ਯਾਤਰਾ ਦੀ ਖੁਸ਼ੀ ਵਿੱਚ ਦੇਗਾਂ ਕਰਵਾਈਆਂ, ਅਰਦਾਸਾਂ ਕੀਤੀਆਂ। 12 ਨੂੰ ਗੁਰਦੁਆਰਾ ਸ੍ਰੀ ਅਖੰਡ ਪ੍ਰਕਾਸ਼ ਦੀ ਨਵੀਂ ਬਿਲਡਿੰਗ ਦੀ ਖੁਸ਼ੀ ਵਿੱਚ ਅਖੰਡ ਪਾਠ ਆਰੰਭ ਕਰਕੇ ਮਾਘੀ ਦੇ ਦਿਨ 14 ਨੂੰ ਭੋਗ ਪਾਏ। 13 ਨੂੰ ਨਗਰ ਕੀਰਤਨ ਕੱਢਿਆ। ਸੰਗਤਾਂ ਬਹੁਤ ਜੁੜੀਆਂ। 15 ਨੂੰ ਸ਼ਾਮ ਦਾ ਦੀਵਾਨ ਨਗਰ ਵਿੱਚ ਕੀਤਾ। 17 ਤੱਕ ਸੁਬਹ ਦਾ ਦੀਵਾਨ ਗੁਰਦੁਆਰੇ
ਤੇ ਸ਼ਾਮ ਦਾ ਪਿੰਡ ਵਿੱਚ ਹੁੰਦਾ ਰਿਹਾ। 17 ਦੀ ਕਥਾ ਤੋਂ ਬਾਅਦ ਪਿੰਡ ਰੌਲੀ ਭਾਈ ਹਰਜੰਤ ਸਿੰਘ ਦੇ ਘਰ ਪੁੱਜੇ। 18 ਨੂੰ ਸੁਬਾਹ ਦਾ ਦੀਵਾਨ ਤੇ ਲੰਗਰ ਦੁਸਾਂਝ ਭਾਈ ਹਰਦਿੱਤ ਸਿੰਘ ਦੇ ਘਰ ਹੋਇਆ। ਸ਼ਾਮ ਨੂੰ ਫਿਰੋਜ਼ਪੁਰ ਦੇ ਨੇੜੇ ਧੀਰੇ ਪੱਤਰੇ ਪਹੁੰਚ ਗਏ। ਇੱਥੋਂ ਦੇ ਸਿੰਘ ਜ਼ਿਆਦਾ ਕਾਨੇ ਕਾਛੇ ਤੋਂ ਆਏ ਹੋਏ ਸਨ ਤੇ ਭਗਤ ਉਜਾਗਰ ਸਿੰਘ ਦੇ ਸਤਸੰਗੀ ਸਨ। ਇਹਨਾਂ ਸਿੰਘਾਂ ਨੇ ਚੜ੍ਹਦੀ ਕਲਾ ਵਿੱਚ ਸੇਵਾ ਕੀਤੀ। 4 ਫਰਵਰੀ ਦੀ ਸਵੇਰ ਤੱਕ ਦੋਨੋਂ ਸਮੇਂ ਦੀਵਾਨ ਸੱਜਦੇ ਰਹੇ। 4 ਦੀ ਦੁਪਹਿਰ ਬਾਅਦ ਜਥਾ ਰੌਲੀ ਪਹੁੰਚ ਗਿਆ। ਮਹਾਂਪੁਰਖਾਂ ਨੇ ਕੁਝ ਸਿੰਘਾਂ ਸਮੇਤ ਪਿੰਡ ਚੋਟੀਆਂ ਭਾਈ ਚੰਨਣ ਸਿੰਘ ਦੇ ਘਰ ਲੰਗਰ ਛਕਿਆ। ਗੁਰਦੁਆਰੇ ਦੀਵਾਨ ਸਜਾਇਆ। ਰਾਤ ਨੂੰ ਬਹਾਦਰ ਸਿੰਘ ਮੋਰ ਮੁਕਟ ਦੇ ਭਾਣਜੇ ਸੱਜਣ ਸਿੰਘ ਦੇ ਘਰ ਪਿੰਡ ਮਹੇਸ਼ਰੀ ਪੁੱਜੇ। ਮਹੇਸ਼ਰੀ ਤੋਂ ਰੌਲੀ ਤੇ ਰੌਲੀ ਤੋਂ ਅਖਾੜਾ ਪੁੱਜ ਕੇ ਭੁਜੰਗੀ ਭਗਵਾਨ ਸਿੰਘ ਜੀ ਦੇ ਘਰ ਸ੍ਰੀ ਅਖੰਡ ਪਾਠ ਸਾਹਿਬ ਕੀਤਾ। 13, 14, 15 ਫਰਵਰੀ ਸੰਤ ਸੁੰਦਰ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਸਾਲਾਨਾ ਜੋੜ ਮੇਲਾ ਪਿੰਡ ਬੋਪਾ ਰਾਏ ਮਨਾਇਆ। 18 ਫਰਵਰੀ ਤੋਂ 9 ਮਾਰਚ ਤੱਕ ਪੱਖੋਵਾਲ ਕਥਾ ਕੀਰਤਨ ਦਾ ਪ੍ਰੋਗਰਾਮ ਹੋਇਆ। ਅੰਮ੍ਰਿਤ ਸੰਚਾਰ ਹੋਇਆ। 51 ਮਾਈ ਭਾਈ ਗੁਰੂ ਵਾਲੇ ਬਣੇ। ਪੈਦਲ ਚੱਲ ਕੇ ਰਾਜਗੜ੍ਹ ਰਾਏਕੋਟ ਲਾਗੇ ਪੁੱਜੇ। 8 ਦਿਨ ਰਹੇ। 34 ਪ੍ਰੇਮੀਆਂ ਨੇ ਅੰਮ੍ਰਿਤ ਛਕਿਆ। ਇੱਕ ਹਫ਼ਤਾ ਹਲਵਾਰੇ, ਇੱਕ ਹਫ਼ਤਾ ਜੱਸੋਵਾਲ, 5 ਨੂੰ ਮਿਆਣੀ ਪੁੱਜੇ, 6 ਨੂੰ ਅਖੰਡ ਪਾਠ ਉਪਰੰਤ ਕਥਾ ਕਰਕੇ ਪਟਿਆਲੇ ਸਰਦਾਰ ਤਰਲੋਕ ਸਿੰਘ ਤੇ ਮਾਤਾ ਰਛਪਾਲ ਕੌਰ ਦੀ ਕੋਠੀ ਪੁੱਜੇ। 7 ਨੂੰ ਗੁਰਦੁਆਰਾ ਦੁੱਖ ਨਿਵਾਰਨ ਕਥਾ ਸ਼੍ਰਵਣ ਕਰਵਾਈ। 4 ਨੂੰ ਕੋਠੀ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਸ਼ਬਦ ਦੀ ਕਥਾ ਸੰਤਾਂ ਨੇ ਵੈਰਾਗਮਈ ਰਸ 'ਚ ਕੀਤੀ। ਮਾਤਾ ਰਛਪਾਲ ਕੌਰ, ਸਰਦਾਰ ਤਰਲੋਕ ਸਿੰਘ ਵੱਲੋਂ 400 ਰੁਪਏ ਦੇ ਬਸਤਰ ਸਿੰਘਾਂ ਦੇ ਕਛਹਿਰਿਆਂ ਲਈ ਅਰਦਾਸ ਕਰਵਾਏ। 9 ਨੂੰ ਸ਼ਬਦ ਦੀ ਕਥਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਕੀਤੀ ਤੇ ਸ਼ਾਮ ਦੀ ਕਥਾ ਮੁਹੱਲਾ ਸੁਖਦਾਸਪੁਰਾ ਵਿਖੇ ਕੀਤੀ ਸ੍ਰੀ ਦਮਦਮਾ ਸਾਹਿਬ। 10 ਨੂੰ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚ ਗਏ। ਸ਼ਾਮ ਦੀ ਕਥਾ ਬੁੰਗਾ ਮਸਤੂਆਣਾ ਵਿਖੇ ਕੀਤੀ। 11 ਨੂੰ ਵੀ ਸੁਬਾਹ ਦੀ ਕਥਾ ਉੱਥੇ ਹੀ ਕੀਤੀ। ਬਾਅਦ 'ਚ ਸਾਰੇ ਗੁਰਦੁਆਰਿਆਂ ਦੀ ਯਾਤਰਾ ਕੀਤੀ। 12 ਨੂੰ ਸੁਬਾਹ ਦੀ ਕਥਾ ਮਾਤਾ ਦੇ ਗੁਰਦੁਆਰੇ ਤੇ ਸ਼ਾਮ ਦਾ ਦੀਵਾਨ ਬੁੰਗਾ ਮਸਤੂਆਣਾ ਵਿਖੇ ਹੋਇਆ। 13 ਨੂੰ ਗੁਰਦੁਆਰਾ ਜੰਡਸਰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ 12ਮਾਹ ਦੀ ਕਥਾ ਕੀਤੀ। ਇਹ ਅਖੰਡ ਪਾਠ ਬਾਬਾ ਜਵਾਲਾ ਸਿੰਘ ਹਰਖੋਵਾਲ ਵਾਲਿਆਂ ਵੱਲੋਂ ਆਰੰਭ ਕਰਵਾਇਆ ਗਿਆ ਸੀ। 16 ਨੂੰ ਅੰਬਾਲੇ ਗੁਰਦੁਆਰਾ ਬਾਉਲੀ ਸਾਹਿਬ ਪਾਤਸ਼ਾਹੀ 6ਵੀਂ ਪੁੱਜੇ। 22 ਤੱਕ ਇੱਥੇ ਰਹੇ। 23 ਨੂੰ ਸੰਤ ਅੰਮ੍ਰਿਤਸਰ ਪੁੱਜੇ। ਮੰਗਲਾਂ ਬਾਰੇ ਚੱਲ ਰਹੇ ਵਾਦ ਵਿਵਾਦ ਦੇ ਹੱਲ ਲਈ ਵਿਦਵਾਨਾਂ ਦੀ ਇਕੱਤਰਤਾ ਵਿੱਚ ਸ਼ਾਮਲ ਹੋਏ। ਜਥਾ ਪੰਜੋਖਰਾ ਸਾਹਿਬ ਪੁੱਜ ਗਿਆ। 15 ਸਿੰਘ ਗੁਰਦੁਆਰਾ ਪਾਉਂਟਾ ਸਾਹਿਬ ਦੀ ਯਾਤਰਾ ਤੇ ਚਲੇ ਗਏ। ਪੰਜੋਖਰਾ ਸਾਹਿਬ 26 ਅਪ੍ਰੈਲ ਨੂੰ ਸੰਤ ਪੰਜੋਖਰਾ ਸਾਹਿਬ ਆ ਗਏ ਤੇ 21 ਮਈ ਤੱਕ ਰਹੇ। 10 ਮਈ ਨੂੰ ਪੰਜਾਬੀ ਸੂਬਾ ਜ਼ਿੰਦਾਬਾਦ ਦੇ ਨਾਹਰੇ ਤੇ ਲੱਗੀ ਪਾਬੰਦੀ ਤੋੜਨ ਲਈ ਮਾਸਟਰ ਤਾਰਾ ਸਿੰਘ ਨੇ 11 ਸਿੰਘਾਂ ਦਾ ਜਥਾ ਲੈ ਕੇ ਗ੍ਰਿਫਤਾਰੀ ਦਿੱਤੀ। ਮੋਰਚਾ ਲੱਗ ਗਿਆ। 11 ਮਈ ਨੂੰ ਇੱਕ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਕੇਹਰ ਸਿੰਘ ਦੇ ਘਰ ਤੇ ਦੂਜੇ ਦਾ ਮਿਸਤਰੀ ਸਾਧੂ ਸਿੰਘ ਦੇ ਘਰ ਪਾਇਆ। ਦੋਹੀਂ ਥਾਈਂ ਕਥਾ ਕੀਤੀ। ਉਪਰੰਤ ਗੁਰਦੁਆਰੇ ਸਾਹਿਬ ਗਿਆਨੀ ਨਿਰੰਜਨ ਸਿੰਘ ਜੀ ਕਾਨਾ ਕਾਛਾ ਤੇ ਸਰਦਾਰ ਸੁੰਦਰ ਸਿੰਘ ਵੱਲੋਂ ਆਪਣੇ ਪੁੱਤਰ ਮਨਮੋਹਨ ਸਿੰਘ ਦੇ ਘਰ ਲੜਕਾ ਹੋਣ ਦੀ ਖੁਸ਼ੀ 'ਚ ਰੱਖੇ ਦੋਹਾਂ ਸ੍ਰੀ ਅਖੰਡ ਪਾਠਾਂ ਦਾ ਭੋਗ ਪਾਇਆ। ਸੰਤਾਂ ਨੇ ਸ਼ਬਦ ਦੀ ਕਥਾ ਕੀਤੀ। 17 ਮਈ ਨੂੰ ਰਾਗੀ ਹਰਨਾਮ ਸਿੰਘ ਵੱਲੋਂ ਆਰੰਭ ਕੀਤੇ ਅਖੰਡ ਪਾਠ ਦਾ ਭੋਗ ਪਿਆ
ਤਿੰਨੇ ਦਿਨ ਰਾਗੀ ਹਰਨਾਮ ਸਿੰਘ ਲਾਇਲਪੁਰ ਵਾਲੇ ਜੋ ਉਹਨਾਂ ਦਿਨਾਂ 'ਚ ਸਹਾਰਨਪੁਰ ਤੋਂ ਆਏ ਸਨ, ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕਰਦੇ ਰਹੇ। 21 ਨੂੰ 11 ਸਿੰਘਾਂ ਨੇ ਅੰਮ੍ਰਿਤ ਪਾਨ ਕੀਤਾ ਨਾਭਾ ਸਾਹਿਬ। ਸ਼ਾਮ ਨੂੰ ਚੰਡੀਗੜ੍ਹ ਨੇੜੇ ਨਾਭਾ ਸਾਹਿਬ ਗੁਰਦੁਆਰਾ ਪਾਤਸ਼ਾਹੀ 9ਵੀਂ ਤੇ 10ਵੀਂ ਪਿੰਡ ਦਿਆਲਪੁਰ ਪੁੱਜੇ। 21 ਮਈ ਤੋਂ 25 ਜੂਨ ਤੱਕ ਨਾਭਾ ਸਾਹਿਬ ਜਥਾ ਰਿਹਾ। 28 ਨੂੰ ਮਹਾਂਪੁਰਖਾਂ ਨੇ ਰਾਤ ਸੁਪਨੇ ਵਿੱਚ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਤੇ ਕੀਤੀ ਆਗਿਆ ਦੀ ਸਾਰੀ ਵਾਰਤਾ ਦੱਸੀ ਕਿ ਭਿਆਨਕ ਸਮਾਂ ਤੇ ਪੰਥ ਤੇ ਔਕੜ ਕਰਕੇ ਗੁਰੂ ਜੀ ਨੇ ਮੈਨੂੰ ਚੌਪਈ ਸਾਹਿਬ ਦਾ ਪਾਠ ਕਰਨ ਲਈ ਕਿਹਾ ਹੈ। ਮੈਂ ਤੁਹਾਡੇ ਵਿੱਚ ਰਹਿੰਦਾ ਹਾਂ, ਇਸ ਲਈ ਸਾਰੇ ਜਥੇ ਨੂੰ ਰਾਤ ਦੇ ਵਕਤ ਕੀਰਤਨ ਸੋਹਲੇ ਦੇ ਪਾਠ ਤੋਂ ਪਹਿਲਾਂ ਸ੍ਰੀ ਚੌਪਈ ਸਾਹਿਬ ਦਾ ਪਾਠ ਕਰਨ ਦੀ ਆਗਿਆ ਹੈ, ਜੋ ਆਪਣੇ ਨਿਤਨੇਮ ਤੋਂ ਵੱਖਰਾ ਸਿੰਘ ਕਰਨ ਲੱਗੇ। 30 ਮਈ ਨੂੰ ਬਾਬਾ ਜੀਤਾ ਸਿੰਘ ਢੁੱਡੀਕੇ ਦਾ ਦੇਹਾਂਤ ਸੁਣ ਕੇ ਉਸ ਨਿਮਿਤ ਸਾਰੇ ਜਥੇ ਦੇ ਸਿੰਘਾਂ ਪਾਸੋਂ ਆਪਣੇ ਨਿਤਨੇਮ ਤੋਂ ਵੱਖਰਾ ਪੰਜ ਬਾਣੀਆਂ ਸ੍ਰੀ ਸੁਖਮਨੀ ਸਾਹਿਬ, ਆਸਾ ਦੀ ਵਾਰ, ਰਹਿਰਾਸ, ਸੋਹਿਲੇ ਆਦਿ ਬਾਣੀਆਂ ਦਾ ਨਿਤਨੇਮ ਕਰਵਾਇਆ। 7 ਜੂਨ ਨੂੰ ਸੰਗਤਾਂ ਦੀ ਪ੍ਰੇਰਣਾ ਅਨੁਸਾਰ ਪਾਣੀ ਦੀ ਕਮੀ ਕਰਕੇ ਬਾਉਲੀ ਸਾਹਿਬ ਦੀ ਕਾਰ ਸੇਵਾ ਆਰੰਭ ਕਰਵਾਈ। 26 ਤੋਂ ਰਾਜਪੁਰਾ ਜੰਕਸ਼ਨ ਗੁਰਦੁਆਰੇ ਕਥਾ ਕੀਰਤਨ ਦਾ ਪ੍ਰੋਗਰਾਮ ਆਰੰਭ ਹੋਇਆ। 28 ਨੂੰ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲਿਆਂ ਦਰਸ਼ਨ ਬਖਸ਼ੇ। 29 ਨੂੰ ਪਿੰਡ ਨਸਰਪੁਰ ਪੁੱਜ ਕੇ ਸੰਤ ਅਜੀਤ ਸਿੰਘ ਜੀ, ਜੋ ਦਿਨ ਰਾਤ ਆਪਣੇ ਖੇਤਾਂ ਵਿੱਚ ਬੈਠੇ ਭਜਨ ਕਰਦੇ ਰਹਿੰਦੇ ਸਨ, ਦੇ ਦਰਸ਼ਨ ਕੀਤੇ। 1 ਘੰਟਾ ਬਚਨ ਬਿਲਾਸ ਹੁੰਦੇ ਰਹੇ। ਸੰਤਾਂ ਕਿਹਾ, ਸੋ ਇਕਾਂਤੀ ਜਿਸ ਰਿਦਾ ਥਾਏ, ਸੋਈ ਨਿਹਚਲ ਸਾਚ ਠਾਏ। ਆਗਿਆ ਲੈ ਕੇ ਸ਼ਾਮ ਨੂੰ ਵਾਪਸ ਰਾਜਪੁਰੇ ਪੁੱਜੇ। 13 ਸਿੰਘਾਂ ਨੇ ਅੰਮ੍ਰਿਤ ਪਾਨ ਕੀਤਾ। ਗਣੇਸ਼ਪੁਰੇ 22 ਦੀ ਸ਼ਾਮ ਨੂੰ ਗਣੇਸ਼ਪੁਰੇ ਪੁੱਜੇ। ਬਾਬਾ ਲਾਭ ਸਿੰਘ ਨੇ ਜਥੇ ਦੀ ਸੇਵਾ ਸੰਭਾਲ ਕੀਤੀ। ਬਾਬਾ ਲੱਖੋ ਦੀ ਬੇਨਤੀ ਤੇ ਗਣੇਸ਼ਪੁਰੇ ਪਾਤਸ਼ਾਹੀ 6ਵੀਂ ਨੇ ਚਰਨ ਪਾਏ ਸਨ, ਜਿਸ ਥੜੇ ਉੱਪਰ ਗੁਰੂ ਹਰਗੋਬਿੰਦ ਸਾਹਿਬ ਜੀ ਬੈਠੇ ਸਨ। 2 ਮੰਜ਼ਿਲਾ ਮੰਜੀ ਸਾਹਿਬ ਗੁੰਬਦ ਸਹਿਤ ਬਾਬਾ ਲਾਭ ਸਿੰਘ ਨੇ ਬਣਵਾਇਆ। ਉਸ ਦੀ ਚੱਠ ਲਈ 2 ਸ੍ਰੀ ਅਖੰਡ ਪਾਠਾਂ ਦੇ ਭੋਗ ਪਾਏ ਗਏ, ਇੱਕ ਬਾਬਾ ਲਾਭ ਸਿੰਘ ਵੱਲੋਂ ਤੇ ਦੂਜਾ ਸੰਤਾਂ ਦੇ ਘਰੋਂ ਮਾਤਾ ਕਿਸ਼ਨ ਕੌਰ ਵੱਲੋਂ ਰਖਵਾਇਆ ਗਿਆ ਸੀ। ਸੰਗਤਾਂ ਨੂੰ ਅੰਬਾਂ ਦੇ ਖੁੱਲੇ ਗੱਫੇ ਛਕਾਏ ਗਏ। 4 ਜੁਲਾਈ ਚੱਲਦੇ ਅਕਾਲੀ ਮੋਰਚੇ ਸਮੇਂ ਸਰਕਾਰ ਨੇ ਪੁਲਿਸ ਤੋਂ ਹੱਲਾ ਕਰਵਾ ਕੇ ਸਰਾਂ, ਦਫ਼ਤਰ, ਮੰਜੀ ਸਾਹਿਬ ਤੇ ਲੰਗਰ ਤੇ ਕਬਜ਼ਾ ਕਰ ਲਿਆ। 250 ਟੀਅਰ ਗੈਸ ਦੇ ਗੋਲੇ ਤੇ ਬੰਦੂਕਾਂ ਦੀਆਂ ਗੋਲੀਆਂ ਚਲਾਈਆਂ। ਕਾਫੀ ਸਿੰਘ ਜ਼ਖਮੀ ਹੋ ਗਏ। 4 ਸਿੰਘ ਸ਼ਹੀਦ ਹੋ ਗਏ। 12,000 ਸਿੰਘ ਜੇਲ੍ਹਾਂ ਵਿੱਚ ਕੈਦ ਸਨ। ਅੰਤ ਸਰਕਾਰ ਨੂੰ ਛੱਡਣੇ ਪਏ। ਭੀਮ ਸੈਨ ਸੱਚਰ ਮੁੱਖ ਮੰਤਰੀ ਨੇ ਸ੍ਰੀ ਅਕਾਲ ਤਖਤ ਸਾਹਿਬ ਹਾਜ਼ਰ ਹੋ ਕੇ ਮੁਆਫੀ ਮੰਗੀ। 7 ਜੁਲਾਈ ਨੂੰ ਦੋਨੋਂ ਸਮੇਂ ਦੇ ਦੀਵਾਨ ਪਿੰਡ ਨੰਗਲ ਵਿੱਚ ਹੋਏ। ਸੁਬਾਹ ਆਸਾ ਜੀ ਦੀ ਵਾਰ ਦੇ ਕੀਰਤਨ ਉਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਹੋਈ ਤੇ ਸ਼ਾਮ ਨੂੰ ਕੀਰਤਨ ਉਪਰੰਤ ਸ੍ਰੀ ਜਾਪ ਸਾਹਿਬ ਅਤੇ ਸ੍ਰੀ ਗੁਰੂ ਨਾਨਕ ਪ੍ਰਕਾਸ਼ ਦੀ ਕਥਾ ਕੀਤੀ। ਪਿੰਡ ਨੰਗਲ ਜੋ ਗੁਰਦੁਆਰਾ ਸੰਤ ਬਿਸ਼ਨ ਸਿੰਘ ਜੀ ਨੇ ਆਪ ਸੇਵਾ ਕਰਕੇ ਬਣਵਾਇਆ ਸੀ, ਉਸ ਦੀ ਚੱਠ ਦਾ ਸਮਾਗਮ ਸੀ। ਇਸ ਦਿਨ ਪਹਿਲੀ ਵਾਰ ਗੁਰਦੁਆਰੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ। ਸ੍ਰੀ ਸਹਿਜ ਪਾਠ ਦਾ ਭੋਗ ਪਾਇਆ। ਸੰਤ ਜਵਾਲਾ ਸਿੰਘ ਜੀ ਹਰਖੋਵਾਲ ਵਾਲਿਆਂ ਨੇ ਵੀ ਦਰਸ਼ਨ ਬਖਸ਼ੇ। 9 ਨੂੰ ਨੰਗਲ ਕੁਟੀਆ ਵਿੱਚ ਜਲੇਬੀਆਂ ਦਾ ਭੰਡਾਰਾ ਵਰਤਾਇਆ।
ਗਣੇਸ਼ਪੁਰ ਦੇ ਪੜਾਅ ਤੇ ਅੰਬਾਂ ਦੇ ਖੁੱਲੇ ਗੱਫੇ ਵਰਤਦੇ ਰਹੇ। 10 ਜੁਲਾਈ ਨੂੰ ਪਿੰਡ ਹਰਖੋਵਾਲ ਡੇਰਾ ਸੰਤਗੜ੍ਹ ਵਿਖੇ ਪੁੱਜੇ। 19 ਜੁਲਾਈ ਤੱਕ ਦੀਵਾਨ ਸੱਜਦੇ ਰਹੇ। ਇੱਕ ਦਿਨ ਭਾਈ ਸਾਧੂ ਸਿੰਘ ਕਲਰਕ ਅਭਿਆਸੀ ਸਿੰਘ ਜਲੰਧਰ ਤੋਂ ਦਰਸ਼ਨਾਂ ਲਈ ਪੁੱਜੇ। ਹਰਖੋਵਾਲ ਪਿੰਡ ਇਲਾਕੇ ਦੀ ਸੰਗਤ, ਸੰਤਗੜ੍ਹ ਦੀ ਸੰਗਤ ਤੇ ਸੰਤ ਜਵਾਲਾ ਸਿੰਘ ਦੇ ਸੇਵਕਾਂ ਨੇ ਜੱਥੇ ਦੀ ਬਹੁਤ ਸੇਵਾ ਤੇ ਬੇਅੰਤ ਸਤਿਕਾਰ ਕੀਤਾ। ਸਿੰਘਾਂ ਲਈ ਕੱਪੜਾ ਭੇਟ ਕੀਤਾ। 30 ਨੂੰ ਅੰਮ੍ਰਿਤਸਰ ਪੁੱਜੇ। 31 ਨੂੰ 5 ਸਰੋਵਰਾਂ ਦੇ ਦਰਸ਼ਨ ਕੀਤੇ। ਭੂਰੇ 1 ਅਗਸਤ ਨੂੰ ਭਾਈ ਵਿਧੀ ਚੰਦ ਦੇ ਪਿੰਡ ਸੁਰ ਸਿੰਘ ਦਰਸ਼ਨ ਕਰਕੇ ਸ਼ਾਮ ਨੂੰ ਪਿੰਡ ਭੂਰੇ ਪੁੱਜੇ। 7 ਨੂੰ 13 ਸਿੰਘਾਂ ਨੇ ਅੰਮ੍ਰਿਤਪਾਨ ਕੀਤਾ। 8 ਨੂੰ ਗਿਆਨੀ ਸ਼ੇਰ ਸਿੰਘ, ਭਾਈ ਭਗਵਾਨ ਸਿੰਘ ਦੇ ਜੱਥੇ ਨੇ ਕੀਰਤਨ ਕੀਤਾ। ਸੰਗਰਾਂਦ ਤੱਕ ਕੀਰਤਨ ਕਰਦੇ ਰਹੇ। 20 ਨੂੰ ਦੁਪਹਿਰ ਦਾ ਲੰਗਰ ਖੇਮ ਕਰਨ ਛਕਿਆ। ਪਾਤਸ਼ਾਹੀ ਤੀਜੀ ਤੇ ਨੌਵੀਂ ਦੇ ਗੁਰਦੁਆਰਿਆਂ ਦੀ ਯਾਤਰਾ ਕੀਤੀ। ਪਾਤਸ਼ਾਹੀ ਤੀਜੀ ਦਾ ਸਿੱਖ ਖੇਡਾ ਸੋਈਨੀ ਇੱਥੋਂ ਦਾ ਹੀ ਸੀ, ਜਿਸ ਦੇ ਪ੍ਰੇਮ ਕਰਕੇ ਸਤਿਗੁਰਾਂ ਇੱਥੇ ਚਰਨ ਪਾਏ ਸਨ। ਪਾਤਸ਼ਾਹੀ ਨੌਵੀਂ ਦਾ ਸਿੱਖ ਬਾਬਾ ਤਿੰਘਾਣਾ ਸੀ, ਜਿਸ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ, ਜੋ ਚਿਰ ਤੋਂ ਦਰਸ਼ਨਾਂ ਦਾ ਪਿਆਸਾ ਸੀ। ਭਗਤ ਉਜਾਗਰ ਸਿੰਘ, ਭਾਈ ਸ਼ਿੰਗਾਰਾ ਸਿੰਘ ਅਤੇ ਸੰਤ ਗਿਆਨੀ ਕਰਤਾਰ ਸਿੰਘ ਜੀ ਨੇ ਬੜੀ ਸੇਵਾ ਕੀਤੀ। 2 ਸਤੰਬਰ ਤੱਕ ਜੱਥਾ ਇੱਥੇ ਹੀ ਰਿਹਾ। 3 ਦੀ ਸ਼ਾਮ ਨੂੰ ਸੰਤ ਬੋਪਾ ਰਾਏ ਪੁੱਜੇ, ਪਰ ਜੱਥਾ ਭੂਰੇ ਰਿਹਾ। ਪਿੰਡਰੀ 5 ਸਤੰਬਰ ਸ਼ਾਮ ਸੰਤ ਜੀ ਵੀ, ਸਾਰਾ ਜੱਥਾ ਵੀ ਪਿੰਡਰੀ ਪੁੱਜ ਗਿਆ। 6 ਨੂੰ 8 ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ। 7 ਨੂੰ ਮੱਧ ਲੱਗੇ। ਪਿੰਡ ਸਲਾਰ ਤੋਂ ਭਾਈ ਗੁਰਨਾਮ ਸਿੰਘ ਦੀ ਮਾਈ ਸੰਤ ਕੌਰ ਨੇ 105 ਰੁਪਏ ਦੇ ਘਿਓ ਦੀ ਕੜਛੀ ਵਰਤਾਈ। 8 ਨੂੰ ਅਖੰਡ ਪਾਠਾਂ ਦੇ ਭੋਗ ਉਪਰੰਤ ਲੰਗਰ ਵਿੱਚ ਕੜਛੀ ਖੁੱਲੀ ਵਰਤੀ। 10 ਨੂੰ ਇੱਕ ਅਖੰਡ ਪਾਠ ਦਾ ਭੋਗ ਪਿਆ। 9 ਤੇ 10 ਨੂੰ ਕੜਛੀ ਵਰਤੀ। 10 ਨੂੰ ਸਾਲਾਨਾ ਦੀਵਾਨ ਦਾ ਪਹਿਲਾ ਦਿਨ ਸੀ। 11 ਤੇ 12 ਨੂੰ ਵੀ ਦੀਵਾਨ ਸਜੇ। 3 ਦਿਨ ਰਾਗੀ, ਢਾਡੀ, ਗੁਣੀ ਗਿਆਨੀ, ਪ੍ਰਚਾਰਕ, ਮਹਾਂਪੁਰਖ, ਸੰਤ, ਭਗਤ, ਗੁਰਸਿੱਖ, ਕਵੀਸ਼ਰ ਪੁੱਜੇ। ਸੰਗਤਾਂ ਨੂੰ ਨਿਹਾਲ ਕੀਤਾ, ਅੰਮ੍ਰਿਤ ਸੰਚਾਰ ਕੀਤਾ। 84 ਮਾਈ ਭਾਈ ਨੇ ਅੰਮ੍ਰਿਤ ਪਾਨ ਕੀਤਾ। ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ। 16 ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਕੀਤੇ। 18 ਨੂੰ ਬਾਬਾ ਖੜਕ ਸਿੰਘ ਦੇ ਡੇਰੇ ਸਰਦਾਰ ਸੁੰਦਰ ਸਿੰਘ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ। 17 ਨੂੰ ਪਹਿਲਾ ਪ੍ਰਕਾਸ਼ ਉਤਸਵ ਮਨਾਇਆ, ਇਸ਼ਨਾਨ ਕੀਤੇ, ਕੀਰਤਨ ਸੁਣਿਆ ਤੇ ਜਲਾਓ ਦੇ ਦਰਸ਼ਨ ਕੀਤੇ। ਸ਼ਾਮ ਨੂੰ ਸ੍ਰੀ ਅਕਾਲ ਤਖਤ ਸਾਹਿਬ ਸ਼ਸਤਰਾਂ ਦੇ ਦਰਸ਼ਨ ਤੇ ਆਤਿਸ਼ਬਾਜੀ ਵੇਖੀ। ਸ੍ਰੀ ਤਰਨ ਤਾਰਨ ਸਾਹਿਬ 18 ਦੀ ਸ਼ਾਮ ਨੂੰ ਸ੍ਰੀ ਤਰਨ ਤਾਰਨ ਵਿਖੇ ਕੰਬੋਹਾਂ ਤੇ ਪਸ਼ੌਰੀਆਂ ਦੀ ਧਰਮਸ਼ਾਲਾ 'ਚ ਜੱਥੇ ਦਾ ਉਤਾਰਾ ਕੀਤਾ। ਭਾਈ ਸਾਹਿਬ ਸਿੰਘ ਨੇ 1,500 ਰੁਪਇਆ ਆਪਣੀ ਕਮਾਈ 'ਚੋਂ ਇਕੱਠਾ ਕਰਕੇ ਸੰਗਤ ਦੇ ਲੰਗਰ ਦਾ ਪ੍ਰਬੰਧ ਕੀਤਾ। ਭੂਰਿਆਂ ਤੋਂ, ਮੁਨਾਵੇ ਤੋਂ, ਬੀਕਾਨੇਰ ਤੋਂ 150 ਸਿੰਘ ਗੁਰਮੁਖ ਜੀਵਨ ਵਾਲੇ ਕਥਾ ਸੁਣਨ ਲਈ ਤੀਰਥ ਉੱਪਰ ਇਕੱਤਰ ਹੋਏ। 28 ਸਤੰਬਰ ਨੂੰ 8 ਸਿੰਘਾਂ ਨੇ ਅੰਮ੍ਰਿਤ ਪਾਨ ਕੀਤਾ। 1 ਅਕਤੂਬਰ ਨੂੰ ਸਰਹਾਲੀ ਸਕੂਲ ਦੇ 64 ਬੱਚਿਆਂ ਨੇ ਅੰਮ੍ਰਿਤ ਛਕਿਆ। 4 ਅਕਤੂਬਰ ਨੂੰ ਸਾਰੇ ਪੰਜਾਬ ਵਿੱਚ ਬਹੁਤ ਬਾਰਿਸ਼ ਹੋਈ। ਲੋਕਾਂ ਦੀ ਬੇਹੱਦ ਤਬਾਹੀ ਹੋਈ। 1,30,000 ਲੋਕ ਬੇਘਰ ਹੋ ਗਏ। ਕਈ ਹਜ਼ਾਰ ਪਾਣੀ ਵਿੱਚ ਰੁੜ ਗਏ। ਪਿੰਡਾਂ ਦੇ ਪਿੰਡ ਉੱਜੜ ਗਏ। ਮਕਾਨ ਢਹਿ ਗਏ। ਬਹੁਤ ਜਾਨੀ ਨੁਕਸਾਨ ਹੋਇਆ। 7 ਨੂੰ ਕਥਾ 'ਚ ਭਾਈ ਬਾਲੇ ਬਾਰੇ ਤੇ ਮਹੱਲਾ ਪਦ ਦੇ ਉਚਾਰਨ ਬਾਰੇ ਵਿਸਥਾਰ ਸਹਿਤ ਵਿਆਖਿਆ ਕੀਤੀ। 17 ਨੂੰ ਸੰਤ ਅਮੀਰ ਸਿੰਘ ਜੀ ਦੀ ਬਰਸੀ, ਡੇਰਾ ਸੱਤੋ ਵਾਲੀ ਗਲੀ ਅੰਮ੍ਰਿਤਸਰ ਪੁੱਜੇ।
ਉਹਨਾਂ ਦੇ ਜੀਵਨ ਤੇ ਵਖਿਆਨ ਕੀਤਾ। ਰਾਤ ਨੂੰ ਸ੍ਰੀ ਤਰਨ ਤਾਰਨ ਆ ਕੇ ਬਾਰਹਮਾਹ ਦੀ ਕਥਾ ਕੀਤੀ। 19 ਦੀ ਰਾਤ ਨੂੰ ਸ੍ਰੀ ਗੋਇੰਦਵਾਲ ਸਾਹਿਬ ਵਿਖੇ 84 ਇਸ਼ਨਾਨ ਤੇ 84 ਸ੍ਰੀ ਜਪਜੀ ਸਾਹਿਬ ਦੇ ਪਾਠ 84 ਸਿੰਘਾਂ ਨੇ ਕੀਤੇ ਤੇ ਬਾਕੀ ਨੇ ਮੂਲ ਮੰਤਰ ਦੇ ਜਾਪ ਕੀਤੇ। 21-22 ਨੂੰ ਸ੍ਰੀ ਖਡੂਰ ਸਾਹਿਬ, 23 ਨੂੰ ਸ੍ਰੀ ਤਰਨ ਤਾਰਨ ਸਾਹਿਬ। ਸਾਧ ਸੰਗਤ ਜੀ, ਇੱਥੇ ਇੱਕ ਸਾਖੀ ਲਿਖੀ ਹੋਈ ਹੈ ਟੂਕ ਵਿੱਚ ਕਿ 20 ਤੋਂ 21 ਸਾਲ ਦੀ ਉਮਰ ਤੱਕ ਮੇਰੇ ਦਾੜੀ ਨਾ ਆਈ। ਇਹ ਲੇਖਕ ਜੀ ਆਪਣੇ ਬਾਰੇ ਲਿਖ ਰਹੇ ਹਨ, ਗਿਆਨੀ ਪ੍ਰੀਤਮ ਸਿੰਘ ਜੀ ਉਹ ਦੱਸ ਰਹੇ ਹਨ ਸੰਗਤ ਜੀ ਉਹ ਕਿ 20 ਤੋਂ 21 ਸਾਲ ਦੀ ਉਮਰ ਤੱਕ ਮੇਰੇ ਦਾੜੀ ਨਾ ਆਈ, ਠੋਡੀ ਉੱਪਰ ਦੋ ਪਾਸਿਆਂ ਤੇ ਥੋੜੇ ਥੋੜੇ ਵਾਲ ਆਏ ਸਨ। ਜਥੇ ਦੇ ਸਿੰਘ ਹਾਸ ਬਿਲਾਸ ਨਾਲ ਲੰਕਾ ਦਾ ਚੋਰ ਕਹਿ ਦਿਆ ਕਰਦੇ। ਇੱਕ ਦਿਨ ਮੈਂ ਦੁਖੀ ਹੋ ਕੇ ਸੰਤਾਂ ਕੋਲ ਇੱਥੇ ਹੀ ਦਾੜੀ ਬਾਬਤ ਬੇਨਤੀ ਕੀਤੀ ਸੀ ਤਾਂ ਸੰਤਾਂ ਕਿਹਾ, ਭੁਜੰਗੀਆ, ਗੁਰੂ ਅਰਜੁਨ ਸਾਹਿਬ ਜੀ ਦੇ ਦਰਬਾਰ ਵਿਖੇ ਪਾਏਦਾਨ ਤੋਂ ਚਰਨ ਧੂੜ ਲਾਇਆ ਕਰ। ਚਰਨ ਧੂੜ ਲਾਉਣ ਨਾਲ ਗੁਰੂ ਦੀ ਕਿਰਪਾ ਤੇ ਮਹਾਂਪੁਰਖਾਂ ਦੇ ਬਚਨਾਂ ਦਾ ਸਦਕਾ ਬੜਾ ਸੁੰਦਰ ਦਾੜਾ ਆਇਆ ਹੈ, ਮਿਹਰ ਹੋ ਗਈ ਲੇਖਕ। ਸਾਧ ਸੰਗਤ ਜੀਓ, ਇਹ ਲੇਖਕ ਜੀ ਨੇ ਆਪਣਾ ਬਚਨ ਦੱਸਿਆ ਹੈ ਜੋ ਮਹਾਂਪੁਰਖਾਂ ਦੀ ਕਿਰਪਾ ਵਾਲਾ ਇਹ ਬਚਨ ਹੈ। ਸੋ ਆਓ ਅੱਗੇ ਹੁਣ ਪੜ੍ਹੀਏ ਕਿ 23 ਨੂੰ ਸ੍ਰੀ ਤਰਨ ਤਾਰਨ ਸਾਹਿਬ ਤੇ 27 ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜੇ। ਸੰਤ ਕਿਰਪਾਲ ਸਿੰਘ ਨੇ ਦੋਨੋਂ ਸਮੇਂ ਦਾ ਲੰਗਰ ਕੀਤਾ। ਸਾਧ ਸੰਗਤ ਜੀ, ਇਸ ਪੋਥੀ ਦੇ ਇਸ 202 ਨੰਬਰ ਪੰਨੇ ਤੋਂ ਅੱਗੇ ਸਾਧ ਸੰਗਤ ਜੀ ਬਹੁਤ ਹੀ ਸੁੰਦਰ ਜਥੇ ਸਮੇਤ ਬਹੁਤ ਸੁੰਦਰ ਤਸਵੀਰ ਜਿਹੜੀ ਹੈ ਮਹਾਂਪੁਰਖਾਂ ਦੀ ਲੱਗੀ ਹੋਈ ਹੈ, ਜਿਸ ਵਿੱਚ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜਥੇ ਸਮੇਤ ਪਸ਼ੌਰੀਆਂ ਦੀ ਧਰਮਸ਼ਾਲਾ ਵਿਖੇ ਹਨ। ਬਹੁਤ ਹੀ ਮਨ ਭਾਉਂਦੀ ਹੋਈ ਇਹ ਤਸਵੀਰ ਹੈ। ਹੁਣ 203 ਨੰਬਰ ਪੰਨੇ ਤੋਂ ਅੱਗੇ ਪੜ੍ਹਨ ਲੱਗੇ ਹਾਂ। ਸ੍ਰੀ ਅੰਮ੍ਰਿਤਸਰ, 10 ਤੋਂ 13 ਨਵੰਬਰ ਤੱਕ ਸੰਤਾਂ ਦਾ ਸਰੀਰ ਬੁਖਾਰ ਕਰਕੇ ਢਿੱਲਾ ਰਿਹਾ, ਇਸ ਲਈ ਸੁਬਾ ਦੀ ਕਥਾ ਗਿਆਨੀ ਮੋਹਨ ਸਿੰਘ ਜੀ ਤੇ ਸ਼ਾਮ ਦੀ ਕਥਾ ਗਿਆਨੀ ਵੀਰ ਸਿੰਘ ਜੀ ਮੱਦੋ ਕੇ ਕਰਦੇ ਰਹੇ। 14 ਨਵੰਬਰ ਨੂੰ ਸੰਤ ਗੁਰਦਿਆਲ ਸਿੰਘ ਠਕੁਰਵਾਲ ਵਾਲੇ, ਜਿਨ੍ਹਾਂ ਦਾ ਜਨਮ ਨਗਰ ਡਰੋਲੀ ਭਾਈ ਸੀ, ਸੰਤ ਗਿਆਨੀ ਸੁੰਦਰ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਵਿਦਿਆਰਥੀ ਸਨ, ਅੰਮ੍ਰਿਤਸਰ ਵਿੱਚ ਹੀ ਸਰਦਾਰ ਬਖਸ਼ੀਸ਼ ਸਿੰਘ ਦੀ ਕੋਠੀ ਚੜ੍ਹਾਈ ਕਰ ਗਏ, ਜਿਨ੍ਹਾਂ ਦਾ 15 ਨਵੰਬਰ ਨੂੰ ਜਥੇ ਦੇ ਸਿੰਘਾਂ ਨੇ ਬਿਬਾਨ ਕੱਢਿਆ, ਇਸ਼ਨਾਨ ਕਰਵਾ ਕੇ ਕੀਰਤਨ ਕਰਦਿਆਂ ਨਾਲ ਜਾ ਕੇ ਸਤਿਕਾਰ ਸਹਿਤ ਸਸਕਾਰ ਕੀਤਾ। 13ਵੀਂ ਸੰਥਾ ਕਥਾ ਦਾ ਭੋਗ 19 ਨਵੰਬਰ ਨੂੰ ਦੋ ਸ੍ਰੀ ਅਖੰਡ ਪਾਠਾਂ ਦੇ ਭੋਗ ਉਪਰੰਤ ਵਿਦਿਆਰਥੀ ਸਿੰਘਾਂ ਦੀ ਚੱਲ ਰਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, 13ਵੀਂ ਸੰਥਾ ਕਥਾ ਦਾ ਭੋਗ ਉੱਤਰੀ ਬਾਹੀ ਦੀ ਪਰਿਕਰਮਾ ਵਿੱਚ ਸੇਵਾ ਅਸਥਾਨ ਬਾਬਾ ਗੁਰਮੁਖ ਸਿੰਘ ਜੀ ਵਿਖੇ ਪਾਇਆ ਗਿਆ। ਕਰਮ ਸਿੰਘ ਅਭਿਆਸੀ ਗੜਬਈ ਨੇ 1600 ਰੁਪਏ ਦਾ ਭੰਡਾਰਾ ਸੰਗਤ ਨੂੰ ਛਕਾਇਆ। 21 ਸ਼ਾਮ ਨੂੰ ਸ੍ਰੀ ਅੰਮ੍ਰਿਤਸਰ ਤੋਂ ਟੇਂਡਵ ਪਿੰਡ ਜਥੇ ਸਮੇਤ ਪੁੱਜੇ। 22 ਦੀ ਸੁਬਾ ਤੱਕ ਉੱਥੇ ਰਹੇ, 23 ਸ਼ਾਮ ਦਾ ਦੀਵਾਨ ਕੀਤਾ ਤੇ ਪ੍ਰਸ਼ਾਦਾ ਬਹੋਲਪੁਰ ਨਗਰ ਵਿੱਚ ਛਕਿਆ। 24 ਦੀ ਸ਼ਾਮ ਨੂੰ ਧੀਰੇ ਪੱਤਰੇ ਪੁੱਜੇ। ਰਸਤੇ 'ਚ ਝੋਕ ਪਿੰਡ ਦੀ ਸੰਗਤ ਨੇ ਦੁੱਧ ਛਕਾਇਆ। 25 ਨੂੰ ਭਾਈ ਗੁਰਦਾਸ ਜੀ ਦੀਆਂ ਵਾਰਾਂ ਤੇ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਕਥਾ ਆਰੰਭ ਕੀਤੀ। ਦੇਗ ਤੇ ਲੰਗਰ ਦਾ ਪ੍ਰਬੰਧ ਨਗਰ ਦੇ ਸਿੰਘਾਂ ਨੇ ਵਾਰੋ ਵਾਰੀ ਆਪਣੇ ਘਰੀਂ ਕੀਤਾ, ਬਹੁਤ ਪ੍ਰੇਮ ਨਾਲ ਸੇਵਾ ਕੀਤੀ।